शिमारू के नए वीडियोस के लिए सब्सक्राइब कीजिए और बेल आइकन को दबाना न भूलें। कमरा बंद करो। फर्स्ट ऑफ ऑल यू टेल मी कि मेरे शूज पॉलिश क्यों नहीं हुए हैं? सारे ऐसे लीता एडवांस काम रहे हैं जी। जवान कौन है नमस्ते सर। एक ही नाम होया भाई? नाम नहीं, नाम मेरा मंगत राय जी। जनाब लिए एक छोटा जा गिफ्ट। गिफ्ट मींस रिश्वत? नहीं सर, रिश्वत नहीं। ओ, दिवाली आ रही है ना। दिवाली? एक दिवाली तो होने लग के गई है, एक नवी दिवाली चल रही है, विसाखी आ रही है। चलो कोई नहीं, विसाखी च एडजस्ट कर लेंगे। एडजस्ट अख मींस रिश्वत। कुत्ता किथे है? कुत्ता कुत्ता दा सर तुहानूं पता ही है भी उहदे। ओह यस, कुत्ते दे तां दंद खराब है। नो प्रॉब्लम, मैं आप ही पै जाना। ओए तेरी हिम्मत किदा पई ऐसे सिद्धू आईएएस नु रिश्वत ऑफर करन दी? ना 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 सर, नौकर ली। ओ तुसी दसे नहीं नौकर ली कादा तोहा वे सर? साडे पिंड बर्बादपुरा तो ने, उत्थे पहली बार किसी तरक्की हुई है जी। ओ दैट्स ग्रेट, मुबारक होवे बे। हैं सेलिब्रेट करो दलेर सिंह, इन्हां नु सत्तू कोल के पियो जेड़े पिंडो आए ने। ओके मैं ऑफिस जा रिया। सर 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 मैनु तुहाडे नाल भी जरा काम सीगा। नो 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 काम, नो काम कर, कोई काम नहीं, जेड़ा काम है ऑफिस आके मिलो। ठीक है दलेर सिंह, ऑफिस फोन कर दियो के साहब दफ्तर ले करूं चल चुके। जे साहब ना गल करनी है तो उन्हें तो पहला ऑफिस पहुंचो। हाँ राम सिंह, राम सिंह, राम सिंह, ओ राम सिंह। ओ मैं क्या जी, मैनू इन्नी उच्ची उच्ची आवाजा ना मारा करो। आफ्टर ऑल मैं सीनियर पीएन ना यार। तेनू तीन तीन आवाजा मारनिया पैंदियां तां तू हौली हौली तुर के आउना। सीनियर पीएन होने के नाते मैंने पहलिया दो आवाजा तो इग्नोर करनिया पैंदी है। शट अप, अपनी सीनियोरिटी साहब नूं समझाई। हुण ही घरों फोन आया, चल चुके ने, किसी वक्त पहुंच गए होने। जल्दी तो बेस साफ करा मैं तक। ओए ओ सॉरी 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 सॉरी, मैं जाके पहले ना पानी लिया ना, साहब ने आंधी दवाई खानी है, तो तुम आओ करो मेज साफ करो, मैं पानी लिया। की बकवास कर रहे हैं? और चलो मेज मैं साफ कर लेना, पानी तुम ले आओ। मैं कहना तू अपनी औकात च रह। औकात तो उदो पता चलती है जो साहब कुर्सी से बैठे होंगे ने। नहीं ऐसी गल नहीं है, जे साहब किसी पॉइंट से गलत होंगे ने तो मैं कह देना सर थोड़ी ये गल गलत है। अच्छा, मैं लगता सपने की समझाया होगा, क्योंकि जो साहब दफ्तर च नहीं होंगे तुम कूक सुनते हो। शट अप, मैं कोई आम पीए नहीं हाँ, मैं बहुत वे वे चेयरमैन सैकटरिया का पीए रह चुका। एक बार मैं किसी पॉइंट से अड़ जावा तो फिर सिद्धू तक ही, सिद्धू का प्यो ही मैनू वो तो हिला नहीं सकता। की हो रहा? गुड मॉर्निंग सर। गुड मॉर्निंग तो ठीक है, तुसी मेरे फादर साहब बारे जिक्र कर रहे से कुछ? सर मैं ये कह रहा था कि एक्चुअली तुसी मेरे फादर वर्गे ही हो। मैं अपने फादर तो भी इतना कुछ नहीं सीखा सर जो थोड़े तो सीखा। सर सीट प्लीज। राम सिंह पानी कितने? मैं लेने चले सी जी। हुणे तैनू किन्नी बार कहा कि मेरे आने तो पहला पानी इतने होना चाहिए? मैं हुण लेना सर। असिस्टेंट कमिश्नर ना गल करो फिर। किदी गल करवाओ सर? पीएम दी। अच्छा सर, मेरी गल करवाओगे और किदी करवाओगे? सॉरी सर। शट अप। हाँ जी, हेलो। हाँ कमिश्नर साहब गल करेंगे। क्लीन इट और गंदा करता। हाँ जी मिश्रा जी। हाँ गुड मॉर्निंग, मैं तुम्हें पहले भी दसिया कि अपने टैक्स के टारगेट पूरे नहीं हो रहे। जेड़ा भी टैक्स चोरी करता तो मैं सख्ती नाल पेश आओ। आई वॉन्ट रिजल्ट्स। ओके ये सर, मंगत राय ईटीओ जलंधर थोड़ा मिलना चाहते हैं, सवेर तो वेट कर रहे हैं सर। सवेर का कदों का? 5 बजे का आया पर बात फिर दिन आया से जब 9 बजे ऑफिस लगता है 9:10 मैं आ गया। कदों का आया सवेर तो? नहीं सर एक्चुअली आज सवेर तो नहीं, कल सवेर तो बैठे। फिर कल क्यों नहीं मिलाया? एक्चुअली सर कल आप जी मीटिंग बिजी सन, दोपहरे पोइट्री लिख रहे सन, तो मैं थोड़ा डिस्टर्ब करना मुनासिब नहीं समझा सर। कल बस दोपहर वैसे ही बैठे बैठे मूड बन गया, दो लाइना बहुत अच्छी आई हैं बेटे। कल बैठो बेटे इधर आ जाओ, चेयर आ चेयर है घुमा लो इनू। हाँ इधर घुमा लो। हाँ अच्छा, जिड़िया कल दो लाइना बनी है ना वो कल शुरू की, दोपहर ही इतने मूड बन गया बस। तेरे दिते जख्म, तेरे दिते जख्म, तेरे दिते जख्मा चो, तेरे दिते जख्मा चो अज तक भी धुआं निकल रहा है। तेरे दिते जख्मां चों अज तक भी धुआं निकल रहा है। हो ना जान किते फिर हरे, एक बार आके नमक छिड़क जा। क्या शेर लिखा है सर, क्या बात है, बहुत ही बढ़िया आइडिया सर।
ਇਹ ਬਸ ਸਵੇਰੇ ਬ੍ਰੇਕਫਾਸਟ ਕਰਦੇ ਕਰਦੇ ਲਾਸਟ ਲਾਈਨ ਬਣੀ ਹੈ, ਇੱਕ ਵਾਰ ਆ ਕੇ ਨਮਕ ਛਿੜਕ ਜਾਓ, ਨਮਕਦਾਨੀ ਅੱਜ ਫੜੀ, ਉੱਥੋਂ ਆਈਡੀਆ ਆ ਗਿਆ, ਮੈਂ ਸ਼ੇਅਰ ਕੰਪਲੀਟ ਕਰ ਦਿੱਤਾ। ਸਰ ਆਹ ਨਾਸ਼ਤੇ ਵਕਤ ਮਿਰਜ਼ਾ ਗਾਲਿਬ ਨੂੰ ਵੀ ਕਦੇ ਸ਼ੇਅਰ ਲਿਖਣ ਦਾ ਆਈਡੀਆ ਨਹੀਂ ਆਇਆ ਹੋਣਾ। ਵੈਲ ਭਾਈ ਵਾਸ ਅ ਵੈਰੀ ਗ੍ਰੇਟ ਪੋਇਟ ਐਕਚੁਅਲੀ, ਪਰ ਹੋ ਸਕਦਾ ਕਦੀ ਵਾਲੇ ਸਾਹਿਬ ਨਾਸ਼ਤੇ ਦੇ ਟਾਈਮ ਉੱਠੇ ਨਾ ਹੋਣ। ਸਰ ਆਪਾਂ ਇੰਨੀ ਪੋਇਟਰੀ ਲਿਖ ਲਈ, ਆਪਾਂ ਨੂੰ ਇੰਨੇ ਸ਼ੇਅਰ ਲਿਖ ਲਏ, ਕਿਉਂ ਨਾ ਇੱਕ ਬੁੱਕ 'ਚ ਪਵਾ ਲਈਏ। ਨਾਟ ਅ ਬੈਡ ਆਈਡੀਆ, ਬਟ ਪ੍ਰੋਬਲਮ ਇਜ਼ ਦਿਸ ਮਿਸਟਰ ਮੋਹਨ ਲਾਲ, ਕਿ ਆਪਣੀ ਕਿਤਾਬ ਪੜ੍ਹੇਗਾ ਕੌਣ? ਤੁਸੀਂ ਫਰੈਂਕ ਹੋਣ ਦੀ ਕੋਸ਼ਿਸ਼ ਕਰ ਰਹੇ ਹੋ? ਗੈਟ ਅਪ, ਖੜੇ ਹੋ ਜਾਓ, ਚੇਅਰ ਉੱਧਰ ਰੱਖੋ ਜਿੱਧਰ ਸੀਗੀ। You go and do your work, huh? Liberty le jande. Mangat Rai sir, ETU jalande. Kaun mangat? Haan, bhejo unnu. Theek hai sir. Haan ji Mahajan sahab, good morning. Akhbar padhi ajdi? Himachal chon do truck sharab de Punjab ch smuggle hunde phade gaye. Pehla phade gaye, fir paise laake chhad dete gaye. Kede afsaran ne phade, kinna ne chhade, mainu details chahidiyan sariyan. I don't want whiskey, I want action only. Good morning sir. Haan ji good morning. Oh, mubarak ho ji, ha? Congratulations. Betho, promotion hui na todi? Nahi sir, promotion actually hui hai Sangat Rai di. Mera naam hai Mangat Rai. Tusi mainu sir suspend kita hoya hai. Kede case vich? Sir, toda das ek choti ji rishwat lende phadya gaya siga. Sirf 20,000 rupaye. Khade ho jao. Tada! How dare you? ਕਿੱਦਾਂ ਹਿੰਮਤ ਭਾਈ ਮੇਰੇ ਸਾਹਮਣੇ ਬੈਠਦੀ ਤੁਹਾਡੀ? ਸਰ ਐਕਚੁਅਲੀ ਮੈਂ ਇਹੀ ਐਕਸਪਲੇਨ ਕਰਨਾ ਚਾਹੁੰਦਾ ਸੀ। ਆਈ ਡੋਨਟ ਵਾਂਟ ਐਨੀ ਐਕਸਪਲੇਨੇਸ਼ਨ, ਓਕੇ? ਐਕਸਪਲੇਨ ਕਰਿਓ ਇਨਕੁਆਇਰੀ ਕਮੇਟੀ ਨੂੰ। ਸਰ ਮੈਨੂੰ ਫਸਾਇਆ ਗਿਆ, ਮੈਂ ਜਸਟ ਲੀਵ ਮਾਈ ਆਫਿਸ। ਸਰ ਜ਼ਬਰਦਸਤੀ ਗੈਟ ਆਊਟ ਆਫ ਹੇਅਰ। ਹੈਲੋ। ਹਾਂਜੀ ਕੀ ਹੋ ਰਿਹਾ ਹੈ? ਕਿਉਂ, ਕੁਝ ਹੋਣਾ ਸੀ ਇੱਥੇ? ਮੈਂ ਤਾਂ ਵੈਸੇ ਪੁੱਛਿਆ ਵੀ ਉਹ ਭਜਨ ਸਿੰਘ ਹੁਣਾਂ ਨੇ ਆਪਣੇ ਬੇਟੇ ਦੀਆਂ ਫੋਟੋਆਂ ਭੇਜਣੀਆਂ ਸੀ ਆਪਣੀ ਟਿੰਮੀ ਵਾਸਤੇ। ਆਹੋ ਮਿਲ ਗਈਆਂ ਫੋਟੋਆਂ, ਮੈਂ ਹੁਣੇ ਵਿਖਾਣ ਲੱਗੇ ਟਿੰਮੀ ਨੂੰ। ਦੈਟਸ ਗ੍ਰੇਟ, ਟਿੰਮੀ ਨੂੰ ਫੋਟੋਆਂ ਦਿਖਾ ਲਓ ਤੁਸੀਂ, ਅਗਰ ਟਿੰਮੀ ਨੂੰ ਪਸੰਦ ਆਉਂਦਾ ਲੜਕਾ ਤੇ ਲੈਟ ਮੀ ਨੋ, ਆਪਾਂ ਸੰਡੇ ਨੂੰ ਬੁਲਾ ਲੈਂਦੇ ਉਹਨਾਂ ਨੂੰ। ਹਾਂ ਚੰਗਾ, ਓਕੇ। ਟਿੰਮੀ ਆ ਕੁਝ ਫੋਟੋਆਂ ਆ ਮੁੰਡੇ ਦੀਆਂ ਰਿਸ਼ਤੇ ਵਾਸਤੇ, ਵੇਖ ਜਰਾ। ਮਾਂ ਮੈਨੂੰ ਕੋਈ ਆਹ ਮੁੰਡਾ ਨਹੀਂ ਚਾਹੀਦਾ, ਆਈ ਵਾਂਟ ਸਮਵਨ ਡਿਫਰੈਂਟ, ਆਈ ਵਾਂਟ ਸਮਵਨ ਡਿਫਰੈਂਟ। ਹੈ ਕਿਉਂ, ਮੁੰਡੇ ਦੇ ਕੋਈ ਸਿੰਘ ਨਿਕਲੇ ਹੋਣੇ ਚਾਹੀਦੇ ਜਾਂ ਪੂਛ ਹੋਣੇ ਚਾਹੀਦੇ ਬਾਂਦਰ ਵਾਕਨ? ਡਿਫਰੈਂਟ ਦੀ ਲੱਗਦੀ, ਆਈ ਮੀਨ ਮੈਂ ਟ੍ਰੈਡੀਸ਼ਨਲ ਵਿਆਹ ਨਹੀਂ ਕਰਾਉਣਾ ਚਾਹੁੰਦੀ, ਆਈ ਵਾਂਟ ਸਮਥਿੰਗ ਡਿਫਰੈਂਟ ਮਾਮ। ਠੀਕ ਹੈ, ਡਿਫਰੈਂਟ ਬਾਅਦ 'ਚ ਸੋਚਾਂਗੇ, ਪਹਿਲੇ ਆ ਫੋਟੋਆਂ ਵੇਖ ਲੈ, ਪਸੰਦ ਕਰ ਲੈ, ਬਾਕੀ ਗੱਲਾਂ ਬਾਅਦ 'ਚ ਸੋਚਾਂਗੇ। ਉਹ ਹੋਰ ਆਰਾਮ ਨਾਲ ਦੇਖ ਲੈ ਕੀ ਕਰਦੀ ਹੈ। ਮਾਮ ਇਹ ਤਾਂ ਵਾਕਈ ਡਿਫਰੈਂਟ ਹੈ, ਆਈ ਮੀਨ ਨੋ ਹਾਰਮ ਇਨ ਮੀਟਿੰਗ, ਪਰ ਇਸ ਨੂੰ ਮਿਲਣ ਲਈ ਵੀ I want something different. ਓ ਕੀ ਗੱਲ ਹੋ ਗਈ ਜਨਾਬ? ਆ ਜਰਾ ਕਰ ਸਾਹਿਬ ਨਾਲ ਗੱਲ। ਨਮਸਤੇ ਜਨਾਬ। ਹਾਂ ਵੀ ਇਹ ਟਰੱਕ ਵਿੱਚ ਕੀ ਭਰਿਆ ਹੋਇਆ? ਟਰੱਕ ਤਾਂ ਬਸ ਸਮਝੋ ਬਿਲਕੁਲ ਖਾਲੀ ਆ ਜੀ। ਬਿਲਕੁਲ ਖਾਲੀ ਆ? ਓਏ ਦੇਖਣ ਨੂੰ ਤਾਂ ਭਰਿਆ ਲੱਗਦਾ। ਇਹ ਤਾਂ ਤੁਹਾਡੇ ਦੇਖਣ 'ਤੇ ਡਿਪੈਂਡ ਕਰਦਾ ਜੀ, ਵੈਸੇ ਤਾਂ ਟਰੱਕ ਬਿਲਕੁਲ ਖਾਲੀ ਆ, ਪਰ ਜੇ ਤੁਸੀਂ ਇੰਨੇ ਗੁੱਸੇ ਨਾਲ ਵੇਖੋਗੇ ਤੇ ਤੁਹਾਨੂੰ ਤਾਂ ਖਾਲੀ ਟਰੱਕ ਵੀ ਭਰਿਆ ਹੀ ਲੱਗੂਗਾ। ਜ਼ਿਆਦੀਆਂ ਬਜ਼ਾਰਤਾਂ ਨਾ ਪਾ, ਇਹ ਦੱਸ ਵੀ ਇਹਦੇ ਵਿੱਚ ਹੈ ਕੀ ਆ? ਜਨਾਬ ਫਰਨੀਚਰ ਆ ਜੀ, ਅਸੀਂ ਫਗਵਾੜੇ ਤੋਂ ਦਿੱਲੀ ਦਾ ਗੇੜਾ ਲੈ ਕੇ ਜਾ ਰਹੇ। ਟੈਕਸ ਦੇ ਕਾਗਜ਼ ਵਿਖਾਓ। ਟੈਕਸ ਤੇ ਆਪਾਂ ਹਮੇਸ਼ਾ ਭਰ ਕੇ ਚੱਲੀਦਾ ਜਨਾਬ, ਪਰ ਮੇਰੇ ਕੋਲ ਇੱਕ ਸਪੈਸ਼ਲ ਪਾਸ ਵੀ ਹੈਗਾ। ਸਪੈਸ਼ਲ ਪਾਸ? ਹਾਂ ਹਾਂ, ਤੁਸੀਂ ਚੈੱਕ ਕਰ ਲਓ, ਵੇਖ ਲਓ। ਹਾਂ ਕੀ ਆ ਓਏ, ਉਹ ਇਹਦੇ 'ਤੇ ਤਾਂ ਸਿਰਫ ਜੀਜਾ ਜੀ ਲਿਖਿਆ ਹੋਇਆ। ਚਲੋ ਜਾਓ ਵੀ, ਜਾਣ ਦੋ, ਕਾਗਜ਼ ਪੂਰੇ ਆ। ਠੀਕ ਹੈ ਨਾ ਜੀ। ਨਮਸਤੇ ਜਨਾਬ। ਨਮਸਤੇ ਜੀ। ਨਮਸਤੇ ਜਨਾਬ, ਇਹ ਕਿਹੜਾ ਸਪੈਸ਼ਲ ਪਾਸ ਹੋਇਆ ਤੇ ਜੀਜਾ ਜੀ ਕੌਣ ਹੈ? ਤੁਸੀਂ ਹਾਲੇ ਨਵੇਂ ਇੰਸਪੈਕਟਰ ਭਰਤੀ ਹੋਏ ਹੋ, ਜਿਹੜੇ ਬੰਦੇ ਨੂੰ ਜੀਜੇ ਜੀ ਦਾ ਨਹੀਂ ਪਤਾ ਉਹ ਤਾਂ ਮਹਿਕਮੇ 'ਚ ਨੌਕਰੀ ਨਹੀਂ ਕਰ ਸਕਦਾ। ਨੌਕਰੀ ਨਹੀਂ ਕਰ ਸਕਦਾ ਜੀਜਾ ਜੀ? ਇਸ ਕਰਕੇ ਉਸ ਦਿਨ ਜਿਹੜਾ ਸ਼ਰੀਰ ਗਰਮ ਸਰਦ ਹੁੰਦਾ, ਫੋਨ ਚੱਕਦੇ ਐਵੇਂ ਕਿਤੇ ਤੁਹਾਨੂੰ ਵੱਲ ਪੈ ਜੇ। ਸਾਫ ਕੌਣ ਸੀਗੇ? ਸਾਡੇ ਜੀਜਾ ਕਿਵੇਂ ਹੋ ਸਕਦਾ? ਤੁਹਾਨੂੰ ਨੀ ਪਤਾ
ਇਹ ਸਾਡੇ ਵੱਡੇ ਸਾਹਿਬ ਸਿੱਧੂ ਸਾਹਿਬ ਦੇ ਜੀਜਾ ਜੀ ਨੇ, ਇਸ ਕਰਕੇ ਸਾਰੇ ਮਹਿਕਮੇ ਦੇ ਜੀਜਾ ਜੀ ਨੇ। ਹਾਂ ਭਜਨ ਸਿੰਘ ਹੁਣੀ 6 ਵਜੇ ਆ ਰਹੇ ਆਪਣੇ ਬੇਟੇ ਨੂੰ ਲੈ ਕੇ। ਚੰਗਾ ਤੇ ਤੁਸੀਂ ਵੀ ਸ਼ਾਮੀ ਫਿਰ ਟਾਈਮ ਸਿਰ ਆ ਜਾਣਾ ਤੇ ਆਉਂਦੇ ਹੋਏ ਕੋਈ ਸੈਮੀ ਨੌਨ ਸਨੈਕਸ ਫੜ ਲੈਣਾ। ਸੈਮੀ ਨੌਨ ਵਿੱਚ ਸਨੈਕਸ? ਉਹੀ ਚਿਕਨ ਚਾਲੂ ਜੇ ਭਰੇ ਹੋਣ, ਹੋਰ ਕੀ। ਓਕੇ ਆਈ ਵਿਲ ਸੀ ਟੂ ਇਟ। ਸਰ ਜੀ ਜੀਜਾ ਜੀ ਆ ਰਹੇ ਨੇ। ਮਰ ਗਏ। ਕੌਣ ਮਰ ਗਿਆ ਜੀ? ਮਾਈ ਵਾਈਫ। ਵਾਈਫ? ਅਰੇ ਪੀਐਨ ਯਾਰ। ਨਹੀਂ ਯਾਰ ਕੋਈ ਨਹੀਂ ਮਰਿਆ। ਓਕੇ ਹਾਂ ਕੀ ਹੈ? ਮੇਰਾ ਮੂੰਹ ਕੀ ਦੇਖ ਰਹੇ, ਜਾ ਕੇ ਰਿਸੀਵ ਕਰੋ ਉਹਨਾਂ ਨੂੰ। ਮੇਰਾ ਮੂੰਹ ਬਹੁਤ ਵਾਰੀ ਵੇਖਿਆ, ਜਾਓ ਜੀਜਾ ਨੂੰ ਰਿਸੀਵ ਕਰੋ ਜਾ ਕੇ। ਅੱਛਾ ਮਾਂ ਜੀ, ਤੁਸੀਂ ਵੀ ਸ਼ਾਮ ਲਈ ਕੋਈ ਵਧੀਆ ਜਿਹਾ ਸੂਟ ਕੱਢ ਕੇ ਪ੍ਰੈਸ ਕਰਾ ਲਓ ਪਾਉਣ ਲਈ। ਬੇਟਾ ਉਹਨਾਂ ਨੇ ਸਾਡੀ ਟਿੰਮੀ ਨੂੰ ਰਿਸ਼ਤੇ ਲਈ ਦੇਖਣ ਆਉਣਾ, ਨਾ ਕਿ ਮੈਨੂੰ। ਟਿੰਮੀ ਦਾ ਪਸੰਦ ਆਈ ਜਾਣੀ ਹੈ ਜੀ, ਕਿਤੇ ਦਾਦੀ ਪਿੱਛੇ ਰਿਸ਼ਤਾ ਨਾ ਰਹਿ ਜੇ। ਬਹੁਤੀ ਬਕਵਾਸ ਨਾ ਕਰ, ਉਹ ਗਮਲਾ ਚੁੱਕ ਪੌੜੀਆਂ ਦੇ ਵਿਚਕਾਰ ਰੱਖਿਆ ਹੋਇਆ, ਕੋਈ ਡਿੱਗ ਪਏਗਾ? ਜੇ ਮੁੰਡਾ ਆਉਂਦੇ ਗਮਲੇ ਨਾਲ ਲੜ ਕੇ ਡਿੱਗ ਪਵੇ ਤਾਂ ਕਿੰਨਾ ਡਿਫਰੈਂਟ ਸਵਾਗਤ ਹੋਊਗਾ। ਮਮ ਆਈ ਵਾਂਟ ਸਮਥਿੰਗ ਡਿਫਰੈਂਟ ਲਾਈਕ ਦਿਸ। ਟਿੰਮੀ ਅਕਲ ਕਰ, ਫਾਲਤੂ ਨਹੀਂ ਬੋਲੀਦਾ, ਗੱਲਾਂ ਮਾਰਨ ਨਾਲ ਚੰਗੇ ਕੋਈ ਸਾਫ ਸਫਾਈ 'ਚ ਹੱਥ ਵੰਡਾ। ਦਲੇਰ ਸਿੰਘ। ਹਾਂਜੀ। ਆ ਪਹਿਲਾਂ ਜਿਹੜਾ ਸੱਪ ਤੇ ਨਿਓਲਾ ਟੰਗੇ ਨਾ ਕੰਨ ਨਾਲ, ਇਹਨਾਂ ਲਾ ਕੇ ਬਾਹਰ ਮਾਰ। ਖਬਰਦਾਰ ਖਬਰਦਾਰ ਜੇ ਕਿਸੇ ਨੇ ਇਹਨੂੰ ਹੱਥ ਲਾਇਆ ਤੇ। ਕੀ ਗੱਲ ਜੀ, ਇਹ ਵੱਢਦੇ ਆ? ਆਹੋ ਵੱਢਦੇ ਆ। ਇਹ ਜੀਜਾ ਜੀ ਆਪ ਲੈ ਕੇ ਆਏ ਸੀ ਕਲਕੱਤੇ ਤੋਂ? ਡੈਡ ਦੇ ਜੀਜਾ ਜੀ ਨੂੰ ਕੋਈ ਹੋਰ ਚੀਜ਼ ਨਹੀਂ ਮਿਲੀ ਕਲਕੱਤੇ ਤੋਂ ਲਿਆਉਣ ਨੂੰ, ਲੜਦੇ ਹੋਏ ਸੱਪ ਤੇ ਨਿਓਲਾ। ਆਈ ਥਿੰਕ ਹੀ ਟ੍ਰਾਈ ਟੂ ਬੀ ਡਿਫਰੈਂਟ। ਕਿਉਂ ਨਾ ਆਪਾਂ ਇਹਨੂੰ ਕਿਸੇ ਬਹਾਨੇ ਨਾਲ ਬਾਹਰ ਸੁੱਟ ਦਈਏ। ਐਂ ਕਰਦੇ ਜੀ, ਮੈਂ ਇਹਨੂੰ ਕਿਤੇ ਦੂਰ ਨਹਿਰ ਸਿੱਟਿਆ ਨਾ, ਜਦੋਂ ਜੀਜਾ ਜੀ ਆਉਣਗੇ ਉਹਨਾਂ ਨੂੰ ਕਹਿ ਦਾਂਗੇ ਵੀ ਰਾਤ ਲਾਈਟ ਚਲੀ ਗਈ ਸੀ ਤੇ ਬਿੱਲੀ ਚੂਹਾ ਸਮਝ ਕੇ ਖਾ ਗਈ। ਬੀਬੀ ਜੀ ਐਸਾ ਕਰਤ ਹੈ, ਇਹ ਸਾਂਪ ਔਰ ਨੇਵਲੇ ਮੇ ਆਲੂ ਡਾਲ ਕੇ ਮਿਕਸ ਵੈਜ ਬਣਾ ਲਈ ਥਾ, ਬੜਾ ਮਜ਼ਾ ਆਈ। ਤੂੰ ਚੁੱਪ ਕਰ ਦਾਦੇ ਮੋਣੀ ਜਹੀ, ਤੂੰ ਚੁੱਪ ਕਰਕੇ ਆਪਣਾ ਸਾਫ ਸਫਾਈ ਕਰ ਜਿਹੜਾ ਕਰਨ ਲੱਗੇ ਹੋਇਆ। ਆ ਸੁੱਟਣ ਨਾਲ ਕਿਤੇ ਜੀਜਾ ਜੀ ਮਾਈਂਡ ਹੀ ਨਾ ਕਰ ਜਾਣ। ਦੇਖੋ ਜੀ, ਸੋਚਣ ਵਾਲੀ ਗੱਲ ਇਹ ਹੈ ਕਿ ਮੰਗਤ ਰਾਏ ਆਪਣਾ ਦੋਸਤ ਆ, ਇਹਨੂੰ ਆਪਾਂ ਬਚਾਉਣਾ ਕਿਵੇਂ? ਟਰਾਈ ਟੂ ਅੰਡਰਸਟੈਂਡ ਜੀਜਾ ਜੀ, ਇੱਕ ਵਾਰੀ ਸਸਪੈਂਡ ਕਰਨਾ ਪਏਗਾ ਇਹਨਾਂ ਨੂੰ। 20,000 ਰੁਪਏ ਰਿਸ਼ਵਤ ਲੈਂਦੇ, ਰੰਗੇ ਹੱਥੀ ਫੜੇ ਗਏ। ਮੈਂ ਇਹਨੂੰ ਸਮਝਾਤਾ ਕਿ ਸ਼ਰਿਆਮ ਰਿਸ਼ਵਤ ਨਹੀਂ ਲਈਦੀ, ਥੋੜਾ ਉਹਲਾ ਰੱਖ ਲਿਆ ਕਰ। ਦੇਖੋ ਜੀਜਾ ਜੀ, ਇਹ ਕੇਸ ਮੰਤਰੀ ਸਾਹਿਬ ਦੀ ਨੌਲੇਜ ਵਿੱਚ ਹੈ, ਆਈ ਐਮ ਹੈਲਪਲੈਸ। ਪਰ ਸਰ ਮੇਰੀ ਬੇਨਤੀ ਇਹ ਹੈ ਕਿ ਉਹ 20,000 ਰੁਪਇਆ ਮੈਂ ਆਪਣੇ ਲਈ। ਤੁਸੀਂ ਬਾਹਰ ਬਹਿ ਕੇ ਚਾਹ ਪੀਓ, ਮੈਂ ਜੀਜਾ ਨੂੰ ਸਾਰੀ ਗੱਲ ਸਮਝਾ ਦਿੰਦਾ। ਉਹ ਬੈਠੇ ਰਹਿੰਦੇ ਇੱਥੇ, ਐਸੀ ਕਿਹੜੀ ਗੱਲ ਹੈ? ਜੀਜਾ ਜੀ ਇੱਕ ਜੂਨੀਅਰ ਜਾਂ ਰਿਸ਼ਵਤਖੋਰ ਸਸਪੈਂਡਡ ਕਰਮਚਾਰੀ ਮੇਰੇ ਸਾਹਮਣੇ ਮੇਰੇ ਨਾਲ ਬਹਿ ਕੇ ਚਾਹ ਪੀ ਰਿਹਾ, ਅੱਛਾ ਲੱਗਦਾ? ਕਿਉਂ, ਸਸਪੈਂਡਡ ਬੰਦੇ ਨੂੰ ਚਾਹ ਪੀਣੀ ਮਨਾ ਹੁੰਦੀ? ਤੁਸੀਂ ਬਾਹਰ ਬਹਿ ਕੇ ਚਾਹ ਪੀਓ, ਚਲੋ ਲੈ ਜਾਓ ਕੱਪ ਨਾਲ ਆਪਣਾ। ਚਲੋ ਠੀਕ ਹੈ ਜੀ, ਮੈਂ ਵੀ ਫਿਰ ਬਾਹਰ ਬਹਿ ਕੇ ਚਾਹ ਪੀ ਲੈਣਾ। ਉਹ ਜੀਜਾ ਜੀ ਸਮਝਿਆ ਕਰੋ ਤੁਸੀਂ, ਦੇਖੋ ਸਰਕਾਰੀ ਦਫ਼ਤਰਾਂ ਦੇ ਆਪਣੇ ਕੋਲ ਤੌਰ ਤਰੀਕੇ ਹੁੰਦੇ ਆ। ਹੈਲੋ, ਚਲੋ ਬਾਹਰ ਬਹਿ ਕੇ ਚਾਹ ਪੀ। ਠੀਕ ਹੈ ਜੀ, ਮੈਂ ਜਾਣਾ ਫਿਰ ਬਾਹਰ। ਨਹੀਂ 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 ਨਹੀਂ, ਇਹਨੂੰ ਬਾਹਰ ਕੱਢਣ ਦਾ ਮਤਲਬ ਹੈ ਕਿ ਮੈਨੂੰ ਬਾਹਰ ਕੱਢਣਾ, ਇਹਦੀ ਬੇਇੱਜ਼ਤੀ ਦਾ ਮਤਲਬ ਹੈ ਕਿ ਮੇਰੀ ਬੇਇੱਜ਼ਤੀ ਕਰਨਾ। ਮੈਂ ਬਾਹਰ ਚਲੇ ਜਾਣਾ, ਤੁਸੀਂ ਦੋਵੇਂ ਤਾਂ ਬਹਿ ਕੇ ਚਾਹ ਪੀ ਲਓ। ਓਹੋ, ਸਾਡੇ ਬੈਠਿਆ ਤੁਸੀਂ ਬਾਹਰ ਜਾਓਗੇ, ਇਹ ਵੀ ਤਾਂ ਸਾਡੀ ਬੇਇੱਜ਼ਤੀ ਹੈ। ਜਾਨ ਲੈ ਲਓ ਮੇਰੀ। ਜੀਜਾ ਜੀ ਦੇਖੋ, ਐਕਚੁਅਲੀ ਮੈਂ ਮੰਤਰੀ ਸਾਹਿਬ ਕੋਲ ਜਾਣਾ, ਮੀਟਿੰਗ ਹੈ ਮੇਰੀ ਉਹਨਾਂ ਨਾਲ। ਜੇ ਮੰਤਰੀ ਜੀ ਕੋਲ ਚੱਲੇ ਹੀ ਹੋ ਤੇ ਮੰਗਤ ਰਾਮ ਦੇ ਬਿਹਾਫ ਤੇ ਮਾਫੀ ਮੰਗ ਲੈਣਾ। ਕੀ ਗੱਲ ਕਰ ਰਹੇ ਤੁਸੀਂ? ਹੈ, ਮੈਂ ਮਾਫੀ ਕਿਉਂ ਮੰਗਾ? ਗਲਤੀ ਇਹਨੇ ਕੀਤੀ, ਰਿਸ਼ਵਤ ਲੈਂਦਾ ਇਹ ਫੜਿਆ ਗਿਆ, ਮਾਫੀ ਮੈਂ ਮੰਗਾ ਉੱਥੇ ਜਾ ਕੇ? ਵਾਟ ਯੂ ਟਾਕਿੰਗ ਅਬਾਊਟ? ਬਈ ਹੈ ਤਾਂ ਤੁਹਾਡੇ ਅੰਡਰ ਹੀ ਨਾ, ਤੁਹਾਡੀ ਵੀ ਤਾਂ ਉਨੀ ਕੁ ਬੇਇੱਜ਼ਤੀ ਹੈ। ਮੇਰਾ ਮਤਲਬ ਹੈ ਸਾਡਾ ਯਾਰ ਮਿੱਤਰ ਹੈ, ਇਹਨੂੰ ਬਚਾਉਣਾ ਸਾਡਾ ਫਰਜ਼ ਹੈ। ਲੋਕ ਇਸ ਕੇਸ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਆਈ ਐਮ ਐਕਸਟ੍ਰੀਮਲੀ ਸੌਰੀ। ਭੱਟੀ ਸਾਹਿਬ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਇਹਨਾਂ ਦੇ ਹੱਥ ਵਾਸ ਕੁਝ ਨਹੀਂ ਹੈਗਾ, ਆਪਾਂ ਕੋਈ ਵੱਡੀ ਸਿਫਾਰਿਸ਼ ਲੱਭਦੇ ਹਾਂ। ਗੈਟ ਆਊਟ, ਗੈਟ ਆਊਟ, ਗੈਟ ਆਊਟ। ਬਦਤਮੀਜ਼ ਲੋਕ, ਇੱਕ ਤਾਂ ਰਿਸ਼ਵਤਾਂ ਲੈਂਦੇ ਸਰਿਆਮ ਫੜੇ ਜਾਂਦੇ, ਉਤੋਂ ਅਫਸਰਾਂ ਨਾਲ ਜ਼ਬਾਨ ਲੜਾਉਂਦੇ। ਦੱਸੋ, ਮੈਂ ਵੀ ਚੱਲਦਾ ਹੀ ਹਾਂ ਜੀ। ਜਿਵੇਂ ਤੁਸੀਂ ਬੈਠੋ ਤਾਂ ਮੈਂ ਸਾਰੀ ਗੱਲ ਸਮਝਾਉਂਦਾ। ਨਾ ਹੁਣ ਸਮਝਣ ਨੂੰ ਰਹਿ ਕੀ ਗਿਆ? ਜਿੱਤੇ ਜੇ ਅਗਰ ਤੁਸੀਂ ਬੀਏ ਪਾਸ ਕੀਤੀ ਹੁੰਦੀ ਨਾ, ਤੁਸੀਂ ਸਭ ਸਮਝ ਜਾਂਦੇ ਕਿ ਨਾ ਸਰਕਾਰੀ ਦਫ਼ਤਰਾਂ ਦਾ ਕੋਈ ਡੈਕੋਰਮ ਹੁੰਦਾ ਹੈ। ਨਾ ਤੁਸੀਂ ਮੈਨੂੰ ਬਾਰ ਬਾਰ ਜਿਤਾਉਣਾ ਚਾਹੁੰਦੇ ਹੋ ਕਿ ਮੈਂ ਬੀਏ ਫੇਲ? ਨਹੀਂ ਜਿਹਦੇ, ਦੇਖੋ ਤੁਸੀਂ ਆਪਣੇ ਕੰਮ ਦੇ ਬੜੇ ਮਾਹਰ ਹੋਵੋਗੇ, ਪਰ ਦੇਖੋ ਸਰਕਾਰੀ ਦਫ਼ਤਰਾਂ ਦੀਆਂ ਆਪਣੀਆਂ ਕੋਈ ਮਜਬੂਰੀਆਂ ਹੁੰਦੀਆਂ। ਤੁਸੀਂ ਚੰਗੇ ਪੜ੍ਹੇ ਲਿਖੇ ਆਦਮੀ ਹੋ, ਆਪਣੇ ਜੀਜੇ ਨੂੰ ਦਫ਼ਤਰ ਬੁਲਾ ਕੇ ਬੀਏ ਫੇਲ ਕਰਕੇ ਜਲੀਲ ਕਰ ਰਹੇ ਹੋ। ਨਹੀਂ ਵੈਸੇ ਮੈਂ ਤੁਹਾਨੂੰ ਕਦੋਂ ਦਫ਼ਤਰ ਬੁਲਾਇਆ ਸੀ ਆਪਣੇ? ਮੇਰੇ ਕਹਿਣ ਨਾਲ ਕਦੋਂ ਤੁਹਾਨੂੰ ਮੈਂ ਬੀਏ ਫੇਲ ਕਿਹਾ? ਆਈ ਐਮ ਐਕਸਟ੍ਰੀਮਲੀ ਸੌਰੀ, ਮਾਫੀ ਮੰਗਦਾ ਤੁਹਾਡੇ ਕੋਲੋਂ। ਨਾ ਨਾ, ਅਸੀਂ ਕੌਣ ਹੁੰਨੇ ਆ ਮਾਫੀ ਦੇਣ ਵਾਲੇ? ਅਸੀਂ ਤਾਂ ਬੀਏ ਫੇਲ, ਤੁਸੀਂ ਐਡੇ ਵੱਡੇ IAS ਅਫਸਰ। ਓ ਚਾ, ਮੇਰੀ ਗੱਲ ਸੁਣ, ਇੱਥੇ ਬਹਿ ਕੇ ਚਾਹ ਪੀਓ। ਚਾਹ ਪੀਓ? ਨਾ ਨਾ ਨਾ, ਮੈਨੇ ਚਾਹ ਨਹੀਂ ਪੀਣੀ, ਤੁਸੀਂ ਪੀਓ, 3 ਕੱਪ ਆ, ਪੀ ਲਓ। ਟਾਕਿੰਗ ਅਬਾਊਟ, ਕੀ ਗੱਲ ਕਰ ਰਹੇ ਜੀਜਾ ਜੀ? ਧੰਨ ਹੋ ਜੀਜਾ ਜੀ। ਬਈ ਉਹ ਮਠਿਆਈਆਂ ਵਗੈਰਾ ਮੈਂ ਲੈਂਦੀ ਹਾਂ ਸਾਰੀਆਂ, ਤੇ ਉਹ ਤੇਰੇ ਉਹ ਸੈਮੀ ਨੌਨ ਵੈਜ ਸਨੈਕਸ, ਟੈਟੋ ਟੰਗੜੀ ਵੀ ਲੈਂਦੇ ਆ, ਤੇ ਪਕੌੜੇ ਵਗੈਰਾ ਘਰੇ ਕੱਢ ਲਿਓ। ਓਕੇ, ਪਕੌੜੇ ਤਾਂ ਆਪਾਂ ਕੱਢ ਲਾਂਗੇ ਘਰੇ, ਪਰ ਜੀਜਾ ਨੂੰ ਮੈਸੇਜ ਕਰਕੇ ਫਟਾਫਟ ਬੁਲਵਾ ਲਓ। ਛਿੰਦੀ ਭੈਣ ਨੂੰ ਫੋਨ ਕਰੋ ਕਿ ਉਹ ਆ ਜਾਵੇ, ਜਦੋਂ ਰਿਸ਼ਤਾ ਵਗੈਰਾ ਹੋ ਜਾਏਗਾ ਨਾ, ਜੀਜਾ ਜੀ ਨੂੰ ਉਦੋਂ ਦੱਸ ਦਿਆਂਗੇ ਬਸ।
मेरे नाल दफ्तर लड़ के गया जो बेटा जीजे नु नाराज नहीं करीदा देखो जी आज टिम्मी दे रिश्ते दा दिन है ते जीजा जी किसी कीमत ते नाराज नहीं होने चाहिए तुसी फोन तो करो हेलो हाँ जी जीजा जी कि गल करनी है छिंदी भैन नहीं नहीं गल तो थोड़े नाल ही करनी है जी मैं तो साहब दफ्तर आया सी उत्थे तो गल की नहीं नहीं देखो जीजा जी मतलब दफ्तर की गल दफ्तर च कर दी गल कर च ठीक है तुसी अपने घर गल्ला करो मैं अपने घर करदा जीजा जी रुस गया जीजा फोन पटका के मारिया ओ बेटा जीजे नु नाराज नहीं करीदा तू बस हुण दोबारा फोन कर वैसे मैं कहना कि जीजे नु रिश्ते बारे दसन दी लोड़ की है जो सारी पक ठक हो जाएगी उदो जीजे की भी नजर लगवा देंगे रिश्ते ते नजर लगवा नहीं देंगे नजर मरवा देंगे जीजे की नजर इन्नी नैश है ना जिथे सरसरी नजर भी मार देना नजर अपने आप लग जाती है वो बेटा इस तरह नहीं कहीदा वो जीजा कहदा जड़ा रुसे ना फिर जीजा का तो काम ही होंगे रुसना तू बस हम दोबारा फोन कर ते माफी मंग किस चीज की जेड़ी गलती ते तो हुई है मैं माफी बिल्कुल नहीं मंगा को ठीक है ना मंगो माफी मैं माफी मांग लैनी हां तुसी अपने नाक ते ना बैंद ना मक्खी हस्बैंड कोलो कदी नहीं माफी मंगी जीजे कोलो पज पज के माफी मंगदी है हेलो सत श्री अकाल जीजा जी मैं रानी बोल रही हां हां बोलो जीजा जी लगता है तुसी माइंड कर गए नहीं नहीं मैं तो माइंड करता ही नहींगा सन तो मान ही बड़ा है साडा भरा एडा वड्डा आईएएस अफसर लग्या बस छोटा मोटा काम लैके कई बार उन्होंने चल जी जीजा जी थोड़ा काम हो जाएगा माफी मांग रहे सी कह रहे सी कि मैं जीजा जी प्रॉपर टेंशन नहीं दे सकया की ने टेंशन दे सके मैं कमाल कर रहे तुसी मेरे को आया मैं चाय मंगाई काजू वाले बिस्कुट नाल मंगाए ने मेरे सामने आठ बिस्कुट चाय डोब डोब के खा गया काजू वाले होर टेंशन की हुंदी है चुप करो ना ए पिछो की बोल रहे है कुछ नहीं जीजा जी कह रहे सी कि तुहाडा जेड़ा वो बंदा है ना मंगत राय वो बहाल हो जाएगा तुहाडी सिफारिश पर किवें डाल सकदे ने ले ले दफ्तर दे विच उन्होंने मेरे बंदे मंगत राय दी बेइज्जती करती दरअसल जीजा जी गल ऐ हैगी है कि आज सवेरे ने उन्होंने ना दो स्ट्रोंग कैप्सूल खा ले सीगे जिदे गर्मी नजर इन्हां दे सिर ते चढ़ गई है नहीं बाद च दो शकंजवी दे गिलास पी के इन्हां नूं होश आया सी जाके ते होश आंदे ना सब तो पहले इन्हां ने यही कहा सीगा कि मैं जीजा जी दा काम ना जरूर करांगा हाँ जरूर करांगा ਤੁਸੀਂ ਮਾਇਨ ਨਾ ਕਰਨਾ ਉਹਨਾਂ ਨੂੰ ਸਮਝਾਓ ਕਿ ਅੰਗਰੇਜ਼ੀ ਦਵਾਈਆਂ ਘੱਟ ਖਾਇਆ ਕਰੋ ਸਾਡੇ ਕੋਲ ਹਰ ਬਿਮਾਰੀ ਦਾ ਦੇਸੀ ਇਲਾਜ ਹੈ ਆਪਣੇ ਮਹੱਲੇ 'ਚੋਂ ਸੁੰਦਰ ਲਾਲ ਹਕੀਮ ਹੈ ਨਾ ਜਿਹੜੀ ਮਰਜ਼ੀ ਦਵਾਈ ਕਹੋ ਭੇਜ ਦਿੰਦੇ ਅੱਛਾ ਜੀਜਾ ਜੀ ਜੀਜਾ ਜੀ ਮੈਂ ਤੁਹਾਨੂੰ ਅੱਧੇ ਘੰਟੇ ਬਾਅਦ ਫੋਨ ਕਰਾਂ ਅੱਧੇ ਘੰਟੇ ਨਹੀਂ ਤੁਸੀਂ ਇੱਦਾਂ ਕਰੋ ਮੈਨੂੰ 45 ਮਿੰਟ ਬਾਅਦ ਫੋਨ ਕਰ ਲਓ ਅਜੇ ਮੈਂ ਕੁਝ ਦੇਰ ਨਾ ਕਸ਼ਮੀਰ ਮਸਲੇ ਬਾਰੇ ਸੋਚਣਾ ਚਾਹੁੰਦਾ ਇਸ ਦੌਰਾਨ ਮੈਂ ਫੋਨ ਅਟੈਂਡ ਨਹੀਂ ਕਰਾਂਗਾ ਕਸ਼ਮੀਰ ਦਾ ਮਸਲਾ ਚੰਗਾ ਸਤਿ ਸ਼੍ਰੀ ਅਕਾਲ ਜੀਜਾ ਜੀ ਜੀਜਾ ਜੀ ਜੀਜਾ ਜੀ ਜੀਜਾ ਜੀ ਕਾਹਦੀਆਂ ਛੋਟੀਆਂ ਲੈ ਰਹੀਆਂ ਤੂੰ ਕਿੱਦਾਂ ਉਸ ਮੰਗਤ ਰਾਏ ਨੂੰ ਬਹਾਲ ਕਰਾਂਗਾ ਮੈਂ ਇਹ ਸੋਚਣਾ ਮੇਰਾ ਕੰਮ ਨਹੀਂ ਹੈ ਇਹ ਸੋਚਣਾ ਤੁਹਾਡਾ ਕੰਮ ਹੈ ਅੱਧੇ ਪੌਣੇ ਘੰਟੇ ਦੇ ਬਾਅਦ ਜੀਜਾ ਜੀ ਨੂੰ ਫੋਨ ਕਰਕੇ ਇਨਵਾਈਟ ਕਰ ਲੈਣਾ ਉਹ ਆ ਜਾਣਗੇ ਵਾਹ ਵਾਹ ਸਰਦਾਰ ਜੀ ਅੱਜ ਕੀ ਗੱਲ ਹੈ ਸ਼ਾਮ ਨੂੰ ਤੁਸੀਂ ਘਰ ਹੀ ਬੈਠੇ ਹੋ ਹੋਰ ਪਿੱਪਲ ਥੱਲੇ ਜਾ ਕੇ ਬਹਿ ਜਾ ਮੇਰਾ ਮਤਲਬ ਹੈ ਤੇਰੀ ਤਬੀਅਤ ਤੇ ਠੀਕ ਹੈ ਨਾ ਆਮ ਤੌਰ ਤੇ ਤੁਸੀਂ ਸ਼ਾਮ ਨੂੰ ਘਰ ਹੀ ਨਹੀਂ ਹੁੰਦੇ ਮੈਨੂੰ ਇਹ ਸਮਝ ਨਹੀਂ ਆਉਂਦੀ ਜੇ ਮੈਂ ਬਾਹਰ ਰਵਾਂ ਕਹਿਣ ਦੇ ਘਰ ਨਹੀਂ ਰਹਿੰਦੇ ਜੇ ਮੈਂ ਘਰ ਬੈਠਾ ਕਹਿਣ ਦੇ ਬਾਹਰ ਨਹੀਂ ਜਾਂਦੇ ਜਦੋਂ ਕੋਈ ਬੰਦਾ ਦਫ਼ਤਰ ਜਾਂਦਾ ਹੈ ਪਤਾ ਹੁੰਦਾ ਕਿ ਬੰਦੇ ਨੇ 9 ਵਜੇ ਜਾਣਾ ਤੇ 5 ਵਜੇ ਸ਼ਾਮ ਨੂੰ ਆਉਣਾ ਤੁਹਾਡਾ ਤੇ ਮੈਨੂੰ ਸਿਸਟਮ ਹੀ ਅੱਜ ਤੱਕ ਸਮਝ ਨਹੀਂ ਆਇਆ ਰੋਟੀ ਪਕਾ ਕੇ ਰੱਖੋ ਤੇ ਜਨਾਬ ਬਾਹਰੋਂ ਖਾ ਆਉਂਦੇ ਨੇ ਜਦੋਂ ਨਾ ਬਣਾਓ ਉਦੋਂ ਕਾਰਾ ਕੇ ਖੱਪ ਪਾਈ ਜਾਂਦੇ ਮੈਂ ਭੁੱਖਾ ਹੈ ਮੈਨੂੰ ਰੋਟੀ ਦਿਓ ਮੈਨੂੰ ਰੋਟੀ ਦਿਓ ਹੋਇਆ ਕੱਲ ਨਾਲ ਗੱਲ ਕਰ ਅਸੀਂ ਸੋਸ਼ਲ ਵਰਕਰ ਹੁੰਦੇ ਹਾਂ ਸੁਸਾਇਟੀ ਨੂੰ ਜਦੋਂ ਵੀ ਸਾਡੀ ਲੋੜ ਪੈਂਦੀ ਹੈ ਸਾਨੂੰ ਜਾਣਾ ਪੈਂਦਾ ਹੈਗਾ ਇਹ ਲੈ ਮੇਰਾ ਕਾਰਡ ਇੱਥੇ ਮੇਰੇ ਟੈਲੀਫੋਨ ਨੰਬਰ ਤੇ ਮੋਬਾਈਲ ਨੰਬਰ ਲਿਖੇ ਹੋਏ ਆ ਮੈਂ ਕੀ ਕਰਾਂ ਤੁਹਾਡੇ ਕਾਰਡ ਦਾ ਰੱਖ ਲਓ ਨਵੇਂ ਛਪਵਾਏ ਆ ਇਹ ਕਿੱਦਾਂ ਦਾ ਕਾਰਡ ਹੈ ਜਸਪਾਲ ਭੱਟੀ ਜੀਜਾ ਜੀ ਆਫ ਸੀਨੀਅਰ ਆਈਏਐਸ ਐਸਐਸ ਸਿੱਧੂ ਐ ਮੈਂ ਇਸ ਕਰਕੇ ਛਪਵਾਇਆ ਕਿ ਮੇਰਾ ਦਰਜਾ ਤੇਰੇ ਭਰਾ ਨਾਲੋਂ ਉੱਚਾ ਹੈਗਾ ਮੈਨੂੰ ਕਿਸੇ ਕੰਮ ਲਈ ਤੇਰੇ ਭਰਾ ਵਾਂਗਰ ਸੀਐਮ ਜਾਂ ਚੀਫ ਸੈਕਟਰੀ ਦੀ ਪਰਮਿਸ਼ਨ ਦੀ ਲੋੜ ਨਹੀਂ ਪੈਂਦੀ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਵਿੱਚ ਮੇਰਾ ਭਰਾ ਕਿੱਥੇ ਪਾ ਗਿਆ ਹੈਲੋ ਲੈ ਤੇਰਾ ਭਰਾ ਹੀ ਆ ਸਿੱਧੂ ਸਾਹਿਬ ਮੈਂ ਤੁਹਾਨੂੰ ਕਿਹਾ ਸੀ ਕਿ 45 ਮਿੰਟ ਬਾਅਦ ਫੋਨ ਕਰਨਾ ਤੁਸੀਂ 40 ਮਿੰਟ ਬਾਅਦ ਹੀ ਕਰਤਾ ਮੈਨੂੰ ਲੱਗਦਾ ਜੀਜਾ ਜੀ ਮੇਰੀ ਘੜੀ 5 ਮਿੰਟ ਅੱਗੇ ਹੈ ਹਾਂ ਤਾਂ ਘੜੀ ਆਲ ਇੰਡੀਆ ਰੇਡੀਓ ਨੂੰ ਮਿਲਾ ਲਓ ਬਈ ਮੈਂ ਇਸ ਵਕਤ ਬਿਜ਼ੀ ਹੈਗਾ ਮੀਟਿੰਗ ਦੇ ਵਿੱਚ ਹੈਗਾ ਮੈਂ ਗੱਲ ਨਹੀਂ ਕਰ ਸਕਦਾ ਕਿਸ ਤਰ੍ਹਾਂ ਦੇ ਰੁੱਖੇ ਆਦਮੀ ਹੋ ਤੁਸੀਂ ਕਿਹੜੀ ਮੀਟਿੰਗ 'ਚ ਬਿਜ਼ੀ ਹੈਗੇ ਹੋ ਜਿਹੜੀ ਮੀਟਿੰਗ ਹੁੰਦੀ ਆ ਨਾ ਇਹ ਸਿਰਫ ਆਈਏਐਸ ਅਫਸਰਾਂ ਦੀ ਹੁੰਦੀ ਸਾਡੀ ਵੀ ਮੀਟਿੰਗ ਹੁੰਦੀ ਹੈ ਅਸੀਂ ਵੀ ਬਿਜ਼ੀ ਆਦਮੀ ਹੈ ਤੂੰ ਮੇਰੀ ਗੱਲ ਧਿਆਨ ਨਾਲ ਸੁਣ ਜਰਾ ਮੇਰੇ ਕੋਲ ਨਹੀਂ ਟਾਈਮ ਹੈਗਾ ਮੈਂ ਕਿਚਨ 'ਚ ਬਿਜ਼ੀ ਹਾਂ ਮੈਂ ਕੋਈ ਗੱਲ ਨਹੀਂ ਸੁਣ ਸਕਦੀ
टाइम पूरा हो गया। कौन पूरा हो गया? टाइम पूरा हो गया। केदा? वो जीजा जी नूं फोन करन दा टाइम पूरा हो गया। मां जी समझदे क्यों नहीं तुसीं? ते फिर करो ना फोन। मैं नहीं उस बंदे नूं बार बार फोन कर सकता, तुसीं आप करो। बड़े डरपोक हो तुसीं। डरपोक नहीं है मैं, सारा महकमा थर थर कंबदा मेरे कोलों, बंदा ही बहुत कब्बा है। हेलो जीजा जी, गुस्सा थुको, तैयार होवो, छिंदी नु नाल लो ते छेती दिन साडे वाल आ जाओ। हुण इस वक्त? जीजा जी प्लीज, मैनू पता है तुसी मैनू मना नहीं कर सकदे। हां वे तैनू ते मैं वाकई ना नहीं कर सकदा, पर अज खास गल की है? जीजा जी साडी टीम नु मुंडा वेखण आ रिहा ते तुहाडा होना बहुत जरूरी। पर ओदे च मैं की करांगा? जीजा जी तुसी सोशल वर्कर हो, तुहानू सारे शहर दे बारे च पता है, ते जे मुंडा तुहाडी नजरां च लंघिया होएगा ते चंगी गल है, तुसी वैसे ही बड़े स्याणे हो। मैं देखा तुहाडी फैमिली दे विच इक तुसी हो भाभी जी, जिहड़ी मेरी काबिलियत नूं समझदे हो। जीजा जी ऐसी गल नहीं है, सिद्धू साहब भी बहुत इज्जत करदे तुहाडी, ते फिर तुसी आ रहे हो ना? हाँ इन्ने प्यार नाल बुलाओगे ते फिर मैं आ ही जाना। छिंदी, ओ छिंदी। ओहो क्यों वाजा मारी जा रहे हो, की गल है? जरा सिद्धू साहब वाल जाना पएगा। क्यों, उत्थे की है? उत्तर ना टिम्बी नूं देखण वास्ते कोई मुंडे वाले आ रहे हैं। ए ते बड़ी वधिया खुशखबरी है। तू जल्दी जल्दी तैयार हो जा फिर। मैं तो तैयार हां। तैयार हां तो फिर सिर क्लियर ला। मेरा कहने दा मतलब है कि सूट शर्ट बदलो चलिए। मैं हुणे तैयार होई। आ देखियो किड्डी खुश है। ऐही अगर इन्हें मेरे रिश्तेदारां वल जाना हुंदा, इहदा लक दुख रहा होना या सिर दुख रहा होना? वेलकम भजन सिंह जी, आ जाओ बेटा, आ जाओ आ जाओ आ जाओ। वाह जी वाह बेटा, घर तो बहुत खूबसूरत बनाया है। आप बनाया सी? नहीं जी, मिस्त्री लाड़े सी, क्योंकि आप तो फिर मुश्किल है, ड्यूटी से भी जाना था, घर भी बनाना, टू डिफिकल्ट। सानू ये आइडिया नहीं आया, असि ऐवे आप लगे रहे। बैठो जी, बैठो बैठो, प्लीज बैठो बैठो। होर सुनाओ सरदार भजन सिंह जी, घर लभन च कोई दिक्कत नहीं आई? नहीं जी नहीं, ਉਹ ਅਸੀਂ ਪਹਿਲਾਂ ਪਿਛਲੀ ਲਾਈਨ 'ਚ ਚਲੇ ਗਏ ਸੀਗੇ, ਉੱਥੇ ਸਾਨੂੰ ਕਿਸੇ ਨੇ ਦੱਸਿਆ ਵੀ ਉਹਨਾਂ ਦੇ ਘਰ ਦੀ ਨਿਸ਼ਾਨੀ ਹੈ, ਵੀ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਕੁੱਤੇ ਤੋਂ ਡਰਨ ਦੀ ਲੋੜ ਨਹੀਂ ਹੈ। ਲੋਕੀ ਤਾਂ ਲਿਖਦੇ ਨੇ ਕੁੱਤੇ ਤੋਂ ਸਾਵਧਾਨ, ਤੇ ਤੁਸੀਂ ਲਿਖਿਆ ਕੁੱਤੇ ਤੋਂ ਡਰਨ ਦੀ ਲੋੜ ਨਹੀਂ? ਦੇਖੋ ਦਰਅਸਲ ਸਾਡੇ ਕੁੱਤੇ ਦੇ ਮੂੰਹ 'ਚ ਦੰਦ ਹੀ ਕੋਈ ਨਹੀਂ, ਚੋਕਲੇਟ ਖਾ ਖਾ ਕੇ ਸਾਰੇ ਖਰਾਬ ਕਰ ਲਏ, ਈਵਨ ਲੱਡੂਆਂ ਦਾ ਬੜਾ ਸ਼ੌਕੀਨ ਹੈ, ਵੱਢਣਾ ਜੀ ਉਹਨੇ ਸਵਾ। ਪਰ ਭੌਂਕਦਾ ਤਾਂ ਹੋਣਾ? ਨਹੀਂ ਦੇਖੋ ਜੀ, ਜਦ ਮੂੰਹ 'ਚ ਦੰਦ ਹੀ ਕੋਈ ਨਹੀਂ ਰਿਹਾ, ਭੌਂਕਣ ਦੀ ਕੋਸ਼ਿਸ਼ ਕਰਦਾ, ਮੂੰਹ 'ਚੋਂ ਫੂਕ ਨਿਕਲ ਜਾਂਦੀ, ਬੜਾ ਅੰਬੈਰਸ ਫੀਲ ਕਰਦਾ, ਉਹਨੇ ਅੱਜ ਕੱਲ੍ਹ ਭੌਂਕਣਾ ਵੀ ਬੰਦ ਕੀਤਾ ਹੋਇਆ। ਬੇਟਾ ਜੀ ਤੁਸੀਂ ਖੜੇ ਹੋ ਗਏ, ਇੱਧਰ ਆ ਬੈਠੋ। ਨਾ ਨਾ ਤੁਸੀਂ ਬੈਠੋ, ਤੁਸੀਂ ਇੱਧਰ ਆ ਜਾਓ ਬੇਟਾ ਜੀ, ਬੇਟਾ ਉੱਧਰ ਬੈਠੋ, ਉੱਧਰ ਬੈਠ ਜਾ ਮੇਰੇ ਕੋਲ। ਸਾਡੀ ਕੁੜੀ ਲਈ ਰਿਸ਼ਤੇ ਤਾਂ ਬਹੁਤ ਆਉਂਦੇ ਆ ਜੀ, ਪਰ ਮੁੰਡਾ ਕੋਈ ਪਸੰਦ ਨਹੀਂ ਆਉਂਦਾ। ਵੈਸੇ ਪੁੱਤਰ ਜੀ ਤੁਹਾਡਾ ਪਿੱਛਾ ਕਿਹੋ ਜਿਹਾ? ਪਿੱਛਾ ਤਾਂ ਮੈਂ ਜੀ ਬਿਲਕੁਲ ਠੀਕ ਹੈ ਜੀ, ਤੁਸੀਂ ਆਪੇ ਦੇਖ ਲਓ ਜੀ। ਇਸ ਪਿੱਛੇ ਦੀ ਨਹੀਂ ਗੱਲ ਕਰ ਰਹੇ, ਉਹ ਫੈਮਿਲੀ ਬੈਕਗ੍ਰਾਉਂਡ ਬਾਰੇ ਪੁੱਛ ਰਹੇ ਹਾਂ। ਬੇਟੇ ਜੀ ਮੈਂ ਤੁਹਾਨੂੰ ਇਹ ਪੁੱਛ ਰਹੀ ਸੀ ਕਿ ਤੁਹਾਡੇ ਦਾਦੇ ਪੜਦਾਦੇ ਕੀ ਕਰਦੇ ਸੀ? ਦੇਖੋ ਮਾਂ ਜੀ, ਮੈਂ ਉਹਨਾਂ ਨੂੰ ਉਦਾਂ ਤਾਂ ਦੇਖਿਆ ਨਹੀਂ ਹੋਇਆ, ਲੇਕਿਨ ਫੋਟੋਆਂ 'ਚ ਦੇਖਿਆ ਹੋਇਆ ਜੀ, ਤੇ ਫੋਟੋਆਂ 'ਚ ਉਹਨਾਂ ਦੀਆਂ ਸ਼ਕਲਾਂ ਇਦਾਂ ਦੀਆਂ ਲੱਗਦੀਆਂ ਜਿੱਦਾਂ ਲੱਖਾਂ ਦੇ ਕਰਜ਼ੇ ਥੱਲੇ ਦੱਬੇ ਹੋਣ ਜੀ। ਗੱਲ ਠੀਕ ਹੈ ਜੀ, ਉਹ ਤਾਂ ਲੱਖਾਂ ਦੇ ਕਰਜ਼ੇ ਥੱਲੇ ਦੱਬੇ ਹੋਏ ਸੀ, ਪਰ ਸਾਡੀ ਕਿਸਮਤ ਚੰਗੀ ਨਿਕਲੀ, ਇਹਨਾਂ ਦੀ 2 ਕਰੋੜ ਦੀ ਲਾਟਰੀ ਨਿਕਲ ਆਈ ਤੇ ਸਾਰੇ ਕਰਜ਼ੇ ਲੱਥ ਗਏ ਜੀ। ਤੇ ਦੂਜੀ ਲਾਟਰੀ ਸਾਡੀ ਇਹ ਨਿਕਲੀ ਹੈ ਕਿ ਸਾਡੇ ਕਾਕਾ ਜੀ MBBS ਕਰ ਗਏ, ਹੁਣ ਤਾਂ ਇਹ IAS ਵੀ ਕਲੀਅਰ ਕਰ ਗਏ। ਮੇਰਾ ਖਿਆਲ ਹੈ ਕਿ ਅਸੀਂ ਹਰਪ੍ਰੀਤ ਤੇ ਟਿੰਮੀ ਨੂੰ ਇਕੱਲਿਆਂ ਬਿਠਾ ਦਿੰਦੇ ਹਾਂ, ਆਪਸ 'ਚ ਗੱਲਬਾਤ ਕਰ ਲੈਂਦੇ ਨੇ। ਵਾਟ ਡੂ ਯੂ ਥਿੰਕ ਹਰਪ੍ਰੀਤ? ਆਈ ਡੋਂਟ ਮਾਈਂਡ। ਸਾਡੀ ਟਿੰਮੀ ਲਈ ਰਿਸ਼ਤੇ ਤਾਂ ਬਹੁਤ ਆ ਰਹੇ ਆ ਜੀ, ਪਰ ਉਹਦੇ ਕੋਈ ਨੱਕ ਥੱਲੇ ਹੀ ਨਹੀਂ ਆਉਂਦਾ। ਲੱਗਦਾ ਤੁਹਾਡੇ ਹੋਰ ਰਿਸ਼ਤੇ ਵਾਲੇ ਆ ਗਏ, ਚਲੋ ਆਪਾਂ ਚੱਲਦੇ। ਨਹੀਂ ਨਹੀਂ ਭਜਨ ਸਿੰਘ ਜੀ ਬੈਠੋ ਤੁਸੀਂ, ਮੈਨੂੰ ਲੱਗਦਾ ਜੀਜਾ ਜੀ ਹੁਣੇ ਆਏ ਹੋਣੇ ਆ, ਮੇਰੇ ਜੀਜਾ ਜੀ ਉਹ 3 ਪਹਿਲਾਂ ਇਕੱਠੀਆਂ ਹੀ ਮਾਰਦੇ ਆ। ਜੀਜਾ ਜੀ ਭਜਨ ਸਿੰਘ ਜੀ, ਇਹ ਸਾਡੇ ਜੀਜਾ ਜੀ ਭੱਟੀ ਸਾਹਿਬ, ਬੈਠੋ ਜੀਜਾ ਜੀ, ਇਹ ਸਾਡੀ ਭੈਣ ਛਿੰਦੀ। ਸਤਿ ਸ਼੍ਰੀ ਅਕਾਲ ਜੀ। ਬਾਈ ਦੀ ਬੇ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ? ਪਤਾ ਹਾਂਜੀ ਕੀ ਹੈ? ਤੁਸੀਂ ਮੇਰੀ ਕੁਆਲੀਫਿਕੇਸ਼ਨ ਤੋਂ ਕੀ ਲੈਣਾ, ਮੈਨੂੰ ਤੁਸੀਂ ਨੌਕਰੀ ਤੇ ਰੱਖਣਾ, ਕੁੜੀ ਦੀ ਕੁਆਲੀਫਿਕੇਸ਼ਨ ਪੁੱਛੋ। ਐਕਚੁਅਲੀ ਸਾਡੇ ਜੀਜਾ ਜੀ ਵਿੱਚ ਕੁਆਲਿਟੀਜ਼ ਬਹੁਤ ਨੇ, ਬਹੁਤ ਵੱਡੇ ਸੋਸ਼ਲ ਵਰਕਰ ਨੇ ਜੀਜਾ ਜੀ। ਇਹ ਤੁਸੀਂ ਮੇਰਾ ਕਾਰਡ ਰੱਖੋ ਜੀ,
ਕਦੀ ਵੀ ਲੋੜ ਪੈ ਜਾਏ ਨੇਰੇ ਸਵੇਰੇ ਆਵਾਜ਼ ਮਾਰ ਲਿਓ। ਆਵਾਜ਼ ਮਾਰਨ ਦੀ ਕੀ ਲੋੜ ਹੈ, ਤੁਹਾਡੇ ਟੈਲੀਫੋਨ ਨਹੀਂ ਲੱਗਿਆ ਹੋਇਆ? ਨਹੀਂ ਜੀ, ਸਾਡੇ ਤਾਂ ਲੱਗਿਆ, ਹੋ ਸਕਦਾ ਤੁਸੀਂ ਬਿੱਲ ਨਾ ਪੇ ਕੀਤਾ ਤੁਹਾਡਾ ਕੱਟਿਆ ਗਿਆ ਹੋਵੇ। As I told you, ਜੀਜਾ ਜੀ ਸਾਡੇ ਬਹੁਤ ਮਜ਼ਾਕੀਆ ਹੈਗੇ ਨੇ। ਪਰ ਮਜ਼ਾਕ ਦਾ ਵੀ ਕੋਈ ਟਾਈਮ ਹੁੰਦਾ ਹੈ? ਸਾਡਾ ਤਾਂ ਕੋਈ ਨਹੀਂ ਹੁੰਦਾ, ਤੁਹਾਡਾ ਕਿੰਨੇ ਤੋਂ ਕਿੰਨੇ ਹੁੰਦਾ? ਤੁਸੀਂ ਲੋਕ ਜਾ ਕੇ ਬਾਹਰ ਲੌਂਚ ਬੈਠੋ, ਮੈਂ ਚਾਹ ਨਾਸ਼ਤਾ ਉੱਥੇ ਭਿਜਵਾਉਂਦੀ ਹਾਂ। ਇੱਕ ਮਿੰਟ ਸਰ, ਇੱਧਰ ਆਇਓ। ਨਹੀਂ ਇੱਥੇ ਦੱਸ ਦਿਓ, ਜ਼ਰੂਰੀ ਗੱਲ ਹੈ, ਇੱਕ ਮਿੰਟ ਇੱਧਰ ਆਓ ਨਾ। ਨਾ ਰਿਸ਼ਤੇ ਨਾਲ ਜ਼ਰੂਰੀ ਕਿਹੜੀ ਗੱਲ ਹੋ ਸਕਦੀ ਹੈ ਇਸ ਵਕਤ? ਦੇਖੋ ਟਿੰਮੀ ਦੇ ਰਿਸ਼ਤੇ ਦੀ ਗੱਲ ਹੋ ਰਹੀ ਹੈ, ਜਰਾ ਸੋਚ ਸਮਝ ਕੇ ਬੋਲੋ। ਮੈਂ ਤਾਂ ਸਾਰੀ ਗੱਲ ਸੋਚ ਸਮਝ ਕੇ ਕਰਦਾ, ਮੈਂ ਤਾਂ ਹਮੇਸ਼ਾ ਹੀ ਸੋਚ ਸਮਝ ਕੇ ਬੋਲਦਾ ਨਾ। ਤੁਸੀਂ 2 ਮਿੰਟ ਵਿੱਚ ਚੁੱਪ ਰਹੋ ਨਾ ਤੇ ਟਿੰਮੀ ਦਾ ਰਿਸ਼ਤਾ ਪੱਕਾ ਹੋ ਜਾਏ। ਲਓ ਜੀ, ਇਹ ਕਹਿੰਦੀ ਚੁੱਪ ਰਹਿਣ ਨਾਲ ਰਿਸ਼ਤਾ ਹੋ ਜਾਏਗਾ। ਉਹ ਭਜਨ ਸਿੰਘ ਜੀ, ਤੁਸੀਂ ਆਪ ਹੀ ਦੱਸੋ, ਚੁੱਪ ਰਹਿਣ ਨਾਲ ਵੀ ਕਦੀ ਗੱਲ ਬਣੀ ਹੈ? ਉਹ ਜੇ ਚੁੱਪ ਹੀ ਰਹਿਣਾ ਸੀ ਮੈਨੂੰ ਇੱਥੇ ਬੁਲਾਇਆ ਕਰ ਲਈ ਹੈ। ਚਲੋ ਚੱਲਦੇ ਹਾਂ। ਜੀਜਾ ਜੀ ਬੈਠੋ ਬੈਠੋ, ਬੋਲਣ ਦਿਓ ਜੀ, ਇਹਨਾਂ ਨੂੰ ਬੋਲਣ ਦਿਓ। 4 ਲਫ਼ਜ਼ ਬੋਲਣਗੇ ਘਰ ਦੀ ਕੋਈ ਪੋਲ ਹੀ ਖੁੱਲੇਗੀ। ਓਏ ਪੋਲ ਮੇਰੀ ਖੁੱਲੇਗੀ? ਉਹ ਪੋਲ ਤਾਂ ਖੁੱਲੇਗੀ ਤੇਰੀ, ਉਹ ਤੂੰ ਉਹੀ ਨਹੀਂ ਜਿਹੜਾ ਲਾਟਰੀ ਸਕੈਂਡਲ 'ਚ ਫੜਿਆ ਗਿਆ ਸੀਗਾ? ਕੀ ਇਹ ਕੀ ਕਹਿ ਰਹੇ ਨੇ ਭਾਈ ਸਾਹਿਬ, ਤੁਸੀਂ ਮੇਰੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਕੋਸ਼ਿਸ਼ ਨਹੀਂ ਜੀ, ਮੈਂ ਤਾਂ ਬੇਇੱਜ਼ਤੀ ਕਰ ਹੀ ਰਿਹਾ। ਬੇਇੱਜ਼ਤੀ ਤੇਰੀ ਉਦੋਂ ਬੜੀ ਹੋ ਗਈ ਸੀਗੀ ਜਦੋਂ ਤੂੰ ਨਕਲੀ ਲਾਟਰੀ ਛਾਪਦਾ ਹੋਇਆ ਫੜਿਆ ਗਿਆ ਸੀਗਾ। ਉਹ ਯਾਦ ਨਹੀਂ, ਉਦੋਂ ਤੇਰੀ ਜ਼ਮਾਨਤ ਮੈਂ ਹੀ ਤਾਂ ਕਰਾਈ ਸੀ। ਮੀਨਸ ਤੁਸੀਂ ਦੋਵੇਂ ਇੱਕ ਦੂਸਰੇ ਨੂੰ ਜਾਣਦੇ ਹੋ? ਦੇਖੋ ਜੀ, ਤੁਹਾਡੇ ਜੀਜਾ ਜੀ ਨੂੰ ਕੋਈ ਗਲਤ ਫੈਮਿਲੀ ਹੋ ਗਈ ਹੈ। ਮੇਰੀ 2 ਕਰੋੜ ਦੀ ਲਾਟਰੀ ਨਿਕਲੀ ਜ਼ਰੂਰ ਸੀ, ਪਰ ਮੈਂ ਕਿਸੇ ਲਾਟਰੀ ਸਕੈਂਡਲ 'ਚ ਫੜਿਆ ਨਹੀਂ ਗਿਆ। ਉਹ ਲਾਟਰੀ ਕਿਸੇ ਗਰੀਬ ਆਦਮੀ ਦੀ ਨਿਕਲੀ ਸੀ, ਤੁਸੀਂ ਉਹ ਤੋਂ ਬਲੈਕ 'ਚ ਲਾਟਰੀ ਖਰੀਦੀ ਸੀ ਆਪਣੀ ਬਲੈਕ ਮਨੀ ਵਾਈਟ ਕਰਨ ਲਈ। ਜਿਸ ਘਰ ਵਿੱਚ ਇਹੋ ਜਿਹਾ ਜੀਜਾ ਹੋਏ, ਅਸੀਂ ਉੱਥੇ ਰਿਸ਼ਤਾ ਹੀ ਨਹੀਂ ਕਰਨਾ। ਇਹ ਰਿਸ਼ਤਾ ਕਰਨ ਲੱਗਿਆਂ ਤਾਂ ਵੈਸੇ 4 ਘਰੀ ਮੈਨੂੰ ਵੀ ਸੋਚਣਾ ਪੈਣਾ। 4 ਵਾਰ ਸੋਚਣ ਦੀ ਲੋੜ ਹੀ ਕੀ ਹੈ, ਸਿਰਫ 2 ਵਾਰ ਸੋਚੋ, ਉਹਨੂੰ 2 ਨਾਲ ਗੁਣਾ ਕਰ ਦਿਓ। ਪਰ ਜੋ ਮਰਜ਼ੀ ਸੋਚਿਓ ਜੀ, ਪਰ ਸੋਚੋ ਠੰਡੇ ਦਿਮਾਗ ਨਾਲ। ਆ ਠੰਡੇ ਪਕੌੜੇ ਤੇ ਠੰਡਾ ਕੋਲਡ ਡਰਿੰਕ ਪੀ ਕੇ ਸਾਡੇ ਫ੍ਰਿਜ 'ਚ ਬੜੀ ਦੇਰ ਬਾਅਦ ਬਰਫ਼ ਜੰਮੀ ਹੈ। ਸਾਡੇ ਹੈਰੀ ਪੁੱਤਰ ਨੂੰ ਬੁਲਾਓ ਤੁਸੀਂ, ਸਾਨੂੰ ਦੇਰ ਹੋ ਰਹੀ ਹੈ। ਹਾਂ ਜਲਦੀ ਕਰ ਲਓ ਜੀ, ਇਹਨਾਂ ਨੂੰ ਘਰ ਪੁਲਿਸ ਡਿਗਰੀ ਹੋਣੀ। ਕੱਲ੍ਹ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ, ਇੱਕ ਦੂਜੇ ਨੂੰ ਪਸੰਦ ਵੀ ਕਰਦੇ ਹਾਂ, ਤੇ ਫਿਰ ਤੂੰ ਆਪਣੇ ਡੈਡ ਨੂੰ ਸਿੱਧਾ ਸਿੱਧਾ ਕਹਿ ਕਿਉਂ ਨਹੀਂ ਦਿੱਤਾ ਕਿ ਮੈਨੂੰ ਹਰਪ੍ਰੀਤ ਪਸੰਦ ਹੈ? ਮੈਂ ਹਜੇ ਮੰਮੀ ਡੈਡੀ ਨੂੰ ਦੱਸਣ ਹੀ ਵਾਲੀ ਸੀ ਕਿ ਅਚਾਨਕ ਮੰਮੀ ਨੇ ਮੈਨੂੰ ਤੇਰੀ ਤਸਵੀਰ ਦਿਖਾਈ ਤੇ ਕਹਿਣ ਲੱਗੀ ਇਹ ਮੁੰਡਾ ਤੈਨੂੰ ਪਸੰਦ ਹੈ। ਮੈਂ ਸੋਚਿਆ ਅਸੀਂ ਤਾਂ ਫੜੇ ਗਏ। ਟਿੰਮੀ, ਜਦੋਂ ਮੇਰੇ ਘਰਦਿਆਂ ਨੇ ਤੇਰੇ ਡੈਡ ਦਾ ਨਾਮ ਦੱਸਿਆ ਨਾ, ਤੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਹਰਪ੍ਰੀਤ ਇਹ ਤਾਂ ਤੇਰੀ ਲਾਟਰੀ ਲੱਗ ਗਈ। ਤੁਹਾਡੇ ਘਰੇ ਲਾਟਰੀਆਂ ਬਹੁਤ ਲੱਗਦੀਆਂ ਨੇ। ਫਿਰ ਮੈਂ ਸੋਚਿਆ ਕਿ ਚਲੋ ਟਿੰਮੀ ਦੇ ਘਰ ਜਾ ਕੇ ਟਿੰਮੀ ਨੂੰ ਸਰਪ੍ਰਾਈਜ਼ ਦੇਣੇ ਆ। ਕਿਉਂ, ਕੈਸਾ ਲੱਗਾ ਸਰਪ੍ਰਾਈਜ਼? ਬਹੁਤ ਵਧੀਆ ਸੀ। ਤੇ ਚੱਲ ਫਿਰ ਆਪਾਂ ਦੋਵੇਂ ਮਿਲ ਕੇ ਆਪਣੇ ਪੇਰੈਂਟਸ ਨੂੰ ਸਰਪ੍ਰਾਈਜ਼ ਦਿੰਨੇ ਆ। ਚੱਲ। ਤੁਸੀਂ ਕੁਝ ਖਾਧਾ ਤੇ ਹੈ ਨਹੀਂ? ਬਸ ਜੀ, ਸਾਨੂੰ ਭੁੱਖ ਨਹੀਂ। ਭੁੱਖ ਤਾਂ ਬਾਅਦ ਦੀ ਗੱਲ ਆ ਜੀ, ਪਹਿਲਾਂ ਡਿਜ਼ਰਵ ਤਾਂ ਕਰਨ। ਆਪਣੇ ਜੀਜੇ ਦਾ ਮੂੰਹ ਬੰਨੋ, ਐਵੇਂ ਆਪਾਂ ਤਵਾ ਜਾ ਬੋਲੀ ਜਾ ਰਹੇ ਹਾਂ। ਤੁਸੀਂ ਜਰਾ ਘੱਟ ਬੋਲੋ, ਬਣਿਆ ਬਣਾਇਆ ਰਿਸ਼ਤਾ ਨਾ ਵਿਗੜ ਜਾਵੇ। ਕਿਹੜੇ ਰਿਸ਼ਤੇ ਦੀ ਗੱਲ ਕਰ ਰਹੇ ਹੋ ਭੈਣ ਜੀ? ਕਿਹੜਾ ਬਣਿਆ ਬਣਾਇਆ ਰਿਸ਼ਤਾ? ਡੈਡ, ਸਾਡਾ ਰਿਸ਼ਤਾ ਤੇ ਵਾਕਈ ਬਣਿਆ ਬਣਾਇਆ। ਮੈਨੂੰ ਟਿੰਮੀ ਪਸੰਦ ਹੈ। ਦੋਨ ਛੱਡੇ ਨੂੰ ਤੇਰੇ ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਕੁੜੀ ਦਾ ਖਾਨਦਾਨ ਤਾਂ ਦੇਖ ਲੈਂਦਾ। ਲੈ, ਕੀ ਹੋਇਆ ਸਾਡੇ ਖਾਨਦਾਨ ਨੂੰ ਭਰਾ ਜੀ? ਬਿਨਾਂ ਦੰਦਾਂ ਵਾਲਾ ਕੁੱਤਾ ਰੱਖਿਆ ਤੁਸੀਂ ਤੇ ਵੱਢਣ ਵਾਲਾ ਜੀਜਾ। ਖਬਰਦਾਰ ਖਬਰਦਾਰ, ਜੇ ਸਾਡੇ ਕੁੱਤੇ ਬਾਰੇ ਕੋਈ ਲਫ਼ਜ਼ ਬੋਲਿਆ ਤੇ। ਓਏ ਲਾਟਰੀ ਮਾਸਟਰ, ਚੁੱਪ ਕਰਕੇ ਇੱਥੋਂ ਦੀ ਖਿਸਕ ਜਾ। ਪਿਛਲੀ ਵਾਰ ਤਾਂ ਤੇਰੀ ਜ਼ਮਾਨਤ ਹੋ ਗਈ ਸੀ ਨਾ, ਇਸ ਵਾਰ ਤੇਰੀ ਜ਼ਮਾਨਤ ਵੀ ਨਹੀਂ ਹੋਣੀ। ਅਸੀਂ ਵੀ ਆਖਰ ਸੋਸ਼ਲ ਵਰਕਰ ਹੁੰਨੇ ਆ। ਸਮਾਨ ਚੱਕ ਲਾਂ ਜੀ, ਗੱਲ ਬਣਦੀ ਲੱਗਦੀ ਨਹੀਂ। ਉਹ ਤੂੰ ਦਫਾ ਹੋ ਨੈਸ਼ ਜਾ, ਤੁਸੀਂ ਮੇਰੀ ਗੱਲ ਸੁਣੋ। ਖਬਰਦਾਰ ਇੱਕ ਲਫ਼ਜ਼ ਬੋਲਿਆ, ਹਰਪ੍ਰੀਤ ਨੂੰ ਸਾਡੀ ਟਿੰਮੀ ਪਸੰਦ ਹੈ, ਕਿਤੇ ਬਣਿਆ ਬਣਾਇਆ ਖੇਡ ਹੀ ਨਾ ਵਿਗੜ ਜਾਵੇ। ਕਿਹੜੀ ਖੇਡ ਦੀ ਗੱਲ ਕਰਦੇ ਹੋ ਭੈਣ ਜੀ? ਹਰਪ੍ਰੀਤ, ਕੁੜੀ ਦਾ ਹੱਥ ਛੱਡ ਦੇ। ਡੈਡ, ਮੈਂ ਤੁਹਾਨੂੰ ਦੱਸ ਦਿਆਂ, ਮੈਂ ਟਿੰਮੀ ਤੋਂ ਬਗੈਰ ਇੱਕ ਪਲ ਨਹੀਂ ਰਹਿ ਸਕਦਾ, ਮੈਂ ਜਾਨ ਦੇ ਦੇਣੀ ਜੇ। ਰਾਹ 'ਚ ਨਹਿਰ ਆਉਂਦੀ ਹੈ, ਉੱਥੇ ਛਾਲ ਮਾਰ ਕੇ ਚਾਹ ਪੂਰਾ ਕਰ ਲਈ, ਆ ਗਿਆ ਵੱਡਾ ਲੈਲਾ। ਡੈਡ, ਲੈਲਾ ਨਹੀਂ ਮਜਨੂ ਹੁੰਦਾ। ਉਹ ਮੈਨੂੰ ਪਤਾ ਹੈ, ਪਤਾ ਹੈ। ਤੂੰ ਚੱਲ ਨਿਕਲਦੀ ਕਰੋ, ਹਟੋ ਜੀ ਪਿੱਛੇ। ਟਿੰਮੀ, ਚੱਲ ਚੱਲ ਪੁੱਤਰ, ਚੱਲ ਚੱਲ। ਚਲੋ ਗਏ ਤਾਂ ਗਏ, ਫਿਰ ਹੁਣ ਮੇਰੇ ਖਿਆਲ ਆਪਾਂ ਵੀ ਹੁਣ ਚੱਲੀਏ, ਹੈ ਨਾ, ਦੇਰ ਹੋ ਰਹੀ ਹੈ। ਅਤੇ ਦੇਖੋ ਜੀ, ਅਗਰ ਦੁਬਾਰਾ ਕਦੀ ਰਿਸ਼ਤੇ ਦੇ ਮਾਮਲੇ 'ਚ ਕੋਈ ਸਲਾਹ ਦੀ ਲੋੜ ਪਈ ਨਾ, ਤਾਂ ਸਾਨੂੰ ਦੱਸ ਦਿਓ ਫਿਰ ਟਾਈਮ ਸਿਰ, ਹੈਂ। ਚੱਲ ਫਿਰ, ਹੈਂ, ਚੱਲੀਏ, ਹੋ ਗਿਆ ਕੰਮ। ਤੁਹਾਡੇ ਸਸਪੈਂਸ਼ਨ ਵਾਲੇ ਕੇਸ ਵਾਲੀ ਫਾਈਲ ਅੰਦਰ ਭੇਜੀ ਹੋਈ ਹੈ, ਸਾਹਿਬ ਦੇ ਟੇਬਲ 'ਤੇ ਪਈ ਹੈ, ਪਰ ਅੱਜ ਜਰਾ ਨਾ ਸਾਹਿਬ ਦਾ ਮੂਡ ਖਰਾਬ ਹੈ। ਉਹ ਮਹਾਰਾਜ, ਮੂਡ ਦੀ ਕੀ ਗੱਲ ਹੈ, ਮੂਡ ਠੀਕ ਕਰ ਦਿੰਦੇ ਹਾਂ, ਜੀਜੇ ਤੋਂ ਫੋਨ ਕਰਾਇਆ। ਜੀਜਾ ਜੀ ਨਾਲ ਵੀ ਸਵੇਰ ਦੀ 2 ਵਾਰ ਝੜਪ ਹੋ ਚੁੱਕੀ ਹੈ, ਮੂਡ ਖਰਾਬ ਹੈ ਬਈ। ਸਿਰਫ ਕਵਿਤਾਵਾਂ ਲਿਖ ਰਹੇ ਨੇ, ਸਪੈਸ਼ਲ ਇੰਸਟਰਕਸ਼ਨਸ ਨੇ, ਨੋ ਵਿਜ਼ਟਰਸ, ਨੋ ਫਾਈਲ। ਉਹ ਮਹਾਰਾਜ, ਮੈਂ ਤਾਂ ਉਹਨਾਂ ਦਾ ਖਾਸ ਬੰਦਾ ਹੈ, ਮੈਨੂੰ ਥੋੜੀ ਮਨਾ ਕਰਨਗੇ। ਬਾਬਾ ਠੀਕ ਹੈ, ਜਾਣਾ ਤਾਂ ਚਲੇ ਜਾਓ, ਪਰ ਜੇ ਮੈਨੂੰ ਪੁੱਛਿਆ ਤਾਂ ਮੈਨੂੰ ਕਹਿਣਾ ਪੈਣਾ
ਥੁੱਕ ਕੇ ਚਟਿਆ ਵੀ ਜਾ ਸਕਦਾ ਹੈ, ਅਫਸਰ ਪੱਟਿਆ ਵੀ ਜਾ ਸਕਦਾ। ਕਿਆ ਲਾਈਨ ਲਿਖੀ ਹੈ ਸਰ, ਕਿ ਥੁੱਕ ਕੇ ਚਟਿਆ ਵੀ ਜਾ ਸਕਦਾ ਹੈ, ਅਫਸਰ ਪੱਟਿਆ ਵੀ ਜਾ ਸਕਦਾ ਹੈ। ਜਸਟ ਕੰਪਲੀਟਡ ਸਰ, ਮੇਰਾ ਸਸਪੈਂਸ਼ਨ ਦਾ ਕੇਸ ਤੁਹਾਡੇ ਕੋਲ ਹੈ, ਜੇ ਤੁਸੀਂ ਮੈਨੂੰ ਬਹਾਲ ਕਰਦੇ ਹੋ ਤੇ ਇਹ ਤਾਂ ਤੁਹਾਡੇ ਲਈ ਥੁੱਕ ਕੇ ਚੱਟਣ ਵਾਲੀ ਗੱਲ ਹੋ ਗਈ ਨਾ। ਅੰਦਰ ਕਿਸ ਤਰ੍ਹਾਂ ਆਏ ਤੁਸੀਂ, ਕਿਹਨੂੰ ਪੁੱਛ ਕੇ ਅੰਦਰ ਆਏ? ਸਰ ਮੈਂ ਤਾਂ ਤੁਹਾਡੀਆਂ ਕਵਿਤਾਵਾਂ ਸੁਣ ਕੇ ਅੰਦਰ ਆ ਗਿਆ ਸਰ, ਮੈਂ ਤਾਂ ਤੁਹਾਡਾ ਫੈਨ ਹਾਂ। ਬੈਠੋ ਨਾ ਬੇਟੇ, ਇੱਧਰ ਕਿਤੇ ਚੇਅਰ ਘੁਮਾ ਲਓ, ਇੱਧਰ। ਹਾਂਜੀ ਹਾਂਜੀ, ਇਹਨਾਂ ਚੇਅਰ ਇੱਧਰ ਘੁਮਾ ਲਓ, ਇੱਧਰ ਨਜ਼ਦੀਕ ਆ ਜਾਓ ਸਰ। ਮੈਨੂੰ ਨਹੀਂ ਸੀ ਪਤਾ ਬੇਟੇ ਕਿ ਤੁਸੀਂ ਆਰਟ ਲਵਰ ਵੀ ਹੋ, ਆਈ ਨੈਵਰ ਨਿਊ ਕਿ ਤੁਹਾਡਾ ਸਾਹਿਤ ਨਾਲ ਇੰਨਾ ਪ੍ਰੇਮ ਹੈ। ਸਾਡੇ ਖਾਨਦਾਨ ਦਾ ਤੇ ਲਿਟਰੇਚਰ ਨਾਲ ਬਹੁਤ ਗਹਿਰਾ ਸੰਬੰਧ। ਮੀਨਸ ਤੁਸੀਂ ਬੁੱਲੇ ਸ਼ਾਹ ਦੀ ਫੈਮਿਲੀ 'ਚੋਂ? ਨਹੀਂ ਸਰ, ਬੁੱਲੇ ਸ਼ਾਹ ਦੀ ਫੈਮਿਲੀ ਨਹੀਂ, ਅਸੀਂ ਭੁੱਲੇ ਸ਼ਾਹ ਦੀ ਫੈਮਿਲੀ 'ਚੋਂ। ਦਰਅਸਲ ਸਾਡੇ ਚਾਚਾ ਜੀ ਬਹੁਤ ਵੱਡੇ ਪਬਲਿਸ਼ਰ ਨੇ ਸਰ। ਇਹ ਬੇਟੇ ਸਿਰਫ ਮਤਲਬ ਸਿਹਰੇ ਸਿੱਖਿਆ ਹੀ ਛਾਪਦੇ ਆ ਕਿ ਕਵਿਤਾਵਾਂ ਵੀ ਛਾਪ ਦਿੰਦੇ ਆ? ਹੈਲੋ ਸਰ, ਕੀ ਗੱਲ ਕਰਦੇ ਹੋ, ਕਹੋ ਤੇ ਤੁਹਾਡੀ ਹਾਰਟ ਬਾਉਂਡ ਕਿਤਾਬ 'ਚ ਪਵਾ ਦਈਏ। ਬੁੱਲੇ ਸ਼ਾਹ ਉਹਨਾਂ ਨੂੰ ਵੀ ਫਿਰ ਮਿਲਣਾ ਪੈਣਾ ਹੈ। ਸਰ ਮੇਰੀ ਸਸਪੈਂਸ਼ਨ ਜ਼ਰਾ ਹੋ ਜਾਏਗਾ, ਕੁਛ ਤੁਹਾਨੂੰ ਦੱਸਿਆ ਨਾ ਕਿ ਮੈਂ ਸੋਰਟ ਆਊਟ ਕਰਾਂਗਾ, ਮੇਰੇ ਕੋਲ ਇਹ ਕੇਸ ਸਰ। ਸਰ ਜੀਜਾ ਜੀ ਨੂੰ ਕਹਿਣ ਦੀ ਲੋੜ ਤਾਂ ਨਹੀਂ? ਰੱਬ ਦਾ ਵਾਸਤਾ, ਉਹਨਾਂ ਦਾ ਨਾਮ ਨਾ ਲਓ, ਮੈਂ ਆਪੇ ਕਰਾਂਗਾ ਕੁਛ ਨਾ ਕੁਛ। ਉੱਠੋ ਜਾਓ ਹੁਣ, ਬਸ ਮੁੱਕ ਗਈਆਂ ਕਵਿਤਾਵਾਂ। ਹੈਲੋ, ਇਸ ਵਕਤ ਪਰੌਂਠੇ ਖਾਣ ਦਾ ਟਾਈਮ ਹੈ? ਹਾਂਜੀ, ਰਾਤ ਨੂੰ 1:30 ਵਜੇ ਘਰ ਆਉਣ ਦਾ ਟਾਈਮ ਹੈਗਾ। ਜੇ 2-4 ਘੰਟੇ ਹੋਰ ਲੇਟ ਆਉਂਦੇ ਨਾ ਤੇ ਨਾਸ਼ਤੇ ਦਾ ਟਾਈਮ ਹੋ ਜਾਣਾ ਸੀਗਾ। ਤੇ ਰੋਟੀ ਦਿਓ, ਨਾਲੇ ਟਿਚਰਾਂ ਕਰਨ ਦੀ ਆਦਤ ਨਹੀਂ ਜਾਂਦੀ। ਉਸ ਦਿਨ ਵੀ ਤੁਸੀਂ ਭਜਨ ਸਿੰਘ ਨੂੰ ਜੇ ਟਿਚਰਾਂ ਨਾ ਕਰਦੇ ਨਾ ਤੇ ਟਿੰਮੀ ਦਾ ਰਿਸ਼ਤਾ ਹੋ ਕੇ ਰਹਿਣਾ ਸੀਗਾ। ਉਹ ਮੇਰੇ ਪੱਗ ਨੂੰ ਹੱਥ ਪਾਈ ਜਾਣ, ਉਹਦਾ ਤੁਹਾਨੂੰ ਕੋਈ ਫਿਕਰ ਹੀ ਨਹੀਂ ਹੈ? ਘਰ ਆਏ ਮਹਿਮਾਨ ਨੂੰ ਲਾਟਰੀ ਮਾਸਟਰ ਕਹਿ ਕੇ ਚਿੜਾਈ ਜਾਣਾ, ਇਹ ਕਿਹੜੀ ਅਕਲ ਵਾਲੀ ਗੱਲ ਹੈ? ਕਦੀ ਉਹ ਵਿਆਹਣਗੇ ਆਪਣਾ ਮੁੰਡਾ ਸਾਡੀ ਟਿੰਮੀ ਨਾਲ? ਨਮਨ, ਤੂੰ ਇਹ ਦੱਸ ਕਿ ਜਿਹੜੇ ਤੇਰੇ ਭਰਾ ਤੇ ਭਰਜਾਈ ਹੈ, ਉਹਨਾਂ ਨੂੰ ਉਹ ਲਾਟਰੀ ਵਾਲੀ ਫੈਮਿਲੀ ਪਸੰਦ ਹੈ? ਤੁਸੀਂ ਫੈਮਿਲੀ ਨੂੰ ਛੱਡੋ, ਤੁਸੀਂ ਇਹ ਦੇਖੋ ਕਿ ਮੁੰਡਾ ਕਿੰਨਾ ਵਧੀਆ, ਇੰਨਾ ਵੈਲ ਐਜੂਕੇਟਿਡ, IAS ਪਾਸ ਹੈ, ਕੱਲ ਉਹਨੇ DC ਲੱਗ ਜਾਣਾ। DC ਲਵਾ ਕੇ ਮੇਰੇ ਤੇ ਰੋਹ ਪਾਉਣਾ ਚਾਹੁੰਦੇ ਤੁਸੀਂ? ਰੋਹ ਨਹੀਂ, ਤੁਹਾਡੀ ਇੱਜ਼ਤ ਵਧਾਉਣਾ ਚਾਹੁੰਦੇ ਆ। ਦੇਖੋ, ਤੁਹਾਡਾ ਸਾਲਾ ਕਮਿਸ਼ਨਰ, ਐਕਸਾਈਜ਼ ਦਾ ਸਾਰਾ ਮਹਿਕਮਾ ਉਹਦੇ ਅੰਡਰ ਹੈ ਤੇ ਅੱਗਿਓਂ ਉਹਦਾ ਜਵਾਈ DC, ਸੋਚੋ ਕਿੰਨੀ ਤੁਹਾਡੀ ਟੌਰ ਹੋਏਗੀ। ਹੈ ਉਹ ਟੌਰ ਸਾਡੀ ਵੈਸੇ ਬੜੀ ਆ ਬਾਈ, ਸੋਸ਼ਲ ਵਰਕਰ ਹੁੰਨੇ ਆ ਅਸੀਂ। ਮੈਨੂੰ ਕੁਛ ਨਹੀਂ ਪਤਾ, ਤੁਸੀਂ ਭਜਨ ਸਿੰਘ ਕੋਲ ਜਾ ਕੇ ਮਾਫੀ ਮੰਗੋਗੇ। ਮੈਂ ਮਾਫੀ ਮੰਗਾਂਗਾ, ਅਸੀਂ ਦਿਨ 'ਚ 36 ਆਦਮੀਆਂ ਕੋਲੋਂ ਮਾਫੀ ਮੰਗਾਈ ਦੀ ਆ, ਸੋਸ਼ਲ ਵਰਕਰ ਹੁੰਦੇ ਹਾਂ ਬਈ। ਉਹ ਮੇਰੇ ਤੋਂ ਵੀ ਡੇਟ ਆਉਣ ਵਾਲਾ ਕਿਹੜਾ ਹੋ ਗਿਆ ਬਈ? ਅੱਧੀ ਰਾਤ ਤੱਕ ਮੈਂ ਪੜ੍ਹਦੀ ਵਾ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ, ਹੋਈ ਬੋਲ ਕੋਈ ਸੁਣਨਾ ਲਵੇ ਨੀ ਬਿੱਲ ਮੈਨੂੰ ਵੀ ਹੋ ਬਿਮਾਰੀ। ਅੱਧੀ ਰਾਤ ਤੱਕ ਮੈਂ ਜੀਜਾ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਅੱਧੀ ਰਾਤ ਨੂੰ ਕਿਵੇਂ ਅਚਾਨਕ? ਜੀਜਾ ਫੁੱਫੜ ਦੇ ਭੂਆ ਕਿਸੇ ਵੇਲੇ ਵੀ ਖੜਕਾ ਸਕਦੇ ਆ ਬੂਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਅਜੇ ਕੀ ਗੱਲ ਕਰ ਰਹੇ? ਤੁਹਾਡਾ ਆਪਣਾ ਘਰ ਆ, ਆਓ ਜੀ, ਵੈਲਕਮ। ਜੀਜਾ ਜੀ, ਇੰਨੀ ਸੋਹਣੀ ਸ਼ਕਲ ਤੇ ਇਹ ਕੀ ਹੁਲੀਆ ਬਣਾਇਆ ਹੈ? ਓਏ ਸਾਲੇ ਹਾਰ ਜੀ, ਇੱਕ ਫੋਕ ਸਿੰਗਰ ਨੂੰ ਹਿੱਟ ਹੋਣ ਲਈ ਪੌਪ ਸਿੰਗਰ ਬਣਨਾ ਹੀ ਪੈਂਦਾ, ਤੇ ਇੱਕ ਪੌਪ ਸਿੰਗਰ ਨੂੰ ਹਿੱਟ ਹੋਣ ਲਈ ਇਹ ਚੰਗੀ ਭਲੀ ਬੂਥੀ ਦਾ ਹੁਲੀਆ ਵਿਗਾੜਨਾ ਹੀ ਪੈਂਦਾ। ਪਰ ਇਸ ਵਿਗੜੇ ਹੋਏ ਹੁਲੀਏ ਨਾਲ ਅੱਧੀ ਰਾਤ ਨੂੰ ਕਿਸੇ ਦੇ ਘਰ ਜਾਂਦਾ ਹੋਇਆ ਬੰਦਾ ਚੰਗਾ ਲੱਗਦਾ? ਕਿਸੇ ਦਾ ਘਰ? ਓਏ ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ, ਭਲਾ ਅੱਜ ਤੱਕ ਕੋਈ ਬਿਨਾਂ ਕਿਸੇ ਕੰਮ ਦੇ ਅੱਧੀ ਰਾਤ ਨੂੰ ਕਿਸੇ ਦੇ ਘਰੇ ਗਿਆ? ਨਹੀਂ ਨਹੀਂ, ਤੁਸੀਂ ਤਾਂ ਆਪਣੇ ਘਰ ਆਏ ਹੋ ਜੀ, ਮੇਰਾ ਮਤਲਬ ਕੰਮ ਦੱਸੋ। ਕੰਮ ਇਹ ਆ ਕਿ ਤੁਹਾਡੇ ਗੁਆਂਢ ਵਿੱਚ ਬਾਜਵਿਆਂ ਦੇ ਮੁੰਡੇ ਦਾ ਅੱਜ ਵਿਆਹ ਸੀ ਤੇ ਉੱਥੇ ਸਾਡਾ ਆਰਕੈਸਟਰਾ ਬੁੱਕ ਸੀ, ਅਸੀਂ ਹੋ ਗਏ 4 ਘੰਟੇ ਲੇਟ। ਜੇ ਹੁਣ ਗਏ ਤੇ ਛਿੱਤਰ ਫੇਰਨਗੇ, 20,000 ਐਡਵਾਂਸ ਵੀ ਫੜਿਆ ਹੋਇਆ। ਫੇਰ ਕੀ, 20,000 ਵਾਪਸ ਕਰਕੇ ਆਓ ਤੇ ਸਾਡੇ ਬਿਹਾਫ ਤੇ ਉਹਨਾਂ ਕੋਲੋਂ ਮਾਫੀ ਮੰਗ ਕੇ ਆਓ ਕਿ ਭੱਲਾ ਸਾਹਿਬ ਜਾ ਨਹੀਂ ਸਕਦੇ। ਪਰ ਜੀਜਾ ਜੀ, ਉੱਥੇ ਤਾਂ ਹੁਣ ਸਾਰਾ ਪ੍ਰੋਗਰਾਮ ਖਰਾਬ ਹੋ ਚੁੱਕਾ ਹੋਣਾ। ਨਾ ਤੂੰ ਆਪਣੇ ਜੀਜੇ ਵੱਲ ਦਾ ਕਿ ਤੀਜੇ ਵੱਲ ਦਾ, ਜਾਓ ਸ਼ਾਬਾਸ਼, ਮਾਫੀ ਮੰਗ ਕੇ ਆਓ। ਮੈਂ ਮਾਫੀ ਮੰਗ ਕੇ ਆਵਾਂ? ਜੀ ਜੀ, ਇਹ ਕਿੱਥੇ ਮਾਫੀ ਮੰਗਣਗੇ, ਇੱਥੇ 36 ਬੰਦਿਆਂ ਕੋਲੋਂ ਆਪ ਮਾਫੀ ਮੰਗਵਾਉਂਦੇ ਨੇ ਰੋਜ਼। ਨਹੀਂ ਨਹੀਂ, ਮੇਰੇ ਕਹਿਣ ਦਾ ਸਿਰਫ ਇੰਨਾ ਹੀ ਮਤਲਬ ਸੀਗਾ, ਜੇ ਮੈਂ ਉੱਥੇ ਚਲਾ ਗਿਆ, ਉਹਨਾਂ ਨੇ ਬਿਨਾਂ ਗੱਲ ਸੁਣਿਆ ਹੀ ਮੇਰੀ ਲੱਤ ਤੋੜਤੀ, ਮੇਰੀ ਇੱਜ਼ਤ ਤਾਂ ਮਿੱਟੀ 'ਚ ਮਿਲ ਜਾਏਗੀ। ਸ਼ਾਬਾਸ਼, ਜੇ ਤੇਰੀ ਲੱਤ ਟੁੱਟ ਗਈ ਤੇ ਤੇਰੀ ਇੱਜ਼ਤ ਮਿੱਟੀ 'ਚ ਰੁੱਲ ਜੂ, ਜੇ ਤੇਰੇ ਮਹੱਲੇ 'ਚ ਤੇਰੇ ਜੀਜੇ ਦੀ ਲੱਤ ਤੋੜਤੀ ਫਿਰ ਤੇਰੀ ਇੱਜ਼ਤ ਵੱਜੂ। ਫਿਰ ਮੇਰੇ ਲਈ ਕੀ ਹੁਕਮ ਹੈ? ਜਾਓ ਸ਼ਾਬਾਸ਼, ਮਾਫੀ ਮੰਗ ਕੇ ਆਓ। ਚਲ ਠੀਕ ਹੈ, ਮੈਂ ਜਾਣਾ, ਤੂੰ ਇੱਦਾਂ ਕਰ, ਇਹਨਾਂ ਵਾਸਤੇ ਨਾ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ। ਇਹ ਟਾਈਮ ਕੋਈ ਚਾਹ ਪਾਣੀ ਦਾ? ਜੀਜਾ ਜੀ, ਕਿਉਂ ਫਿਕਰ ਕਰਦੇ ਹੋ, ਮੈਂ ਦਾਲ ਭਿੰਡੀਆਂ ਤੇ ਪਨੀਰ ਹੈ, ਮਿੰਟਾਂ 'ਚ ਬਣਾ ਦੇਣਾ ਤੁਹਾਡੇ ਲਈ। ਇਹ ਤਾਂ ਸਾਡੇ ਡਰਾਈਵਰ ਲਈ ਹੋ ਗਿਆ ਨਾ, ਸਾਡੇ ਲਈ? ਉਸਤਾਦ ਜੀ, ਨਾਲੇ ਅੱਜ ਤਾਂ ਐਤਵਾਰ ਹੈ। ਹਾਂ ਸੱਚ, ਐਤਵਾਰ ਨੂੰ ਤਾਂ ਅਸੀਂ ਵੈਜੀਟੇਰੀਅਨ ਖਾਣੇ ਨੂੰ ਹੱਥ ਤੱਕ ਨਹੀਂ ਲਾਉਂਦੇ। ਮੈਨੂੰ ਲੱਗਦਾ ਕਿ ਇਹਨਾਂ ਵਾਸਤੇ ਮੀਟ ਮੁਰਗੇ ਦਾ ਇੰਤਜ਼ਾਮ ਵੀ ਕਰਨਾ ਪਏਗਾ। ਚਲੋ ਕੋਈ ਗੱਲ ਨਹੀਂ, ਅੱਛਾ ਜੀ, 20,000 ਰੁਪਏ ਦਿਓ, ਮੈਂ ਜ਼ਰਾ ਮਾਫੀ ਮੰਗਾ ਵਾਂ। ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ, ਸਾਲੇ ਹਾਰ ਜੀ ਕੀ ਝਾਕਦੇ ਹੋ ਮੇਰੇ ਵੱਲ ਨੂੰ, 20,000 ਕੱਢੋ, ਤੁਹਾਨੂੰ ਕਹਿ ਰਹੇ ਨੇ।
ਜੇ ਤੁਹਾਡੇ ਕੋਲ ਨਹੀਂ ਤਾਂ ਆਸ ਗੁਆਂਢ ਤੋਂ ਮੰਗ ਲਓ, ਅਗਲੇ ਪ੍ਰੋਗਰਾਮ ਦੇ ਐਡਵਾਂਸ ਦੇ ਵਿੱਚ ਵਾਪਸ ਮੋੜ ਦਿਆਂਗੇ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਜੀਜੇ ਹੈ ਹਰ ਵਕਤ ਕੋਈ ਨਾ ਕੋਈ ਮੁਸੀਬਤ ਕਿਉਂ ਖੜੀ ਕਰੀ ਰੱਖਦੇ ਆ। ਆਓ ਪਾਓ ਜੇ, ਚਾਵਲ ਥੋੜੇ ਜਿਹੇ ਲਓ। ਪਾਓ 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 ਪਾਓ। ਮਾਫੀ ਮੰਗਣ ਨੂੰ ਤਾਂ 2 ਮਿੰਟ ਹੀ ਲੱਗੇ ਸੀਗੇ, ਬਾਕੀ ਅੱਧਾ ਘੰਟਾ ਹਸਪਤਾਲ ਚ ਪੱਟੀਆਂ ਕਰਾਉਣ ਨੂੰ ਲੱਗ ਗਿਆ। ਇਹਨਾਂ ਨੇ ਤੁਹਾਡੀ ਬੜੀ ਵੇਟ ਕੀਤੀ ਖਾਣੇ ਲਈ, ਤੁਸੀਂ ਆਏ ਨੀ ਨਾ, ਇਸ ਤੋਂ ਬਗੈਰ ਸ਼ੁਰੂ ਕਰਤੇ ਇਹਨਾਂ ਨੇ। ਜੁੱਤੀ ਦੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਲੈਂਦੇ ਆ। ਨਿੱਕੀ ਜੀ ਗੱਲ ਤੋਂ ਘਬਰਾਈਦਾ ਨਹੀਂ ਹੁੰਦਾ, ਬਹਿ ਕੇ ਖਾਣਾ ਖਾਓ। ਨਹੀਂ ਜੀ ਤੁਸੀਂ ਖਾਓ ਜੀ, ਮੈਂ ਤਾਂ ਹਸਪਤਾਲ ਦੇ ਵਿੱਚੋਂ 2 ਬੋਤਲਾਂ ਗੁਰੂਕੋਲ ਦੀਆਂ ਲਵਾ ਕੇ ਆਇਆ। ਟਿੰਮੀ ਤੂੰ ਹਾਲੇ ਤੱਕ ਇੱਥੇ ਬੈਠੀ ਹੈ, ਨੀਚੇ ਬ੍ਰੇਕਫਾਸਟ ਠੰਡਾ ਹੋ ਰਿਹਾ। ਮੈਨੂੰ ਭੁੱਖ ਨਹੀਂ ਹੈ, ਕੁੱਤੇ ਨੂੰ ਪਾ ਦਿਓ। ਜਿਸ ਤਰ੍ਹਾਂ ਦਾ 2 ਡਿਫਰੈਂਟ ਬ੍ਰੇਕਫਾਸਟ ਕਰਦੀ ਹੈ ਨਾ, ਫਰਾਈਡ ਐਗ ਦੇ ਉੱਤੇ ਆਈਸ ਕ੍ਰੀਮ, ਉਹ ਕੁੱਤਾ ਵੀ ਨਹੀਂ ਖਾਂਦਾ। ਮੰਮੀ ਮੈਂ ਕਹਿਤਾ ਨਾ ਮੈਨੂੰ ਭੁੱਖ ਨਹੀਂ ਆ, ਪਲੀਜ਼ ਤੁਸੀਂ ਮੈਨੂੰ ਇਕੱਲਾ ਛੱਡ ਦਿਓ। ਮੈਂ ਤੇਰੀ ਫੀਲਿੰਗਸ ਨੂੰ ਸਮਝਦੀ ਹਾਂ। ਅੱਛਾ ਮੈਂ ਪਾਪਾ ਨਾਲ ਗੱਲ ਕਰਾਂਗੀ, ਓਕੇ? ਜੇ ਪਾਪਾ ਨੇ ਹਰਪ੍ਰੀਤ ਲਈ ਮਨਾ ਕਰ ਦਿੱਤਾ ਨਾ, ਤਾਂ ਫਿਰ ਮੈਨੂੰ ਕੁਛ ਡਿਫਰੈਂਟ ਸੋਚਣਾ ਪਊ। ਤੇਰੇ ਪਾਪਾ ਮੰਨ ਜਾਣਗੇ, ਪਰ ਹਰਪ੍ਰੀਤ ਦੇ ਡੈਡੀ ਨੂੰ ਕੌਣ ਮਨਾਏਗਾ? ਉਹਦੇ ਵਾਸਤੇ ਕੁਛ ਡਿਫਰੈਂਟ ਸੋਚਣਾ ਪੈਣਾ। ਓ ਹੋ ਡੈਡ, ਤੁਸੀਂ ਕਦੋਂ ਤੱਕ ਆਪਣੀ ਝੂਠੀ ਆਕੜ ਪਿੱਛੇ ਸਾਨੂੰ ਟੌਰਚਰ ਕਰਦੇ ਰਹੋਗੇ? ਝੂਠੀ ਆਕੜ ਕਹਿੰਦਾ ਤੂੰ? ਓਏ ਉਹਨਾਂ ਨੇ ਸਾਨੂੰ ਘਰ ਬੁਲਾ ਕੇ ਬੇਇੱਜ਼ਤ ਕੀਤਾ। ਬੇਇੱਜ਼ਤੀ ਤਾਂ ਇਹਨਾਂ ਦੀ ਮਾਰਕੀਟ ਵਿੱਚ ਆਮ ਹੀ ਹੁੰਦੀ ਰਹਿੰਦੀ ਹੈ, ਪਰ ਇਸ ਤਰ੍ਹਾਂ ਘਰ ਬੁਲਾ ਕੇ ਕਿਸੇ ਨੇ ਪਹਿਲੀ ਵਾਰ ਅਪਮਾਨ ਕੀਤਾ। ਮੈਂ ਇਸ ਅਪਮਾਨ ਦਾ ਬਦਲਾ ਲਾਂਗਾ। ਡੈਡ ਬਦਲਾ ਬਾਅਦ ਦੇ ਵਿੱਚੋਂ ਲੈ ਲਈਓ, ਪਲੀਜ਼ ਪਹਿਲਾਂ ਸਾਡਾ ਵਿਆਹ ਹੋ ਲੈਂਦੇ ਹੋ। ਬਾਅਦ 'ਚ ਬਦਲਾ ਕਿਵੇਂ ਲਾਂਗਾ? ਫਿਰ ਤਾਂ ਤੂੰ ਜੋਰੂ ਦਾ ਗੁਲਾਮ ਬਣ ਜਾਣਾ ਜਿਵੇਂ ਮੈਂ ਬਣ ਗਿਆ। ਡੈਡ ਡੈਡ ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਕਿ ਸਿੱਧੂ ਸਾਹਿਬ ਬਹੁਤ ਹੀ ਚੰਗੇ ਬੰਦੇ ਹੈ। ਚੰਗੇ? ਜੇ ਇੰਨੇ ਹੀ ਚੰਗੇ ਹੁੰਦੇ ਤਾਂ ਘਰ ਮਾਫੀ ਮੰਗਣ ਨਾ ਆਉਂਦੇ। ਕਿਉਂ ਜੀ? ਅਸੀਂ ਮਾਫੀ ਮੰਗਣੀ ਆਏ ਹਾਂ ਜੀ। ਤੁਸੀਂ ਬਿਨਾਂ ਦਰਵਾਜ਼ਾ ਖੜਕਾਏ ਅੰਦਰ ਕਿਵੇਂ ਆ ਗਏ? ਨਹੀਂ ਦਰਅਸਲ ਦਰਵਾਜ਼ਾ ਅਸੀਂ ਖੜਕਾਉਣਾ ਚਾਹੁੰਦੇ ਸੀ, ਪਰ ਉਹ ਤੁਹਾਡੇ ਦਰਵਾਜ਼ਾ ਹੈ ਨਹੀਂ ਹੈ। ਮੈਨੂੰ ਲੱਗਦਾ ਦਰਵਾਜ਼ਾ ਚੋਰੀ ਹੋ ਗਿਆ ਤੁਹਾਡਾ। ਨਹੀਂ ਨਹੀਂ ਅਸੀਂ ਰਿਪੇਅਰ ਵਾਸਤੇ ਭੇਜਿਆ, ਜਦੋਂ ਅਸੀਂ ਖੜਕਾਉਂਦੇ ਸੀ ਨਾ ਉਹਦੇ ਵਿੱਚੋਂ ਆਵਾਜ਼ ਨਹੀਂ ਆਉਂਦੀ। ਤੇ ਫਿਰ ਤੁਸੀਂ ਦਰਵਾਜ਼ੇ ਤੇ ਘੰਟੀ ਕਿਉਂ ਨਹੀਂ ਲਵਾਉਂਦੇ? ਘੰਟੀ ਨਾਲ ਮੇਰੀ ਵਾਈਫ ਨੂੰ ਮਾਈਕਰੋਸਕੋਪ ਹੋ ਜਾਂਦਾ ਹੈ। ਮਾਈਕਰੋਸਕੋਪ ਨਹੀਂ ਹੁੰਦਾ, ਮਾਈਗ੍ਰੇਨ ਹੁੰਦੀ ਹੈ। ਓਹੋ, ਜਦੋਂ ਸਿਰ ਦੁਖਦਾ ਹੈ ਤਾਂ ਕੀ ਪਤਾ ਲੱਗਦਾ ਹੈ ਕਿ ਮਾਈਕਰੋਸਕੋਪ ਹੋ ਰਿਹਾ ਕਿ ਮਾਈਗ੍ਰੇਨ ਹੋ ਰਹੀ ਹੈ? ਬਸ ਸਿਰ ਫੜਦਾ ਸੀ। ਨਹੀਂ ਸਰਦਾਰ ਸਾਹਿਬ, ਮੈਨੂੰ ਲੱਗਦਾ ਗਲਤੀ ਕਰ ਗਏ ਤੁਸੀਂ। ਤੁਹਾਨੂੰ ਰਿਪੇਅਰਿੰਗ ਵਾਸਤੇ ਆਪਣਾ ਦਰਵਾਜ਼ਾ ਨਹੀਂ ਸੀ ਭੇਜਣਾ ਚਾਹੀਦਾ, ਤੁਹਾਨੂੰ ਆਪਣੀ ਵਾਈਫ ਰਿਪੇਅਰਿੰਗ ਵਾਸਤੇ ਭੇਜਣੀ ਚਾਹੀਦੀ ਸੀ। ਸਲਾਹ ਹੀ ਹੈ ਜੀ, ਤੁਸੀਂ ਮਾਫੀ ਮੰਗਣ ਆਏ ਹੋ ਕਿ ਟੈਕਨੀਕਲ ਸਲਾਹਾਂ ਦੇਣ ਆਏ ਹੋ? ਚਲੋ ਜੀ ਉਧਰ ਬੈਠ ਕੇ ਮਾਫੀ ਮੰਗੋ, ਬਹਿ ਕੇ ਤਸੱਲੀ ਨਾ ਮਾਫੀ ਮੰਗਦੇ ਆ। ਯੂ ਨੋ ਐਕਚੁਅਲੀ ਉਹਦਨ ਸਾਰੀ ਗਲਤੀ ਸਾਡੇ ਜੀਜਾ ਜੀ ਦੀ ਸੀ। ਚਲੋ ਜੀ, ਗਲਤੀ ਕਿਸੇ ਦੀ ਵੀ ਹੋਵੇ, ਤੁਸੀਂ ਗਲਤੀ ਮੰਨ ਲਈ ਹੈ, ਬਸ ਗੱਲ ਖਤਮ। ਇਹ ਤਾਂ ਭੈਣ ਜੀ ਰਿਸ਼ਤਾ ਹੀ ਇਹੋ ਜਿਹਾ, ਵਿਆਹ ਤੋਂ ਬਾਅਦ ਕੁੜੀ ਵਾਲਿਆਂ ਨੂੰ ਤਾਂ ਰੋਜ਼ ਹੀ ਮਾਫੀ ਮੰਗਣੀ ਹੀ ਪੈਂਦੀ ਹੈ। ਦੇਖੋ ਜੀ, ਇਹਨਾਂ ਨੇ ਮਾਫੀ ਮੰਗ ਲਈ, ਅਸੀਂ ਮਾਫੀ ਦੇ ਦਿੱਤੀ। 2.5 lakh di 2.5 lakh di 2.5 lakh di ho sala koti da, hoye hoye sala koti da te sale har 2.5 lakh di, sala koti da te sale har 2.5 lakh di। ਜਿੱਥੇ ਗਾਉਣ ਖੜ ਜੀਏ ਲੱਖ ਬੰਦਾ ਤਾਂ ਉਹੀ ਇਕੱਠਾ ਹੋ ਜਾਂਦਾ ਸਾਡੀ ਸ਼ਾਨ ਚ। ਕਿੰਨੇ ਵਿਹਲੇ ਲੋਕ ਹੈ, ਮੇਰਾ ਮਤਲਬ ਕਿੰਨੇ ਕਦਰਦਾਨ ਹੈ ਤੁਹਾਡੇ, ਜਿਹੜੇ ਆਪਣਾ ਵੇਲ ਕੱਢ ਕੇ ਤੁਹਾਨੂੰ ਸੁਣਨ ਆਉਂਦੇ ਆ। ਠੀਕ ਹੈ ਠੀਕ ਹੈ, ਕੰਮ ਦੀ ਗੱਲ ਨੋਟ ਕਰੋ, ਕੱਲ ਨੂੰ ਮੋਹਾਲੀ ਕਲੱਬ ਦੇ ਵਿੱਚ ਸਾਡਾ ਪ੍ਰੋਗਰਾਮ ਆ, ਤੇ ਉੱਥੇ 4-5 ਹਜ਼ਾਰ ਬੰਦਾ ਤੈਅ ਇਕੱਠਾ ਕਰਨਾ ਸੀਟੀਆਂ ਤੇ ਤਾੜੀਆਂ ਮਾਰਨ ਲਈ। ਉਹ ਮੈਂ ਕਿਹਾ ਜੀਜਾ ਜੀ, ਤੁਹਾਡਾ ਤਾਂ ਨਾਂ ਸੁਣਦਾ ਇੰਨੇ ਬੰਦੇ ਇਕੱਠੇ ਹੋ ਜਾਂਦੇ ਆ, ਮੈਨੂੰ ਬੰਦੇ ਇਕੱਠੇ ਕਰਨ ਦੀ ਕੀ ਲੋੜ ਹੈ? ਉਹ ਤਾਂ ਠੀਕ ਹੈ, ਪਰ ਉੱਥੇ ਹੋਰ ਵੀ ਕਈ ਛੋਟੇ ਮੋਟੇ ਕਲਾਕਾਰ ਆ ਰਹੇ ਆ, ਜਿਵੇਂ ਗੁਰਦਾਸ ਮਾਨ, ਦਲੇਰ ਮਹਿੰਦੀ, ਹਰਭਜਨ ਮਾਨ ਵਗੈਰਾ ਵਗੈਰਾ, ਪਰ ਮੈਂ ਚਾਹੁੰਦਾ ਕਿ ਐਕਸਕਲੂਸਿਵ 4-5 ਹਜ਼ਾਰ ਬੰਦਾ ਸਿਰਫ ਮੇਰੇ ਗੀਤਾਂ ਦੇ ਤਾੜੀਆਂ ਤੇ ਸੀਟੀਆਂ ਮਾਰੇ। ਪਰ ਇਹਦੇ 'ਚ ਮੈਂ ਕੀ ਕਰ ਸਕਦਾ?
ਜੁੱਤੀ ਤੰਗ ਤੇ ਜਮਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਲੈਂਦੇ ਆ। ਇਹ ਵੀ ਗੱਲ ਹੁਣ ਮੈਨੂੰ ਸਮਝਾਉਣੀ ਪਊ, ਤੂੰ ਕੀ ਕਰਨਾ? ਓਏ ਸੋਸ਼ਲ ਵਰਕਰ ਆ, ਇੰਨੇ ਤਾਂ ਤੇਰੇ ਲਿੰਕ ਹੋਣੇ ਆ ਭੀੜ ਇਕੱਠੇ ਕਰਨ ਵਾਲੇ ਠੇਕੇਦਾਰਾਂ ਨਾਲ। ਜਸਪਾਲ ਜੀ, ਤੁਸੀਂ ਮੱਖਣ ਸਿੰਘ ਨੂੰ ਕਿਉਂ ਨਹੀਂ ਕੰਟੈਕਟ ਕਰਦੇ ਜਿਹੜੇ ਜਲਸੇ ਤੇ ਰੈਲੀਆਂ ਨੂੰ ਕਰਾਊਡ ਸਪਲਾਈ ਕਰਦਾ? ਮੱਖਣ ਸਿੰਘ, ਉਹਦੇ ਨਾਲ ਮੇਰੇ ਰਿਲੇਸ਼ਨ ਠੀਕ ਨਹੀਂ ਹੈਗੇ। ਜੇ ਨਹੀਂ ਰਿਲੇਸ਼ਨ ਠੀਕ ਤੇ ਠੀਕ ਕਰੋ, ਨਹੀਂ ਫਿਰ ਸਾਡੇ ਨਾਲ ਖਰਾਬ ਹੋ ਜਾਣਗੇ। 2.5 lakh ਟਿੰਮੀ, ਤੇਰੇ ਵਾਸਤੇ ਆਈਸਕ੍ਰੀਮ। ਮੈਂ ਨਹੀਂ ਖਾਣੀ। ਟਿੰਮੀ, ਮੈਨੂੰ ਇੱਕ ਗੱਲ ਦੱਸ, ਹੁਣ ਤੂੰ ਉਦਾਸ ਕਿਉਂ ਬੈਠੀ ਹੈ? ਹੁਣ ਸਭ ਕੁਝ ਠੀਕ ਹੋ ਗਿਆ, ਸਾਡੇ ਘਰ ਦੇ ਮੰਨ ਗਏ, ਐਵਰੀਥਿੰਗ ਹੈਜ਼ ਫਾਲਨ ਇਨ ਪਲੇਸ। ਮੇਰੇ ਕੁਝ ਅਰਮਾਨ ਸੀਗੇ ਜਿਨ੍ਹਾਂ ਤੇ ਪਾਣੀ ਫਿਰ ਗਿਆ। ਤੇਰੇ ਮਾਈਂਡ ਦੇ ਵਿੱਚ ਕੋਈ ਹੋਰ ਬੰਦਾ ਸੀ? ਮੈਂ ਕਿੰਨੀਆਂ ਫਿਲਮਾਂ ਦੇਖੀਆਂ ਨੇ। ਕਿਹਦੇ ਨਾਲ? ਮੇਰਾ ਮਤਲਬ ਹੈ, ਮੈਂ ਕਿੰਨੀਆਂ ਫਿਲਮਾਂ ਦੇਖੀਆਂ, ਕਿੰਨੇ ਨੋਵਲ ਪੜ੍ਹੇ। ਮੈਂ ਚਾਹੁੰਦੀ ਸੀ ਸਾਡਾ ਵਿਆਹ ਘਰੋਂ ਭੱਜ ਕੇ ਹੁੰਦਾ। ਪਰ ਟਿੰਮੀ ਜੀ, ਅਸੀਂ ਘਰੋਂ ਤਾਂ ਭੱਜਦੇ ਜੇ ਸਾਡੇ ਘਰਦਿਆਂ ਨੂੰ ਕੋਈ ਇਤਰਾਜ਼ ਹੁੰਦਾ। ਜ਼ਰਾ ਸੋਚੋ, ਮੈਂ ਕਿਸੇ ਹੋਰ ਮੁੰਡੇ ਨਾਲ ਲਾਵਾਂ ਲਈ ਬੈਠੀ ਹਾਂ ਤੇ ਦੂਜੀ ਲਾਂ ਤੇ ਤੇਰੀ ਐਂਟਰੀ ਹੁੰਦੀ ਆ ਤੇ ਤੂੰ ਕਹਿੰਦਾ ਠਹਿਰੋ, ਇਹ ਸ਼ਾਦੀ ਨਹੀਂ ਹੋ ਸਕਦੀ। ਪਰ ਮੈਨੂੰ ਇਹਦੇ ਵਿੱਚ ਹਿੰਦੀ ਬੋਲਣ ਦੀ ਕੀ ਲੋੜ ਹੈ? ਕੁਝ ਡਾਇਲੌਗ ਨਾ ਹਿੰਦੀ 'ਚ ਚੰਗੇ ਲੱਗਦੇ ਨੇ। ਅੱਛਾ, ਫਿਰ ਤੂੰ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾਉਣਾ ਹੈ ਤੇ ਉੱਥੇ ਭਜਾ ਕੇ ਲੈ ਜਾਣਾ ਹੈ। ਫਿਰ ਸਾਡੇ ਇਸ਼ਕ ਦੀਆਂ ਖ਼ਬਰਾਂ ਸਾਰੇ ਸ਼ਹਿਰ 'ਚ ਫੈਲ ਜਾਂਦੀਆਂ ਨੇ, ਅਖ਼ਬਾਰਾਂ 'ਚ, ਰੇਡੀਓ 'ਚ, ਟੀਵੀ 'ਚ, ਸਾਰੀ ਦੁਨੀਆ 'ਚ। ਵਾਹ, ਸ਼ਾਬਾਸ਼, ਕੀ ਜ਼ਬਰਦਸਤ ਪਲਾਨ ਹੈ। ਚੱਲ ਟਿੰਮੀ, ਹੁਣੇ ਚੱਲੀਏ। ਚਲੋ, ਕਿੱਥੇ? ਡਾਕਟਰ ਦੇ। ਕਿਉਂ? ਮੈਨੂੰ ਲੱਗਦਾ ਤੈਨੂੰ ਫਿਲਮੀ ਦੌਰਾ ਪੈ ਗਿਆ। ਦੇਖੋ ਜਿਤਰਾਜ ਜੀ, ਜੇ ਤੇ ਮਾਰਨੀਆਂ ਕੱਲੀਆਂ ਤਾੜੀਆਂ ਤੇ ਫਿਰ 200 ਰੁਪਏ ਬੰਦਾ ਲੱਗੂ, ਤੇ ਜੇ ਨਾਲ ਸੀਟੀਆਂ ਵੀ ਮਾਰਨੀਆਂ ਤੇ ਫਿਰ 50 ਰੁਪਏ ਹੋਰ ਲਾ ਲਓ। ਉਹ ਤੁਸੀਂ ਟੋਟਲ 200 ਲਓ ਨਾ, ਤਾੜੀਆਂ ਸੀਟੀਆਂ ਸਭ ਵਿੱਚ ਹੀ ਬਸ ਗੱਲ ਮਕਾਓ। ਦੇਖੋ ਜੀ, ਇਹਨਾਂ ਤਾਂ ਸਾਨੂੰ ਘਰ ਵੀ ਨਹੀਂ ਮਾਰਾ ਖਾਂਦੀਆਂ। ਮਹਾਰਾਜ, ਘਰ ਸੀਟੀਆਂ ਮਾਰਨ ਦੀ ਕਿਹਨੂੰ ਲੋੜ ਪੈਂਦੀ ਹੈ? ਬੁੜੀ ਨੂੰ ਜਾਂ ਵਾਟੀ ਨੂੰ? ਵੀਰ ਜੀ, ਤੁਸੀਂ ਤਾਂ ਮਖੌਲ ਕਰਦੇ ਹੋ, ਮੇਰਾ ਮਤਲਬ ਸੀ ਲੇਬਰ ਬਹੁਤ ਮਹਿੰਗੀ ਪੈਂਦੀ ਹੈ। ਉਹ 200 ਰੁਪਏ ਪਰ ਹੈ, ਠੀਕ ਹੈ ਜਨਾਬ, ਇੱਕ ਵਾਰ ਜ਼ਬਾਨ ਹੋ ਗਈ ਸੋ ਹੋ ਗਈ। ਤੁਸੀਂ ਐਂ ਕਰੋ, ਐਲੋ ਫੜੋ ਐਡਵਾਂਸ ਪੂਰੇ 5000 ਰੁਪਏ। ਬਸ ਸਾਡੇ ਜੀਜਾ ਜੀ ਦੇ ਸਟੇਜ 'ਤੇ ਆਉਂਦੇ ਹੀ ਇੱਕ ਵਾਰ ਤਾੜੀਆਂ ਅਤੇ ਸੀਟੀਆਂ ਨਾਲ ਬੱਲੇ ਬੱਲੇ ਕਰਾ ਦਿਓ ਬਸ। ਤੁਸੀਂ ਫਿਕਰ ਨਾ ਕਰੋ ਜੀ, ਸਾਡਾ ਰੋਜ਼ ਦਾ ਕੰਮ ਹੈ। ਇੱਕ ਮਿੰਟ, ਹੈਲੋ ਜੀ, ਹਾਂ ਮੱਖਣ ਬੋਲ ਰਿਹਾ ਜੀ। ਹਾਂਜੀ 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 ਮਹਾਰਾਜ, ਕਿੰਨੇ ਬੰਦੇ ਚਾਹੀਦੇ ਆ? ਹਾਂਜੀ 2000 ਜੀ। ਹਾਂ ਪਹੁੰਚ ਜਾਣਗੇ ਜੀ, ਪਹੁੰਚ ਜਾਣਗੇ। ਹਾਂਜੀ ਹਾਂਜੀ। ਅੱਛਾ, ਇਹ ਦੱਸੋ, ਇਕੱਲੀ ਹਾਏ ਹਾਏ ਕਰਨੀ ਹੈ ਕਿ ਨਾਲ ਆਂਡੇ ਅਤੇ ਟਮਾਟਰ ਵੀ ਸੁੱਟਣੇ ਜੇ? ਹਾਂਜੀ ਹਾਂ, ਤੁਹਾਡੀ ਡੇਢ ਨੋਟ ਹੈ ਜੀ। ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਸਾਡਾ ਰੋਜ਼ ਦਾ ਕੰਮ ਹੈ ਜੀ। ਕੀ ਕਰੀਏ, ਕੰਮ ਹੀ ਬਹੁਤ। ਲਓ ਜੀ, ਇੰਤਜ਼ਾਰ ਦੀ ਕੜੀਆਂ ਖਤਮ ਹੋਈਆਂ ਤੇ ਹੁਣ ਤੁਹਾਡੇ ਸਾਹਮਣੇ ਆ ਰਹੇ ਨੇ ਪਸ਼ੂ ਗਾਇਕੀ ਦੇ ਬਾਦਸ਼ਾਹ, ਡੰਗਰ ਮੇਲੇ ਦੀ ਸ਼ਾਨ ਤੇ ਜਿਨ੍ਹਾਂ ਦੀ ਮਾਰਕੀਟ ਦੇ ਵਿੱਚ ਚੱਲ ਰਹੀ ਕੈਸਟ ਕੁੱਤਿਆਂ ਤੋਂ ਬਚ ਬੱਲੀਏ। ਤੇ ਲਓ ਜੀ, ਪੇਸ਼ ਹੈ ਫੇਮਸ ਐਨੀਮਲ ਸਿੰਗਰ ਜਸਵਿੰਦਰ ਭੱਲਾ। ਫੜ ਬਈ ਜੀ। ਮੇਰੇ ਰੱਬ ਵਰਗੇ ਸਰੋਤਿਓ, ਇਸੇ ਮਹੀਨੇ ਦੀ 20 ਤਰੀਕ ਨੂੰ ਮੇਰੀ ਨਵੀਂ ਐਲਬਮ ਬਾਂਦਰ ਸੱਜਣਾ ਦਾ ਰਿਲੀਜ਼ ਹੋ ਰਹੀ ਆ, ਜਿਹਦੇ ਵਿੱਚੋਂ ਦੋ ਬੋਲ ਤੁਹਾਡੀ ਨਜ਼ਰ ਪੇਸ਼ ਕਰਨ ਜਾ ਰਿਹਾ। ਇਹਨੂੰ ਸਾਂਭ ਪਤਲੀਏ ਨਾਰੇ, ਸਾਡੇ ਮੂੰਹ ਤੇ ਨੌਂਦਰਾਂ ਮਾਰੇ। ਇਹਨੂੰ ਸਾਂਭ ਪਤਲੀਏ ਨਾਰੇ, ਸਾਡੇ ਮੂੰਹ ਤੇ ਨੌਂਦਰਾਂ ਮਾਰੇ। ਨੀ ਬਾਂਦਰ ਸੱਜਣਾ ਦਾ, ਨੀ ਬਾਂਦਰ ਸੱਜਣਾ ਦਾ, ਨੀ ਬਾਂਦਰ ਸੱਜਣਾ। ਉਹ ਜਨਾਬ, ਅਸੀਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਗਲਤੀ ਹੋ ਗਈ। ਉਹ ਜਨਾਬ, ਤੁਸੀਂ ਭੱਲਾ ਸਾਹਿਬ ਦਾ ਸਾਰਾ ਸ਼ੋਅ ਫਲੋਪ ਕਰਾਤਾ, ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਹੈ। ਉਹ ਜਨਾਬ, ਕੀ ਕਰੀਏ, ਕੰਮ ਦਾ ਰਾਸ਼ੀ ਇੰਨਾ, ਮੱਤ ਮਾਰੀ ਹੋਈ ਹੈ। ਗਲਤੀ ਨਾਲ ਐਜੀਟੇਸ਼ਨ ਤੇ ਨਾਰੇਬਾਜ਼ੀ ਕਰਨ ਵਾਲਾ ਕਰਾਊਡ ਤੁਹਾਡੇ ਫੰਕਸ਼ਨ ਤੇ ਭੇਜਿਆ ਗਿਆ। ਸਾਡੇ ਜੀਜਾ ਜੀ ਨੇ ਅਜੇ ਗਾਣਾ ਵੀ ਨਹੀਂ ਸ਼ੁਰੂ ਕੀਤਾ ਸੀਗਾ, ਆਂਡੇ ਤੇ ਟਮਾਟਰ ਪੈ ਗਏ, ਮਤਲਬ ਸਾਡੀ ਤਾਂ ਇੱਜ਼ਤ ਮਿੱਟੀ 'ਚ ਮਿਲ ਗਈ ਨਾ। ਉਹ ਜਨਾਬ, ਅਜੇ ਤੁਸੀਂ ਉਹਨਾਂ ਦਾ ਸੋਚੋ, ਸਕੂਲ ਬੋਰਡ ਦੇ ਚੇਅਰਮੈਨ ਤੇ ਆਂਡੇ ਟਮਾਟਰ ਸੁੱਟਣ ਲਈ ਸਾਨੂੰ ਹਾਇਰ ਕੀਤਾ ਸੀ ਤੇ ਉੱਥੇ ਸੀਟੀਆਂ ਤੇ ਤਾੜੀਆਂ ਮਾਰਦੇ ਵਾਪਸ ਆ ਰਹੇ ਹੋਣੇ ਆ। ਹੀ ਦਾ ਕੀ ਮਤਲਬ ਹੋਇਆ? ਇੱਕ ਤਾਂ ਪੈਸਿਆਂ ਦਾ ਨੁਕਸਾਨ ਹੋ ਗਿਆ, ਉੱਤੋਂ ਬੇਇੱਜ਼ਤੀ ਕਰਾਤੀ,
ਸ਼ਟ ਅਪ। ਉਹ ਕੀ ਹੋਇਆ ਭੈਣ, ਤੂੰ ਸਮਾਨ ਲੈ ਕੇ ਕਿੱਦਾਂ ਆ ਗਈ ਅਚਾਨਕ? ਸ਼ੋਅ ਤੋਂ ਬਾਅਦ ਤੁਹਾਡੇ ਜੀਜਾ ਜੀ ਨੇ ਸਾਰਾ ਗੁੱਸਾ ਮੇਰੇ ਤੇ ਕੱਢ ਦਿੱਤਾ। ਉਹ ਭੱਲਾ ਸਾਹਿਬ ਨੇ ਸਿਰਫ ਗੁੱਸਾ ਹੀ ਕੱਢਿਆ ਕਿ ਤੈਨੂੰ ਵੀ ਘਰੋਂ ਕੱਢਤਾ? ਮੈਨੂੰ ਵੀ ਘਰੋਂ ਕੱਢ ਦਿੱਤਾ। ਓਹੋ, ਮਿਠਾਈ ਖਾਓ, ਹਰਪ੍ਰੀਤ ਤੇ ਟਿਮੀ ਦਾ ਰਿਸ਼ਤਾ ਪੱਕਾ। ਤੈਨੂੰ ਤਾਂ ਪਤਾ ਹੀ ਹੈ ਡਾਕਟਰਾਂ ਨੇ ਮੈਨੂੰ ਮਿਠਾਈ ਮਨਾ ਕੀਤੀ। ਤੇ ਜਦੋਂ ਤੁਸੀਂ ਚਾਰ ਚਾਰ ਅੰਬ ਤੇ ਦੁੱਧ ਵਿੱਚ ਜਲੇਬੀ ਪਾ ਕੇ ਖਾਂਦੇ ਹੋ ਉਦੋਂ ਨਹੀਂ ਤੁਹਾਨੂੰ ਡਾਕਟਰ ਯਾਦ ਆਉਂਦੇ? ਵੀ ਏਦਾਂ ਦੀ ਮਿਠਾਈ ਖਾਣ ਦਾ ਕੀ ਫਾਇਦਾ ਜੇ ਨਾ ਮੂੰਹ ਹੀ ਕੌੜਾ ਹੋ ਜਾਏ? ਐਵੇਂ ਉਂਤਰੀਆਂ ਗੱਲਾਂ ਨਾ ਕਰੋ, 23 ਤਰੀਕ ਦਾ ਠਾਕਾ ਪੱਕਾ ਹੋਇਆ, ਤੁਸੀਂ ਬਸ ਇੱਕ ਵਧੀਆ ਜਿਹਾ ਕੁੜਤਾ ਪਜਾਮਾ ਸਵਾ ਲਓ। ਮੇਰੇ ਸਾਹਮਣੇ ਮੁਲਕ ਦੇ ਹੋਰ ਬੜੇ ਵੱਡੇ ਮਸਲੇ ਆ, ਮੇਰੇ ਕੋਲ ਫਜ਼ੂਲ ਦੀਆਂ ਰਸਮਾਂ ਦਾ ਟਾਈਮ ਨਹੀਂ ਹੈਗਾ। And I'm glad to inform you that you are suspended with immediate effect. Good morning, sir. Hey, Kulle Shah, apne chacha ji. Tenu nazar nahi aa reha ki main dictation de reha? Bahar baitho, chacha ji nu naal le jao. Sir, eh Kulle Shah publisher tuhadi kitab chapange na? Tenu nazar nahi aa reha ki publisher aaya? Dictation baad ch vi lai ja sakdi hai. Bahar baitho. Yes, sir. ਇਹਨਾਂ ਬਾਰੇ ਤੁਸੀਂ ਕਹਿ ਰਹੇ ਸੀ ਕਿ ਬੜੇ ਮਸ਼ਹੂਰ ਪਬਲਿਸ਼ਰ ਨੇ, ਬਹੁਤ ਕਿਤਾਬਾਂ ਛਾਪੀਆਂ ਇਹਨਾਂ ਨੇ, ਪਰ ਮੈਨੂੰ ਤਾਂ ਕੋਈ ਜੰਤਰੀਆਂ ਛਾਪਣ ਵਾਲੇ ਲੱਗ ਰਹੇ। ਸਾਡੀ ਜ਼ਿਆਦਾ ਮਹਾਰਤ ਤੇ ਹੜਤਾਲਾਂ ਦੇ ਪੋਸਟਰ ਛਪਣ ਦੀ ਹੈ। ਹੜਤਾਲਾਂ ਦੇ ਪੋਸਟਰ? ਪਿਛਲੇ ਮਹੀਨੇ ਤੁਹਾਡੇ ਮਹਿਕਮੇ 'ਚ ਹੜਤਾਲ ਹੋਈ ਸੀ ਨਾ, ਯੂਨੀਅਨ ਨੇ ਤੁਹਾਡੇ ਪੋਸਟਰ ਛਪਾਏ ਸੀ, ਐਸ ਐਸ ਸਿੱਧੂ ਹਾਏ ਹਾਏ, ਇਹ ਸਾਡੀ ਪ੍ਰੈਸ ਤੇ ਛਪੇ ਸੀ। ਚਾਚਾ ਜੀ ਤੁਸੀਂ ਕਿਤਾਬਾਂ ਦੀ ਗੱਲ ਕਰੋ, ਪੋਸਟਰ ਤਾਂ ਇਹਨਾਂ ਦੇ ਖਿਲਾਫ਼ ਛਪਦੇ ਰਹਿੰਦੇ। ਦਰਅਸਲ ਅਸੀਂ ਮਸ਼ਹੂਰ ਮਸ਼ਹੂਰ ਕਵੀਆਂ ਦੀਆਂ ਕਵਿਤਾਵਾਂ ਹੀ ਛਾਪਦੇ ਹਾਂ। ਓਹੋ, ਕੀ ਗੱਲ ਕੀਤੀ ਚਾਚਾ ਜੀ, ਜਦੋਂ ਤੁਸੀਂ ਇਹਨਾਂ ਦੀ ਕਿਤਾਬ ਛਾਪ ਦਿਓਗੇ ਤੇ ਮਸ਼ਹੂਰ ਤਾਂ ਆਪੇ ਹੋ ਜਾਣਗੇ ਨਾ। ਇਹ ਵੀ ਠੀਕ ਹੈ। ਇੱਕ ਮੁਖੜਾ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ, ਮੈਂ ਕਦੋਂ ਦੀ ਅਣਜਾਣ ਫਾਈਲਾਂ ਦੇ ਥੱਲੇ ਲੁਕੀ ਬੈਠੀ ਹਾਂ, ਸਰਕਾਰੀ ਫੈਸਲਿਆਂ ਦੇ ਵਾਂਗੂ ਰੁਕੀ ਬੈਠੀ ਹਾਂ। ਕਿਆ ਬਾਤ ਹੈ ਸਰ, ਕਿਆ ਸ਼ੇਅਰ ਹੈ, ਕਿਆ ਬਾਤ। ਤੁਸੀਂ ਵੀ ਦੱਸ ਦਿਓ ਜੀ ਕੀ ਸੋਚ ਰਹੇ ਹੋ। ਮੈਂ ਸੋਚ ਰਿਹਾ ਇਹ ਤੁਹਾਡੀ ਸਰਕਾਰੀ ਪੋਇਟਰੀ ਨਾਲ ਮੇਰੀ ਪ੍ਰਿੰਟਿੰਗ ਪ੍ਰੈਸ ਹੀ ਨਾ ਖਰਾਬ ਹੋ ਜਾਏ। ਉਹ ਕੀ ਗੱਲ ਪੇ ਕਰਦੇ ਹੋ ਚਾਚਾ ਜੀ, ਹੈ ਇਹ ਤਾਂ ਐਡੇ ਵੱਡੇ ਅਫਸਰ ਨੇ, ਇਹਨਾਂ ਦੀ ਕਵਿਤਾਵਾਂ ਨਾਲ ਤੇ ਮਸ਼ੀਨਾਂ ਦੀ ਐਕਸਾਈਜ਼ ਵੀ ਮਾਫ ਹੋ ਜਾਂਦੀ ਹੈ। ਐਕਸਾਈਜ਼? ਵਾਹ ਵਾਹ, ਬਹੁਤ ਖੂਬ ਹੈ, ਇੱਕ ਵਾਰੀ ਦੁਬਾਰਾ ਕਹੋ ਜੀ। ਲਓ ਜੀ, ਕਵੀ ਕਹਿੰਦਾ ਹੈ। ਕਿਹੜਾ ਕਵੀ ਕਹਿੰਦਾ? ਮੈਂ ਕਹਿੰਦਾ ਜੀ। ਫਿਰ ਆਪਣਾ ਨਾਂ ਲਵੋ ਨਾ, ਜੇ ਕਿਸੇ ਹੋਰ ਦਾ ਨਾਂ ਛਪ ਗਿਆ ਤੇ ਮਿਹਨਤ ਸਾਰੀ ਬਰਬਾਦ ਹੋ ਜਾਏਗੀ। ਮੈਂ ਕਹਿੰਦਾ ਜੀ, ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ। ਕਿਸ ਚੂਹੀ ਦੀ ਗੱਲ ਕਰ ਰਹੇ ਹੋ? ਚੂਹੀ ਦੀ ਗੱਲ ਨਹੀਂ ਕਰ ਰਿਹਾ ਜੀ, ਚੰਗੀ ਤਰ੍ਹਾਂ ਸੁਣੋ। ਕਈ ਸਾਲਾਂ ਤੋਂ ਅਣਜਾਣ ਫਾਈਲਾਂ ਦੇ ਥੱਲੇ ਮੈਂ ਲੁਕੀ ਬੈਠੀ ਹਾਂ। ਸਰ, ਇਹਨਾਂ ਫਾਈਲਾਂ ਦੇ ਵਿੱਚ ਮੇਰੀ ਵੀ ਫਾਈਲ ਸ਼ਾਇਦ ਹੋਵੇ, ਮੈਨੂੰ ਬਹਾਲ ਕਰ ਦਿਓ ਛੇਤੀ ਪਲੀਜ਼। ਆਈ ਐਮ ਟ੍ਰਾਇੰਗ ਫੋਰ ਦੈਟ, ਮੈਂ ਤੁਹਾਡਾ ਕੇਸ ਥੱਲੇ ਮੰਗਵਾਇਆ ਔਰ ਹੋਪਫੁਲੀ ਤੁਹਾਡੀ ਬਹਾਲੀ ਹੋ ਜਾਏਗੀ। ਸਰ, ਜੀਜਾ ਜੀ ਨੂੰ ਕਹਿਣ ਦੀ ਲੋੜ ਤਾਂ ਨਹੀਂ, ਉਹ ਆਪਣੇ ਬੰਦੇ ਨੇ। ਨੋ ਨੋ, ਹੁਣ ਤੁਸੀਂ ਅਗਲੇ ਹਫ਼ਤੇ ਕੁੱਲੇ ਸ਼ਾਹ ਜੀ ਨੂੰ ਲੈ ਕੇ ਤਾਂ ਆਉਣਾ ਹੀ ਹੈ, ਨਾਲੇ ਹੁਣ ਤਾਂ ਸਾਡੀ ਸਾਥਿਕ ਸਾਂਝ ਹੋ ਗਈ ਹੈ। ਜੀਜਾ ਜੀ, ਟਿੰਮੀ ਦੇ ਵਿਆਹ ਦੇ ਕਾਰਡ ਲਾਲ ਰੰਗ ਦੇ ਛਪਵਾਈਏ ਕਿ ਹਰੇ ਰੰਗ ਦੇ? ਵੀ ਕਾਰਡ ਛਪਾਉਣੇ ਜਾਂ ਰੇਲਵੇ ਦੀਆਂ ਝੰਡੀਆਂ, ਨਾਲ ਮੈਨੂੰ ਕੀ, ਜਿੱਦਾਂ ਦੇ ਮਰਜ਼ੀ ਛਪਾਓ। ਕਿੱਦਾਂ ਦੀ ਗੱਲਾਂ ਕਰਦੇ ਜੀਜਾ ਜੀ, ਤੁਹਾਡੀ ਰਜ਼ਾਮੰਦੀ ਤੋਂ ਬਗੈਰ ਟਿੰਮੀ ਦਾ ਵਿਆਹ ਹੋ ਸਕਦਾ? ਲੈ, ਜਿਹੜਾ ਰਿਸ਼ਤਾ ਤੁਸੀਂ ਪੱਕਾ ਕੀਤਾ ਹੈ ਉਹ ਮੇਰੇ ਤੋਂ ਪੁੱਛ ਕੇ ਕੀਤਾ? ਜਿਸ ਦਿਨ ਮੁੰਡੇ ਵਾਲੇ ਆਏ ਸੀਗੇ ਤੁਹਾਨੂੰ ਕਿੰਨੀ ਇੱਜ਼ਤ ਨਾਲ ਵਿੱਚ ਬਿਠਾਇਆ ਸੀਗਾ ਤੇ ਤੁਸੀਂ ਮੁੰਡੇ ਦੇ ਪਿਓ ਨਾਲ ਹੀ ਲੜ ਪਏ। ਚਲੋ ਜੀ, ਸਾਰਾ ਕਸੂਰ ਮੇਰਾ, ਮੈਂ ਹੱਥ ਜੋੜ ਕੇ ਮਾਫ਼ੀ ਮੰਗ ਲੈਣਾ, ਪਰ ਇੱਕ ਗੱਲ ਪੱਕੀ ਹੈ, ਜੇ ਟਿੰਮੀ ਦਾ ਵਿਆਹ ਉਸ ਲਾਟਰੀ ਮਾਸਟਰ ਦੇ ਮੁੰਡੇ ਨਾਲ ਕੀਤਾ ਤਾਂ ਮੈਂ ਵਿਆਹ ਅਟੈਂਡ ਨਹੀਂ ਕਰਨਾ। ਨਵੇਂ ਪ੍ਰਾਹੁਣੇ ਦਾ ਤੇ ਅਜੇ ਪਤਾ ਨਹੀਂ, ਉਸ ਪਿੱਛੇ ਅਸੀਂ ਪੁਰਾਣੇ ਜਵਾਈ ਨੂੰ ਥੋੜ੍ਹੀ ਨਾ ਰਾਜ ਕਰ ਲੈਣਾ ਹੈ। ਛਿੰਦੀ ਪੁੱਤਰ, ਤੂੰ ਫਿਕਰ ਨਾ ਕਰ, ਤੇਰੀ ਖੁਸ਼ੀ ਦਾ ਸਾਨੂੰ ਪੂਰਾ ਖਿਆਲ ਹੈ। ਟਿੰਮੀ ਦਾ ਰਿਸ਼ਤਾ ਬਸ ਕੈਂਸਲ ਹੀ ਸਮਝੋ ਤੁਸੀਂ। ਹੁਣ ਅਸੀਂ ਭਜਨ ਸਿੰਘ ਨੂੰ ਕੀ ਮੂੰਹ ਖਾਵਾਂਗੇ? ਤੁਸੀਂ ਭਜਨ ਸਿੰਘ ਨੂੰ ਆਪਣਾ ਮੂੰਹ ਦਿਖਾਓ, ਮੇਰਾ ਕੀ ਹੈ ਜੀ, ਮੈਂ ਤਾਂ ਵੈਸੇ ਤੁਹਾਡੇ ਲੋਕਾਂ ਦਾ ਮੂੰਹ ਦੇਖਣਾ ਹੀ ਨਹੀਂ ਚਾਹੁੰਦਾ। ਹਾਏ ਹਾਏ ਵਿਚਾਰੀ ਟਿੰਮੀ,
ਉਹਦਾ ਤਾਂ ਦਿਲ ਟੁੱਟ ਜਾਏਗਾ। ਤਿੰਮੀ ਬੱਚੀ ਹੈ, ਉਹਨੂੰ ਮੈਂ ਆਪ ਸਮਝਾ ਲਾਂਗਾ। ਉਹਨੂੰ ਮੁੰਡਿਆਂ ਦਾ ਘੱਟ ਹੈ, ਮੁੰਡੇ ਜਿੰਨੇ ਕਹੇ। ਬਸ ਕਰੋ, ਇੱਕੋ ਹੀ ਮੁੰਡਾ ਚਾਹੀਦਾ ਹੁੰਦਾ। ਇਹ ਮੁੰਡੇ ਵਾਲੇ ਨੇ ਜਿਹੜੀ ਟਿੰਮੀ ਨੂੰ ਰਿੰਗ ਪਾਈ ਹੈ, ਉਹ ਕਿੱਦਾਂ ਵਾਪਸ ਕਰਨੀ ਹੈ? ਬਾਈ ਪੋਸਟ ਵਾਪਸ ਕਰੋ ਜੀ। ਐਡਾ ਵੱਡਾ ਅਫਸਰ ਅਗਰ ਆਪ ਉੱਥੇ ਜਾਏਗਾ, ਲੋਕਾਂ ਨੇ ਕਹਿਣਾ ਪਤਾ ਨਹੀਂ ਲਾਟਰੀ ਪਾਉਣ ਆ ਗਿਆ। ਨਹੀਂ ਪੁੱਤਰ ਜੀ, ਇਸ ਤਰ੍ਹਾਂ ਨਾ ਕਰੋ। ਉਹਨਾਂ ਦਾ ਸਗਨ ਤੇ ਅੰਗੂਠੀ ਆਪ ਜਾ ਕੇ ਇੱਜ਼ਤ ਨਾਲ ਵਾਪਸ ਕਰਕੇ ਆਓ। ਉਹ ਤੇ ਇੱਜ਼ਤ ਵਾਲੇ ਕੰਮ ਤੁਸੀਂ ਮੇਰੇ ਤੇ ਛੱਡੋ ਨਾ। ਹਾਂ, ਕੋਈ ਬੇਇੱਜ਼ਤੀ ਵਾਲਾ ਕੰਮ ਹੁੰਦਾ ਤੇ ਮੇਰੇ ਕੋ ਕਰਵਾਉਂਦੇ ਨਾ ਤੁਸੀਂ। ਇਹਨੂੰ ਕਿਉਂ ਮਾਰ ਰਹੇ ਹੋ? ਇਹ ਰਾਤੀ ਇੱਕ ਕੁੜੀ ਦੇ ਨਾਲ ਆਸ਼ਕੀ ਕਰ ਰਿਹਾ ਸੀਗਾ, ਮੇਰੇ ਰਾਤ ਚ ਆਸ਼ਕੀ। ਬਿੱਲੂ ਭਾਈ ਦੇ ਰਾਤ ਚ ਆਸ਼ਕੀ ਨਹੀਂ, ਆਸ਼ਕੀ ਮਾਰਦਾ ਹੈ? ਆਸ਼ਕੀ, ਤੇਰੀ ਹਿੰਮਤ ਕਿਵੇਂ ਬਿੱਲੂ ਉਸਤਾਦ ਦੇ ਰੂਹ ਤੋੜਨ ਦੀ? ਬਿੱਲੂ ਉਸਤਾਦ ਤੋਂ ਡਰ ਨਹੀਂ ਲੱਗਦਾ? ਤੇਰੀ ਹਿੰਮਤ ਕਿੱਦਾਂ ਹੋਈ? ਓਏ ਓਏ, ਨਾ ਢਿੱਡ ਨਾ ਖਾ ਇਦਾਂ, ਗੱਲ ਸੁਣ। ਇਹ ਤਾਂ ਪਾਸੇ ਪੁੱਠਾ ਪੈ ਗਿਆ, ਕਿਤੇ ਤੇਰੀ ਖਬਰ ਗਲਤ ਤਾਂ ਨਹੀਂ? ਨਹੀਂ ਉਸਤਾਦ ਜੀ, ਇਹੀ ਬੰਦਾ ਸੀ, ਹੁਣੇ ਕੀ ਕਰੀ ਜਾਂਦਾ ਮੈਂ ਤਾਂ ਇਹਦੇ ਤੇ ਹੈਰਾਨ ਆ। ਓਏ ਬਸ ਕਰ ਬਸ ਕਰ, ਓ ਚੱਲ ਬਸ ਕਰ ਬਸ ਕਰ। ਹਾਂ, ਬਾਕੀ ਅਸੀਂ ਆਪ ਕੁੱਟ ਲਾਂਗੇ, ਤੂੰ ਜਾ। ਝੂਠੀਆਂ ਖਬਰਾਂ ਦਿੰਦਾ, ਸ਼ਰੀਫ ਆਦਮੀ ਨੂੰ ਬਦਨਾਮ ਕਰਦਾ। ਤੂੰ ਦੱਸ ਕਿਉਂ ਉਹਨੂੰ ਬਦਨਾਮ ਕਰ ਰਿਹਾ ਸੀ? ਨਹੀਂ ਉਸਤਾਦ ਜੀ, ਉਸ ਥਿਰੇ ਦਾ ਚਲਾਕ ਬੰਦਾ ਹੈ, ਮੈਂ ਆਪਣੇ ਇਹਨਾਂ ਕੰਨਾਂ ਨਾਲ ਸੁਣਿਆ ਇਹੀ ਸੀ। ਉਸਤਾਦ ਜੀ, ਜੇ ਤੁਸੀਂ ਇਹਨੂੰ ਰੰਗੇ ਹੱਥੀ ਫੜਨਾ ਨਾ, ਤਾਂ ਅੱਜ ਇਹਨੇ ਉਸ ਕੁੜੀ ਦਾ ਕਰਬਾ ਚੌਥ ਦਾ ਵਰਤ ਰੱਖਿਆ, ਅੱਜ ਦੋਵੇਂ ਛੱਤ ਤੇ ਮਿਲਣਗੇ। ਹਾਂ ਤਾਂ ਮੈਨੂੰ ਕਿਹੜੇ ਛੱਤ ਤੇ ਨਹੀਂ ਚੜਨਾ ਆਉਂਦਾ, ਮੈਂ ਵੀ ਉਹਨੂੰ ਉੱਥੇ ਹੀ ਮਿਲਾਂਗਾ। ਹਾਂ ਵਾਹ, ਅੱਜ ਮੈਂ ਪਹਿਲੀ ਵਾਰੀ ਇੱਕ ਚੰਦ ਨੂੰ ਦੂਜੇ ਚੰਦ ਦੇ ਕੇ ਖੜਾ ਦੇਖ ਰਿਹਾ। ਉਹ ਚੰਦ ਤੇ ਨਿਕਲ ਆਇਆ, ਜੇ ਕਿਤੇ ਆਹ ਚੰਦ ਨੂੰ ਖੜਾ ਦਿਖਾ ਦੇ ਤਾਂ ਮੈਂ ਵਰਤ ਤੋੜਾਂ। ਵਰਤ ਨਹੀਂ ਤੋੜੇਗਾ ਤੂੰ, ਦਮ ਤੋੜੇਗਾ। ਹਾਂ, ਦਮ ਤੋੜੇਗਾ। ਫੜ ਲੈ ਇਹਨੂੰ। ਨਹੀਂ ਨਹੀਂ ਬਲੂਸਤਾਨ, ਨਹੀਂ ਨਹੀਂ ਨਹੀਂ। ਮੇਰੇ ਰਾਜ ਚ ਆਸ਼ਕੀ ਨੋਟ ਅਲਾਊਡ ਹੈ, ਪਰ ਤੂੰ ਕਰਨ ਦੀ ਜੁਰਅਤ ਕੀਤੀ, ਗੋਲੀ ਤਾਂ ਤੇਰੇ ਵੱਜੇਗੀ। ਮਾਫ ਕਰ ਦੋ ਬਿੱਲੂ ਉਸਤਾਦ, ਮੈਂ ਤਾਂ ਸਵੇਰ ਦਾ ਪਾਣੀ ਵੀ ਨਹੀਂ ਪੀਤਾ। ਕੋਈ ਗੱਲ ਨਹੀਂ, ਅਸੀਂ ਪਿਲਾਵਾਂਗੇ ਤੈਨੂੰ ਗੋਲੀ ਵਾਲਾ ਪੱਤਾ, ਗੋਲੀ ਵਾਲਾ ਪੱਤਾ। ਚੱਲ ਛੱਡ ਦੋ ਇਹਨੂੰ, ਨੱਚ ਕੇ ਦਿਖਾ। ਨੱਚ ਕੇ? ਮੈਨੂੰ ਤਾਂ ਨੱਚਣਾ ਨਹੀਂ ਆਉਂਦਾ, ਤੁਸੀਂ ਥੋੜਾ ਨੱਚ ਦੋ, ਮੈਂ ਕਾਪੀ ਕਰ ਲੂੰਗਾ। ਠੀਕ ਹੈ। ਹਾਂ, ਤੂੰ ਬਿੱਲੂ ਬੱਕਰੇ ਨੂੰ ਬੇਵਕੂਫ ਬਣਾ ਰਿਹਾ। ਨਹੀਂ ਨਹੀਂ ਨਹੀਂ, ਹੁਣ ਤਾਂ ਗੋਲੀ ਜ਼ਰੂਰ ਵੱਜੇਗੀ, ਨੱਚ ਛੇਤੀ। ਬਸ ਜੀ, ਗੋਲੀ ਤਾਂ ਹੁਣ ਵੀ ਵੱਜੇਗੀ। ਹੁਣ ਕਿਉਂ ਵੱਜੂ ਜੀ? ਇੰਜ ਤਾਂ ਕਰਕੇ ਨਹੀਂ ਦਿਖਾਇਆ। ਡੈਡੀ, ਇਸ ਤਰ੍ਹਾਂ? ਹਾਂ ਡੈਡੀ, ਇਹ ਕੀ ਕਰ ਰਹੇ ਹੋ? ਸੈੱਟ ਤੇ ਖੂਨ ਖਰਾਬਾ ਕਰੋਗੇ ਤੇ ਪਿਕਚਰ ਕਿਵੇਂ ਪੂਰੀ ਹੋਏਗੀ? ਪਿਕਚਰ ਪੂਰੀ ਹੋਵੇ ਨਾ ਹੋਵੇ, ਪਰ ਇਹ ਪੂਰਾ ਜ਼ਰੂਰ ਹੋਵੇਗਾ। ਡੈਡੀ, ਇਹਨੂੰ ਤੇ ਆਪਾਂ 20 ਦਿਨ ਬਾਅਦ ਵੀ ਮਾਰ ਸਕਦੇ ਹਾਂ, ਪਰ ਜੇ ਸ਼ੂਟਿੰਗ ਰੁਕ ਗਈ ਤੇ ਬੇਵਜ੍ਹਾ ਨੁਕਸਾਨ ਆਪਣਾ ਹੀ ਹੋਏਗਾ। ਗੱਲ ਤਾਂ ਤੇਰੀ 16 ਅੰਨੇ ਸਹੀ ਹੈ, ਆਪਾਂ ਪਹਿਲਾਂ ਫਿਲਮ ਪੂਰੀ ਕਰ ਲੈਂਦੇ, ਇਹਨੂੰ ਬਾਅਦ ਚ ਪੂਰਾ ਕਰ ਲਾਂਗੇ। ਪਰ ਤੂੰ ਇੱਥੇ ਕਿਵੇਂ ਆਈ? ਕਿਤੇ ਤੇਰਾ ਤੇ ਐਦਾ। ਡੈਡੀ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਤੁਹਾਡਾ ਖੂਨ ਆ? ਤਾਂ ਹੀ ਤਾਂ ਸ਼ੱਕ ਪੈਂਦਾ। ਗੱਲ ਸੁਣਾ, ਜੇ ਦੁਬਾਰਾ ਮੈਂ ਤੈਨੂੰ ਆਸ਼ਕੀ ਕਰਦੇ ਦੇਖ ਲਿਆ
ਤਾਂ ਮੈਂ ਫਿਲਮ ਦੀ ਪਰਵਾਹ ਨਹੀਂ ਕਰਨੀ, ਸਿੱਧਾ ਕਤਲ ਕਰਨਾ ਹੈ, ਫਿਰ ਨਾ ਕਹੀਂ ਬਈ ਦੱਸਿਆ ਨਹੀਂ। ਚਲੋ ਚਲੀਏ। ਓਏ ਓਏ ਛੇਤੀ ਕਰੋ ਛੇਤੀ, ਮਹੀਨਾ ਹੋ ਗਿਆ ਸੱਚ ਦਿੱਗੇ ਨੂੰ ਤੇ ਤੁਸੀਂ ਹੁਣ ਚੱਕ ਰਹੇ ਹੋ, ਮੈਂ ਤੁਹਾਡੇ ਤੇ ਹੈਰਾਨ ਆ ਯਾਰ। ਚਲੋ ਚਲੋ ਜਲਦੀ ਕਰੋ ਜਲਦੀ ਕਰੋ, ਚੱਲ ਚੱਲ ਮਾਈ ਜਲਦੀ ਕਰ। ਅੱਖੀਆਂ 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 ਨੀ ਮੈਂ ਬੜੀਆਂ ਸਾਂਭ ਕੇ ਰੱਖੀਆਂ। ਕੈਟਰੀਨਾ ਜੀ ਤੁਸੀਂ ਹਾਲੇ ਤੱਕ ਤਿਆਰ ਨਹੀਂ ਹੋਏ, ਮੈਂ ਤੁਹਾਡੇ ਤੇ ਹੈਰਾਨ ਆ। ਜੁਗਨੂ ਜੀ ਤੁਸੀਂ ਚਲੋ, ਮੈਂ ਆਨੀ ਆ। ਥੋੜਾ ਜਲਦੀ ਆ ਜਾਇਓ, ਸ਼ਾਟ ਰੈਡੀ ਹੈ ਜੀ। ਟਾ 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 ਟਰੈਕਟਰਾ ਉਹ ਸੈੱਟ ਦੇ ਉੱਤੇ ਦੋ ਦੋ ਕੀਰਤਾਂ ਹੋਇਆ ਫਿਰਦਾ। ਕਿਹੜੀਆਂ ਦੋ ਕੀਰਤਾਂ? ਉਹ ਕੀਰੇ ਤਾਂ ਵੇਖ ਰਿਹਾ ਮੈਂ, ਬਕਵਾਸ ਕਰੀ ਜਾਣਾ। ਓਏ ਹੋਏ, ਇੱਕ ਇੱਥੇ ਸ਼ੂਟਿੰਗ ਕਰੀ ਹੈ ਤੇ ਦੂਜੀ ਮੇਕਅਪ ਰੂਮ 'ਚ ਹੈ। ਜਾ ਚਲਾ ਜਾ, ਅੱਗੇ ਸੀਨ ਨਹੀਂ ਹੋ ਰਿਹਾ, ਮੈਂ ਤੇਰੇ ਥੱਪੜ ਮਾਰਨਾ, ਚੱਲ ਭੱਜ ਜਾ ਤੂੰ। ਓਏ ਓਏ ਬਿੱਟੂ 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 ਦੇਖ ਬਿੱਟੂ, ਮੈਂ ਤੇਰੇ ਸਾਹਮਣੇ ਆ। ਹਾਂ ਫਿਰ ਪਿੱਛੋਂ ਜਾ। ਓਏ ਮੇਰੀ ਗੱਲ ਤਾਂ ਸੁਣੋ, ਓਏ ਸੈੱਟ ਦੇ ਉੱਤੇ ਦੋ ਦੋ ਕੀਰਤਾਂ ਨੇ, ਦੋ ਦੋ ਕੀਰਤਾਂ। ਫਿਰ ਘਰੇ ਲੈ ਜਾ, ਐਵੇਂ ਰੌਲਾ ਪਾਇਆ। ਹੱਸੀ, ਓਏ ਮੇਰਾ ਕੋਈ ਯਕੀਨ ਕਿਉਂ ਨਹੀਂ ਕਰਦਾ, ਬਹੁਤ ਵੱਡੀ ਗੜਬੜ ਆਈ ਯਾਰ, ਮੈਂ ਤੁਹਾਡੇ ਤੇ ਹੈਰਾਨ ਆ। ਆਪਣੇ ਨਾਲ ਸੀ ਯਾਰ, ਇਹਦਾ ਮਤਲਬ ਕਿਰਤ ਪਹਿਲੇ ਤਾਂ ਨੀ ਮਰ ਗਈ ਸੀ? ਆਹੋ ਕੀ ਜਾਂਦਾ ਯਾਰ, ਆਪਾਂ ਭੂਤ ਨਾਲ ਹੀ ਸ਼ੂਟਿੰਗ ਕਰਦੇ ਰਹੇ। ਓਏ ਸਾਰੇ ਮੇਰੇ ਵੱਲ ਕਿਉਂ ਆ ਰਹੇ? ਰੁਕੋ ਰੁਕੋ, ਨਹੀਂ ਤਾਂ ਗੋਲੀ ਮਾਰ ਦਾਂਗਾ। ਓਏ ਕਿਹਦੇ ਪਿਓ ਦੀ ਓਲੰਪਿਕ 'ਚ ਹਿੱਸਾ ਲੈਣ ਜਾ ਰਹੇ ਹੋ? ਉਸਤਾਦ ਜੀ, ਉਸਤਾਦ ਜੀ ਭੂਤ। ਸਲੇ ਤੈਨੂੰ ਮੈਂ ਭੂਤ ਲੱਗਦਾ? ਭੂਤ ਨਹੀਂ ਦਿਆ। ਉਸਤਾਦ ਜੀ ਤੁਸੀਂ ਭੂਤ ਨੇ ਆਪਣੀ ਫਿਲਮ ਦੀ ਹੀਰਨ ਭੂਤ, ਉਹ ਤਾਂ ਸਭ ਨੂੰ ਪਤਾ ਹੈ ਕਿ ਉਹ ਭੂਤ ਹੈ। ਉਹ ਸੱਚੀ ਦੀ ਭੂਤ, ਫਿਲਮ ਵਾਲੀ ਭੂਤ ਨਹੀਂ। ਹਾਂ ਡੈਡੀ, ਕਿਰਤ ਤਾਂ ਪਹਿਲੇ ਦਿਨ ਹੀ ਸੈੱਟ ਥੱਲੇ ਆ ਕੇ ਮਰ ਗਈ ਸੀ ਤੇ ਅਸੀਂ ਉਹਦੇ ਭੂਤ ਨਾਲ ਸ਼ੂਟਿੰਗ ਕਰ ਰਹੇ ਸੀ। ਯਾਨੀ ਕਿ ਅਸੀਂ ਅਸਲੀ ਭੂਤ ਨਾਲ ਭੂਤਾਂ ਵਾਲੀ ਫਿਲਮ ਬਣਾਉਂਦੇ ਰਹੇ? ਹਾਂ ਜੀ। ਹੋ ਹੀ ਨਹੀਂ ਸਕਦਾ। ਹੋ ਗਿਆ ਉਸਤਾਦ ਜੀ, ਨਹੀਂ ਯਕੀਨ ਤਾਂ ਜਾ ਕੇ ਦੇਖ ਲਓ ਦੀ ਲਾਸ਼। ਚਲੋ ਫਿਰ ਤੁਸੀਂ ਜਾਓ, ਫਿਰ ਆਪਾਂ ਇੱਥੇ ਵੇਟ ਕਰਦੇ ਹਾਂ। ਨਹੀਂ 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 ਨਹੀਂ, ਤੁਸੀਂ ਸਾਰੇ ਮੇਰੇ ਨਾਲ ਚੱਲੋ ਚੁੱਪਚਾਪ, ਮੈਨੂੰ ਕੱਲੇ ਨੂੰ ਡਰ ਲੱਗਦਾ ਭੂਤਾਂ ਤੋਂ। ਉਸਤਾਦ ਜੀ ਕਿਉਂ ਮਰਵਾਉਣੇ, ਮੈਂ ਤੁਹਾਡੇ ਤੇ ਹੈਰਾਨ ਆ। ਮੈਂ ਤੇਰੇ ਕੰਨ ਤੇ ਮਾਰਾਂਗਾ, ਅੱਗੇ ਅੱਗੇ ਤੁਰ। ਮੈਨੂੰ ਦਿਖਾਓ, ਐਵੇਂ ਝੂਠ ਮਾਰਦੇ ਆ ਤੁਸੀਂ, ਕਿੱਥੇ ਲਾਸ਼? ਕੋਈ ਲਾਸ਼ ਲੂਸ਼ ਨਹੀਂ ਹੈ, ਐਵੇਂ ਬਕਵਾਸ ਕਰਦੇ ਹੋ ਤੁਸੀਂ। ਕਿੱਥੇ ਹੈ? ਕਿੱਥੇ ਲਾਸ਼? ਲੈ ਕਿੱਥੇ ਹੈ ਲਾਸ਼? ਪੱਥਰ ਪਏ ਹੈ ਬੇਵਕੂਫ। ਹੁਣੇ ਤਾਂ ਇੱਥੇ ਸੀ ਜੀ, ਕਿਸੇ ਨੂੰ ਵੀ ਪੁੱਛ ਲਓ। ਹੈਰਾਨ ਆ ਜੀ, ਮੇਰੀਆਂ ਅੱਖਾਂ ਕਦੇ ਧੋਖਾ ਨਹੀਂ ਦੇ ਸਕਦੀਆਂ, ਉਹ ਵੀ ਦਿਨੇ। ਪੈਸੇ ਆਪਾਂ ਸਾਰਿਆਂ ਨੇ ਦੇਖਿਆ। ਹਾਂਜੀ, ਮੈਂ ਲਾਸ਼ ਦਾ ਜੇਠ ਲੱਗਦਾ ਜਿਹੜੀ ਮੈਨੂੰ ਦੇਖ ਕੇ ਸ਼ਰਮਾ ਰਹੀ ਹੈ। ਬਿੱਟੂ ਮੈਂ ਕਹਿੰਦਾ ਇੱਧਰ ਆ ਚੁੱਪ ਚਾਪ, ਨਹੀਂ ਤਾਂ ਤੇਰਾ ਪੂਤ ਮੈਂ ਕੱਢ ਦਾਂਗਾ। ਮੈਨੂੰ ਪਤਾ ਹੈ ਤੂੰ ਫਿਲਮ ਛੱਡ ਕੇ ਭੱਜਣਾ ਚਾਹੁੰਦਾ ਹੈ। ਕਿੱਥੇ ਲਾਸ਼? ਹੈਂ ਸਲੇ, ਟਰਾਈ ਦਿੱਤਾ ਸੀਗਾ, ਮੈਂ ਪੁੱਛਦਾ ਲਾਸ਼ ਕਿੱਥੇ ਹੈ? ਉਹ ਦੇਖੋ ਇਹ ਲਾਸ਼ ਹੈ, ਇਹ ਤਾਂ ਕੀ ਰਹਿੰਦਾ ਹੈ। ਬੇਚਾਰੀ ਸੱਚੀ ਮਰ ਗਈ ਲਾਡੀ, 50 ਲੱਖ ਰੁਪਈਆ ਇਹਦੇ ਘਰ ਪਹੁੰਚਾ ਦੇ ਬੇਚਾਰੀ ਦੇ ਤੇ ਬਿੱਟੂ ਦੇ ਖਾਤੇ 'ਚ ਲੈ ਦੇ। ਫਿਲਮ ਕਿੰਨੀ ਕੁ ਬਣ ਚੁੱਕੀ ਹੈ? ਅਜੀ 90% ਹੋ ਗਈ ਹੈ, 5-4 ਸੀਨ ਰਹਿ ਗਏ ਬਸ। ਇਹ ਜਿਹੜੀ 10% ਰਹਿ ਗਈ ਹੈ ਨਾ, ਇਹਨੂੰ ਵੀ ਛੇਤੀ ਪੂਰੀ ਕਰੋ, ਨਹੀਂ ਤੈਨੂੰ ਪਤਾ ਹੀ ਹੈ ਤੇਰੇ ਕਿੰਨੇ ਟੁਕੜੇ ਕਰਾਂਗਾ। 50 ਲੱਖ ਤਾਂ ਹੁਣੇ ਐਡ ਹੋਏ ਹੈ। ਹੀਰੋਇਨ ਤਾਂ ਮਰ ਗਈ,
ਹੁਣ ਮੈਂ ਕਿੱਦਾਂ ਫਿਲਮ ਪੂਰੀ ਕਰਾਂ? ਜਿੱਦਾਂ ਮਰਜ਼ੀ ਪੂਰੀ ਕਰ, ਤੂੰ ਮੇਰੇ ਬਹੁਤ ਪੈਸੇ ਲਵਾ ਚੁੱਕਾ। ਪੈਸੇ ਲਵਾ ਚੁੱਕਿਆ, ਪੈਸੇ ਲਵਾ ਚੁੱਕਿਆ, ਮੈਂ ਕੀ ਕਰਾਂ ਜੇ ਪੈਸੇ ਲਵਾ ਚੁੱਕਿਆ? ਕਰ ਲਓ ਜੋ ਕਰਨਾ, ਮੈਂ ਨਹੀਂ। ਬਸ ਬਸ, ਹੁਣ ਮੈਨੂੰ ਗੁੱਸਾ ਆ ਰਿਹਾ। ਜੇ ਹੁਣ ਪੁੱਲੂ ਤੇ ਮਾਰਿਆ ਨਾ, ਨੇੜ ਤੋਂ ਬਰਦਾਸ਼ਤ ਨਹੀਂ ਹੋਣਾ। ਮੇਰੇ ਮਾਰਿਆ ਠੀਕ, ਪੁੱਲੂ ਨੇ ਮਾਰਿਆ ਠੀਕ, ਜੇ ਜੁਗਨੂ ਨੇ ਮਾਰਿਆ ਨਾ, ਬਸ ਫਿਰ। ਹੋਰ ਦੱਸ, ਹੋਰ ਹੈ ਕੋਈ ਗੱਲ? ਸੁਣੋ ਸਾਰੇ ਜਣੇ, ਕੰਨ ਖੋਲ ਕੇ ਚੁੱਪ ਚਾਪ ਆਪਣੇ ਆਪਣੇ ਕਮਰਿਆਂ 'ਚ ਚਲੇ ਜਾਓ। ਜੇ ਕਿਸੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਉਹਨੂੰ ਮੈਂ ਭਜਾ ਭਜਾ ਕੇ ਹੀ ਮਾਰਾਂਗਾ। ਚਲੋ। ਸਾਲਿਆ, ਜੇ ਪਿਓ ਨੂੰ ਕੁਝ ਕਹਿਣਾ ਹੀ ਨਹੀਂ ਸੀ, ਸਾਡੇ ਕੋਲ ਥੱਪੜ ਮਰਵਾ ਤੇ। ਅੱਖ ਚੁੱਕ ਕੇ ਗੱਲ ਕਰਨ ਲਈ ਸਾਲਿਆ, ਮੇਰੇ ਕੱਲੇ ਦੇ ਪੈਂਦੀਆਂ ਨਾ, ਤੁਸੀਂ ਜੀ ਨਹੀਂ ਦੇਣਾ ਸੀ। ਟੀਚਰਾਂ ਮਾਰ ਮਾਰ ਕੇ ਜੀਣਾ ਹਰਾਮ ਕਰ ਦੇਣਾ ਸੀ। ਚੱਲ ਚੱਲੀਏ। ਇਹ ਬੰਦਾ ਕੀ ਹੈ ਯਾਰ? ਤੂੰ ਮੇਰਾ ਰਾਖਾ ਆਈ, ਤੂੰ ਮੇਰਾ ਰਾਖਾ ਸਭਨੀ ਥਾਈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਹਿ ਜਾ ਯਾਰ, ਅੱਗੇ ਡਰਨਾ ਬਾਬਾ ਸੀਰ ਹੋਈ ਪਈ ਆ, ਤੂੰ ਹੋਰ ਡਰਾਈ ਜਾਂਦਾ। ਸਹੀ ਗੱਲ ਆ, ਦੁਖੀ ਕੀਤਾ ਪਿਆ ਯਾਰ। ਇੱਥੇ ਭੂਤ ਆ, ਉੱਥੇ ਭੂਤਰਾ ਤੇ ਬਿੱਲੂ ਬਾਈ। ਓਏ, ਮੇਰੇ ਡੈਡੀ ਭੂਤਨਾ ਨਹੀਂ ਯਾਰ। ਫਿਲਮ ਦੀ ਟੈਨਸ਼ਨ ਬੜੀ ਆ, ਕੀ ਕਰਾਂ? ਅੱਛਾ, ਫਿਲਮ ਕਰਕੇ ਪਰੇਸ਼ਾਨ ਹੋ? ਮੇਰੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ। ਕੀ? ਤੁਸੀਂ ਫਿਲਮ ਨੂੰ ਇੱਥੇ ਹੀ ਬੰਦ ਕਰ ਦਿਓ ਤੇ ਫਿਲਮ ਦੇ ਐਂਡ 'ਚ ਲਿਖ ਦਿਓ ਟੂ ਬੀ ਕੰਟੀਨਿਊ। ਜੇ ਫਿਲਮ ਹਿੱਟ ਹੋ ਗਈ ਤਾਂ ਪਾਰਟ 2 ਬਣਾ ਦਿਓ। ਓਏ ਓਏ ਓਏ, ਤੂੰ ਕੁੱਟ ਖਾਣੀ ਯਾਰ ਮੇਰੇ ਤੋਂ। ਯਾਰ ਕਮਾਲ ਦੀ ਗੱਲ ਹੈ, ਮੈਂ ਤੁਹਾਡੇ ਫਾਇਦੇ ਦੀ ਗੱਲ ਕਰਦਾ, ਤੁਸੀਂ ਮੈਨੂੰ ਕੁੱਟਣ ਦੀਆਂ ਗੱਲਾਂ ਕਰਦੇ, ਮੈਂ ਤੁਹਾਡੇ ਤੇ ਹੈਰਾਨ ਆ। ਇੱਕ ਮਿੰਟ, ਆਈਡੀਆ ਆਇਆ ਕਿ ਦਿਮਾਗ 'ਚ, ਕਿਉਂ ਨਾ ਆਪਾਂ ਫਿਲਮ ਦਾ ਐਂਡ ਚੇਂਜ ਕਰ ਦਈਏ। ਕਿਰਤ ਦੀ ਆਤਮਾ ਦੂਜੀ ਕੁੜੀ 'ਚ ਵਾੜ ਕੇ ਉਹਨੂੰ ਭੂਤ ਬਣਾ ਦਿੰਦੇ ਹਾਂ, ਨਵੀਂ ਹੀਰੋਇਨ ਲੈ ਕੇ ਫਿਲਮ ਖਤਮ ਕਰ ਦਿਆਂਗੇ। ਓ ਵਾਹ ਪੁੰਨੂ, ਤੂੰ ਤਾਂ ਕਮਾਲ ਕਰਤਾ। ਨਹੀਂ ਵੈਸੇ ਤੂੰ ਸਪੋਟ ਬਾਏ ਲੱਗਦਾ, ਪਰ ਪਹਿਲੀ ਵਾਰੀ ਤੂੰ ਡਾਇਰੈਕਟਰ ਵਾਲੀ ਗੱਲ ਕੀਤੀ। ਹਾਂ ਹਾਂ, ਕਿਉਂ ਸੀ? ਬਿਲਕੁਲ ਸਹੀ। ਪਰ ਮੈਨੂੰ ਇਹ ਗੱਲ ਦੱਸੋ, ਸਾਡੀ ਨਵੀਂ ਹੀਰੋਇਨ ਕੌਣ ਹੋਊਗੀ? ਤੂੰ? ਮੈਂ? ਮੈਂ ਹੀਰੋਇਨ? ਹਾਂ, ਮੈਂ ਹੀਰੋਇਨ ਨਹੀਂ ਬਣ ਸਕਦੀ। ਕਿਉਂ ਨਹੀਂ ਬਣ ਸਕਦੀ? ਮੰਨਿਆ ਤੂੰ ਇੰਨੀ ਸੋਹਣੀ ਨਹੀਂ, ਪਰ ਚੜੇਲਾ ਇਹੋ ਜਿਹੀਆਂ ਹੁੰਦੀਆਂ ਤੇ ਭੂ ਤੇਰੇ ਵਰਗੇ, ਹੈ ਨਾ? ਹੰਸੀ, ਸਹੀ ਕਹਿ ਰਿਹਾ ਹੈ। ਕੀ ਮਤਲਬ? ਮਜ਼ਾਕ ਕਰ ਰਿਹਾ ਤੂੰ? ਵਾਕਈ ਤੂੰ ਤਾਂ ਸੋਹਣੀ ਬੜੀ ਮਾਉਣੇ ਦੇਖਿਆ, ਤੂੰ ਹੀਰੋਇਨ ਬਣ ਸਕਦੀ ਮੇਰੇ ਐਂਗਲ ਤੋਂ ਦੇਖ। ਨਹੀਂ ਪੁੰਨੂ, ਇਹ ਐਕਟਿੰਗ ਵੈਕਟਿੰਗ ਮੇਰੇ ਕੋਲੋਂ ਨਹੀਂ ਹੋਣੀ, ਪਲੀਜ਼ ਮੈਨੂੰ ਇਹਨਾਂ ਚੱਕਰਾਂ 'ਚ ਨਾ ਪਾਓ। ਹੰਸੀ, ਇੱਦਾਂ ਨਾ ਕਰ ਪਲੀਜ਼। ਦੇਖ, ਮੇਰੀ ਫਿਲਮ ਪੂਰੀ ਕਰਾ ਦੇ, ਵਰਨਾ ਤੇਰੇ ਡੈਡੀ ਦਾ ਤੈਨੂੰ ਪਤਾ ਹੀ ਆ, ਪਲੀਜ਼ ਮੰਨ ਜਾ। ਹਾਂ ਹੰਸੀ, ਪਲੀਜ਼ ਮੰਨ ਜਾ ਨਾ ਯਾਰ, ਸਿਰਫ 5-4 ਸੀਨਾਂ ਦੀ ਗੱਲ ਹੈ, ਨਹੀਂ ਤਾਂ ਤੇਰੇ ਪਿਓ ਨੇ ਸਾਨੂੰ ਮਾਰ ਦੇਣਾ। ਹੈਂ ਪਲੀਜ਼। ਲੱਗ ਗਿਆ ਸਾਹਿਬ। ਹੈਂ ਓਏ, ਹੋਈ ਕੀ ਜਾਂਦਾ? ਉਹ ਤੁਸੀਂ ਚੁੱਪ ਕਰ ਤੋਂ ਯਾਰ, ਮੈਂ ਤੁਹਾਡੇ ਤੇ ਹੈਰਾਨ ਆ। ਹਾਏ ਰੱਬਾ, ਤੈਨੂੰ ਹਨੇਰੇ ਤੋਂ ਡਰ ਨਹੀਂ ਲੱਗਦਾ? ਨਹੀਂ, ਜਦ ਤੂੰ ਮੇਰੇ ਨਾਲ ਆ ਫਿਰ ਕਿਸ ਗੱਲ ਦਾ ਡਰ? ਮੇਰੇ ਡੈਡੀ ਕੋਲੋਂ ਵੀ ਨਹੀਂ। ਨਹੀਂ, ਮੇਰਾ ਤੇਰੇ ਤੋਂ ਦੂਰ ਜਾਣ ਦਾ ਵੀ ਨਹੀਂ। ਦੂਰ ਹੋਣ ਹੀ ਨਹੀਂ ਦਊਂਗਾ। ਕੋਈ ਦੇਖ ਲੇਗਾ। ਦੇਖਣ ਦੇ, ਡੈਡੀ ਵੇਖ ਲੈਣਗੇ। ਜਿਸ ਦਿਨ ਟਾਈਮ ਆਊਗਾ ਨਾ, ਉਸ ਦਿਨ ਤੇਰੇ ਡੈਡੀ ਦੇ ਸਾਹਮਣੇ ਤੇਰਾ ਹੱਥ ਫੜ ਕੇ ਲੈ ਜੂੰਗਾ।
बिट्टू तू मैनू कितना प्यार करता है महसूस करके देख मैं तो किसी तो डरता ही नहीं नॉनसेंस हाँ विक्की रेडी आए ना मेकअप देखो यार लाइनर यार करवाओ यानू पोजीशन दे यानू आ की होया तेरी माँ तो सिर्फ स्पॉट कॉफी बुलाओ यानू मिठाई काट रखे हो ओह हाय रेडी हाँ जी ब्यूटीफुल यार की करना बस पोजीशन लो शुरू कर दे हैं गुड लक थैंक्स सोनी लग रही है ना ऊपर आवाज सीन करन दे हाँ जी रेडी 59:7 टेक वन रोल साउंड कैमरा एक्शन किरत ओ यार होर कर लो पंजाब शूटिंग इतने लहर तो रही नहीं यार जनरेटर ऑन कराओ ना रेडी मूर्च आजा मूर्च एक्शन किरत किरत ओ गॉड पत्ते किधर आ गया यार एक ही हो रहा की हो रहा यार रेडी करा दोबारा यार साला सवेर दा पता नहीं मुंह किधर देखिया एदा ही देखिया यार हुण तू शीशे दा खड़ा छड़ दे रोल साउंड टेक 3 एक्शन किरत तू दिल छोटा ना कर मैं तेरे नाल हां शूटिंग क्यों नहीं कर रहे हंसी बेटा मैं ये फिल्म नहीं करनी सच्ची मैं ये फिल्म नहीं करनी डैडी पर होया की है कोई कुछ दसेगा मैनू हंसी तेरे च कीरत दी आत्मा आ गई सी ये सब मेरी जिद्दी वजह तो होया मेरी जिद्दी वजह तो जे आज मेरी धी नू कुछ हो जाता मैं तो अपने आप नू कदे भी माफ नहीं कर सकना सीगा बेटा मेरी तौबा मैं फिल्म नहीं बनानी प्लीज नहीं बिल्लू जी हुणे फिल्म जरूर बनेगी ते ओ वी कीरत दे नाल ही बनेगी तेरा दिमाग खराब हो गया कौन करेगा भूत नाल शूटिंग है तू देखा ने उन्हें की हालत कर देती है मेरी धी दी और हुण ओ कुछ नहीं कहेगी बिट्टू तू इना वड़ा रिस्क क्यों ले रहा जब तू डैडी नु फिल्म बंद करन तो कोई इतराज नहीं कोई प्रॉब्लम नहीं देन व्हाई क्यों हंसी कट्टो कट तेनू ते सोचना चाहिदा तेरी तो सहेली सी मैं महसूस कीता ओदी आवाज च दर्द मैनू लगता है जब तक फिल्म नहीं बनेगी आत्मा शांति नहीं मिलनी
सानू उन्हें गल करनी चाहिए है। कौन करेगा उदे नाल गल? तू करेगा है? हुण जवाब क्यों नहीं दिंदा? जुबान क्यों बंद हो गई है तेरी? बोल। हाँ मैं करूंगा उन्हें गल। चलते हैं सवेरे आवे 10-11 बजे दिन दिन रात बहुत यार चलिए मन्ना मेरी गल यार यहां से ना चलिए चल चलिए ओए ओ बिट्टू बिट्टू ना जा पागल है यार तू बिट्टू कितने जाइए ना मैनू ना कहीं फिर दूर हो जाओ मैथों तुसी सारे ने मेरे नाल धोखा किया नहीं किरत हंसी नूं हीरोइन बनाउण दा आइडिया मेरा सी तू जो गुस्सा कढ़ना मेरे ते कढ़ मैं तेरा गुनेगार हाँ किरत नेड़े ना जा मैं जो कुछ कह रहा तेरा डर नहीं तेरा हक है ते मैं चाहना कि तेनू तेरा हक जरूर मिले प्लीज मान जा हाँ किरत प्लीज मान जा असी भी तेरे वर्गी चंगी एक्ट्रेस दे नाल नाल चंगी दोस्त नहीं गवाना चाहते प्लीज मान जा मैं भी तुहानू दोस्ती समझिया सी मैं भी चाहनी हाँ फिल्म पूरी होवे किसे तो नुकसान करके मैनू की मिलना है ये फिल्म पूरी हो जे ता ही मेरी आत्मा नू मुक्ति मिलेगी मेरे ते विश्वास कर मैं फिल्म पूरी करूंगा मैं तुसी ये मूवी पूरी करो मैं तो आड़े ना देखिया एवं डरी जांदा ही क्या ही तेनू मैं किरत अपनी दोस्त आ यार अपन कुछ नहीं कहना उन्हें देख लिया लो जी असली हीरोइन तैयार है बुलाओ हीरो नू यार मैं समझ नहीं आ रही शूटिंग किवें होएगी पता नहीं यार जल्दी करो यार तू रेडी है हाँ जी हूं ना भाजी कितने रोल साउंड कैमरा क्लैप एक्शन यार मैं एक्टिंग नहीं करनी हाँ भाई की करी जाता हीरो शुरू करो यार बकरा फिल्म्स धूप मार सजना 63.1 टेक 1 क्लैप किरत तू डरना मैं तेरे नाल हाँ तेनू मेरे ते विश्वास है ना आपा दोवें मिलके गल करांगे कट ओके वेरी गुड वेरी गुड वेरी गुड बिट्टू तू मेरी किसी दिन जान कट लेनी दोबारा ना कही फिर तू भी मैनू दोबारा ना डराई यार मैं की डरावना यार मैं तो आप डरिया फिर था
पता नहीं अपना व्याह होगा या नहीं। क्यों नहीं होगा अपना व्याह? की कमी है अपने च? मैं भी सोनी मुटियार हूं, तो ठीक ठाक दिखता है। ठीक ठाक, कोई ना कोई रिश्ता दे ही दूंगा। कोई ना कोई है, कोई ना कोई है, कोई ना कोई है, कोई ना कोई, कोई ना कोई। तू सोनी मुटियार है ते मैं ठीक ठाक दसदा तेनू। हां दसदा दसदा डैडी। हैं ए मैनू डैडी समझंदी है? मैं इहदे ते हैरान आ। डैडी दा नाम सुनदे ही हवा निकल गई। हवा ही निकलनी आ। तेरे डैडी ने मैनू देख लिया ना, देखदे गोली मार देनी आ, ते तेनू तेनू ब्याह तो पहले विधवा दी पेंशन लग जानी। बिट्टू ए की ऑप्शन अब बकी जा रहा, दोबारा इहो जी गल ना करी। जे तेनू कुछ हो गया ना ते मैं भी उस वेले अपनी जान दे देनी। मैं नहीं जीना तेरे बिना, मैं तेरे बिना नहीं जीना, मैं नहीं जीना तेरे बिना। इहदा बाप जान लैण नूं फिरदा ते जान देण नूं फिरदी है, मैं इहदे ते हैरान आ। ते हुण मैं हैरान करूंगा बिल्लू उस्ताद नूं। तेरे नाल उमरां दे सांझ जोड़िए, नी कुड़िए तेरे नाल उमरां दे सांझ जोड़िए। बिल्लू उस्ताद जी मिल जान फिर देखदा वो बिट्टू दी ऐसी की तैसी। भाई साहब मैं बिल्लू उस्ताद दे कमरे जाना। भाई साहब कमाल दी गल है, कोई मेरी गल ही नहीं सुनता, मैं ना लोका ते हैरान आ। मैं किधरों आया सी? हाँ मैं इधरों आया सी। एक बारी बिल्लू उस्ताद जी मिल जान, बिट्टू अज तेरी जिंदगी दी आखिरी रात है, बस बिल्लू उस्ताद मिल जान मैनू। हाँ भाई की गल है? उस्ताद जी, उस्ताद जी मैं तुहानू उधर लभ के आया ते तुसी इत्थे फिरदे हो। उस्ताद जी एक बहुत वड्डी खबर है, सुनोगे ना ओ बिट्टू नू ना गोली मार दोगे तुसी।
जे मैनु खबर पसंद ना आई फिर मैं तेरी तुन्नी च गोली मारांगा। उस्ताद जी तुहाडा कलेजा फट जूगा, धरती फट जूगी, हाँ आसमान फट जूगा। तुहाडी कुड़ी बिट्टू नाल प्यार दियां पींगा झूट रही है, ओ भी एक पींग ते बैठ के। फिर तेरे की चलूने लड़दे हैं है? जवान खून है, आशकी मारनगे मारन दो। वैसे भी बिट्टू बहुत चंगा मुंडा है। उस्ताद जी बिट्टू चंगा नहीं है, बिट्टू ता एक नंबर दा कुत्ता बंदा है, कमीना बंदा है, नशेड़ी है, करैक्टर लैस है। तुहाडा ता कोई करैक्टर लूज नहीं। जेड़ा उस्ताद जी बिट्टू दा करैक्टर लूज आ ओ ता बदमाश है, स्मैकी है। उस्ताद जी एक होर सुनो, जेड़ा उना दे नाल नहीं हैगा, हाँ ओ भी एक नंबर दा कुत्ता बंदा है, ऐडा सिर है, इंज लगता है जिवें सिर दे उत्ते ना आलना पाया होवे। ओ अपने आप नूं वड्डा डायरेक्टर समझदा है, ऐडा मूंह ते अकल विच इन्नी कु चोर, समय की आओ भी एक नंबर दा। तू सड़े मेरे मेहमान बारे बकवास करी जा रहा है, आज तो तेरी जसूसी दी ड्यूटी बिल्कुल खत्म है। नवा कम सुन, आज तो तू यूनिट दे सारे बंदियां दे कच्छे तोएगा। कमाल दी गल है, आप ही ता कहंदे सी आशकी नॉट अलाउड है, ते आप ही आशकी कराई जाने हो, ते मैं तो कच्छे तोई जाने हो, मैं थोड़े ते हैरान आ। कपड़े तो उस्ताद जी हो गया कच्छा फ्री। क्यों तू कच्छे दी जैकेट सवानी है? उस्ताद जी तुसी आप ही ता ड्यूटी लाई सी के सारी जुंड दे कच्छे धोने ने। तेरा दिमाग खराब हो गया है? मैं कदों ड्यूटी लाई तेरी? मैं ता राती यूनिट च गया ही नहीं है। इदा मतलब है मैं सारी जुंड दे उदों ही कच्छे धोते? उस्ताद जी तुहाडी इज्जत मिट्टी च मिल गई, तुसी लुट्टे गए, तुसी कख दे नहीं रहे। मनु हुसा तीन गल्लां बोलियां, तिन्नां चो कोई भी चज दी गल नहीं बोली। ओए चज दी ता कोई रही नहीं, अपनी हंसी दा इश्क चल रहा। कंजरा तड़के तड़के ही पीके आ गए। तुहाडे सिर दी कसम लगे उस्ताद जी मैं नहीं पीती, हंसी दा बिट्टू दा इलू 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 चल रहा। जे गल सही निकली ता मैं बिट्टू ते टुकड़े टुकड़े कर दांगा। तुसी कुछ नहीं कर सकदे क्योंकि जे बिट्टू नू कुछ हो गया ना हंसी ने अपनी जान दे देनी आ। ए तैनू किने कहा? मैनू किसी ने नहीं कहा, हंसी कह रही सी। एदा मतलब है बिट्टू ते हंसी नू अलग करन दा कोई तरीका नहीं रहा? नहीं हाँ, एक तरीका है, हिंदी फिल्म वाला। ओ केड़ा? शब्बो। ओए तू किस्मत वाला है जिदा उस्ताद जी जन्मदिन मना रहे ने, इन्होंने तो कदे अपने प्यो दी वर्सी नहीं मनाई हैगी। की हाल ने सरकार दे? सरकार दे हाल तो माड़े ही चल रहे हैं। पहला डीजल ते पेट्रोल महंगा कर दिता, हुण सुनया रसोई दी गैस भी महंगी कर रहे हैं। मैं सरकार दा नहीं थोड़ा हाल पूछया। मेरा हाल? कमाल दी गल है, ओ मेरा हाल पूछ रही है, मैं इहदे ते हैरान आ। तेरा नहीं मेरा पूछ रही है। फिर मैं तुहाडे ते हैरान आ। वैसे एक्सक्यूज मी, इन्हां दी इंट्रोडक्शन नहीं करवाई, ए कौन है? ए अपने शब्बो जी हैं, साडे खास मेहमान। ते शब्बो जी ए बिट्टू है, साडा बेटा। तुसी बहुत टाइम से आए हो, अज असी इहदा ही बर्थडे मना रहे हैं। अपने प्यारे प्यारे हाथों नाल एक पैग इहनू बिट्टू नू तां पिला दो। बिल्लू जी नहीं, हुण नहीं, हुण बस बहुत हो गया। ना नहीं करी दी हुंदी बिल्लू जी, साडे खास मेहमान है, इन्हां दे हत्थों तां इक बणदा ही है। ठीक है पर भरपूर कुछ नहीं, मैं कोई गल नहीं सुननी तेरी। हल एक पैग तां शब्बो दे हत्थों पी लो ना प्लीज, नहीं तां शब्बो दा दिल टुट जाएगा। नहीं नहीं नहीं, तुहाडा दिल नहीं अब टुट रहा। बिट्टू की असि सारे थोड़े हथों एक एक पैग पीवा गया, क्योंकि थोड़े हथ का नशा ही चुकना हो जाना। Cheers! Cheers! Excuse me! I'm just coming.
शब्बो जी सांभो अपना शिकार मुंडिया ले जाओ इनू साम के साम के उस्ताद जी गए लो एदे आला मकुता ठप्पया गया हुण नहीं हैरान होया तू डैडी कीनू बड़े खुश लग रहे हो बेटा गल ही खुशी दी है अज ना बिट्टू दा बर्थडे असी ओही ता सेलिब्रेट कर रहे सिगे बिट्टू दा बर्थडे हाँ है किथे बिट्टू बिट्टू ओदे ना कुछ दोस्त आए सिगे शहरों ओ उना नाल अपने रूम दे विच एंजॉय कर रहा है अच्छा डैडी मैं जा रही हूँ सोन ठीक है गुड नाइट गुड नाइट बेटा गुड नाइट हैप्पी बर्थडे पिट्टू मेरा राज छड़ इन्ने गुस्से च क्यों आ पिट्टू जे हो सके ताज तो बाद मेरे सामने ना आवी सामने ना आवी नक्की मतलब पिट्टू मेरा हाथ छड़ हाँ ए बड़े घर दियां कुड़ियां बड़ियां खतरनाक हुंदियां ने पिट्टू सेठ तू अपने काम तक मतलब रख ओए मैं ता अपने काम तक ही मतलब रखदा पर तेरा काम नहीं बनना तू ओदे प्यो दा करछाई होके चर जमाई किदा बन सकदा है मतलब मतबले गरीब बंदे दी भी कोई जून हुंदी है हसी अपना फीचर नहीं खराब कर सकदी तेरे नाल व्याह करवा के ओ व्याह करा रही है कारखानिया दे मालक नाल तू झूठ बोल रहा है ओए मैं की झूठ बोलना है सच तेरे एक दो दिन च आपी सामने आजू यार इन आशकां नूं यकीन दवाउणा किन्ना मुश्किल है मैं इन्हां ते हैरान आ Oh,
बिल्लू, बिल्लू बकरा नाम है मेरा। की गल, बिल्लू दा डर खत्म हो गया? मैं तेरे दंद तोड़ देने, फिर ना कहीं दस्या नहीं। मैं तेरे गोली मार देनी है, वो भी दस के। हाँ ते तू है जेड़ा मेरिया आवाजा कट कट के जुगनू तो कच्छे तो आंदा रहा। पता नहीं किदे किदे कच्छे तो आए है, जेड़ा बेचारा हले तक सदमे च है। गोली तो तेरे बजेगी। हाँ माफी, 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 माफी। पर मैं अपनी बंदूक घरे भुला है। चलो गोली कैंसल, वैसे भी आज खुशी दा मौका है। आज मेरी बेटी दी इंगेजमेंट है। ए की मजाक है डैडी, तुसी मेरे तो पूछे बिना मेरा रिश्ता किवें करता? बेटा तेनु जम्मन लग गया, मैं पूछा सी जड़ा व्याण वेले मैं तेनु पूछांगा ना। तू की सोच दी है कि मैंनु पता ही नहीं कि उस लुचे पिट्टू ने तेनु धोखा दिता है? प्यो है तेरा, तेरे हर सुख दुख नु चंगी तरह समझदा है मैं। डैडी पे किवें यकीन कर बेटा, तू ओनु अज जानदी है। मैं उन्हें चिरा तो जानता है। तेनु ओ तो धोखे तो अलावा होर कुछ नहीं सी मिलना, कुछ नहीं सी मिलना बेटा। पर डैडी मैं बस बस तेरे बिना नहीं जीना, मैं नहीं जीना तेरे बिना। तू मैनू कितना प्यार करता है महसूस करके देख। तेनू हनेरे तो डर नहीं लगता? नहीं, जब तू मेरे नाल आ फिर किस गल दा डर? मेरा ते तो दूर जान दा भी नहीं। दूर होण ही नहीं दूंगा, कोई देख लेगा। देखन दे, डैडी देख लेंगे। जिस दिन टाइम आऊगा ना, उस दिन तेरे डैडी दे सामने तेरा हाथ फड़ के ले जूंगा।
ਅੱਖੀਆਂ ਚੋਂ ਹੰਝੂ ਹੁਣ ਰੁਕਿਆ ਨੀ ਰੁਕਣੇ, ਦਿਲ ਦੇ ਜ਼ਖਮ ਨਹੀਂ ਉਹ ਇੰਨੀ ਛੇਤੀ ਸੁੱਕਣੇ, ਅੱਖੀਆਂ ਚੋਂ ਹੰਝੂ ਹੁਣ ਰੁਕਿਆ ਦੇਖ ਤੇਰੇ ਕਰਕੇ ਕਈ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ, ਸਭ ਸੱਚ ਜਾ ਕੇ ਦੱਸ ਦੇ ਤੇ ਤੈਨੂੰ ਮੈਂ ਵਾਅਦਾ ਕਰਦੀ ਆ ਕੁਛ ਨਹੀਂ ਹੋਣ ਦੇਵਾਂਗੀ। ਨਹੀਂ ਪਰ ਤੇਰਾ ਕੀ ਪਤਾ ਕਦੋਂ ਮੇਰਾ ਕਾਂਡ ਕਰਕੇ ਗਾਇਬ ਹੋ ਜੇ। ਕਿਹਾ ਨਾ ਕੁਛ ਨਹੀਂ ਹੋਏਗਾ। ਠੀਕ ਹੈ ਠੀਕ ਹੈ ਪੁੱਤ ਭੈਣ ਜੀ, ਮੇਰੀ ਤੌਬਾ, ਮੇਰੇ ਪਿਓ ਦੀ ਤੌਬਾ, ਮੈਂ ਤੜਕੇ ਹਸੀ ਨੂੰ ਸੱਚ ਸੱਚ ਦੱਸ ਦੂੰਗਾ। ਆ ਲੈ ਫੜ ਬੈਗ ਲਿਆ ਬਾਈ, ਅੱਗੇ ਕਰਕੇ ਰੱਖ, ਆ ਫੜ ਬੈਗ, ਆਪਣਾ ਹੀ ਦੁਆ ਵੀ ਯਾਰ, ਆ ਚੱਲ ਠੀਕ ਹੈ ਠੀਕ ਹੈ, ਰੱਖ ਕੇ ਸਾਮ ਆ ਦੁਆ ਵੀ ਫੜਾ ਦੇ, ਠੀਕ ਹੈ ਲੈ ਹੋਰ ਆ ਲਿਆ ਫੜਾ ਛੇਤੀ ਕਰ ਯਾਰ। ਹਸੀ ਹਸੀ Oh,
जे तू मेरी जिंदगी च नहीं रहा ते तेरे बिना मैं भी नहीं जीना हंसी नहीं जीना तेरे बिना हंसी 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 गल सुन जुगनू इन्हें अपने कहते नहीं रुकना इन्हू बिट्टू रोक सकता चल फिर चल जल्दी चल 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 जल्दी कर जल्दी जल्दी कर यार बंद करना है ते गड्डी बंद करनी पेगी पाजी पाजी एक गल होर है अगर असी गड्डी नू ज्यादा दड़ावांगे ते आवाज ओनी वजेगी पाजी ओ बिट्टू ओ की कर रुक जा यार पियो पाजी ती गड्डी लगता कोई पंगा पौणगे पाजी गड्डी भजाओ दस्या ता है वीरे टेप खराब है गड्डी भजावांगा आवाज उच्ची हो जाएगी तुसी गड्डी भजाओ ਯਾਰ ਕਮਾਲ ਦੀ ਗੱਲ ਹੈ ਆਪਾਂ ਉਹਦੇ ਪਿੱਛੇ ਭੱਜ ਜਾਂਦੇ ਆ ਉਹ ਆਪਣੇ ਅੱਗੇ ਭੱਜ ਜਾਂਦਾ ਮੈਂ ਉਹਦੇ ਤੇ ਹੈਰਾਨ ਆ ਬਿੱਟੂ ਉਹ ਰੁਕ ਜਾ 15 ਉਹ ਬਿੱਟੂ ਰੁਕ ਜਾ ਯਾਰ ਰੁਕ ਜਾ ਯਾਰ ਉਹ ਮੁਸੀਬਤ ਦੀ ਕਾਉਂਚੀ ਵਾਲ ਗੱਡੀ ਭਜਾਓ ਤੁਸੀਂ ਬਿੱਲੂ ਉਸਤਾਦ ਬਿੱਲੂ ਉਸਤਾਦ ਬਿੱਲੂ ਉਸਤਾਦ ਜੁਗਨੂੰ ਤੁਹਾਡੀ ਗੱਡੀ ਲੈ ਕੇ ਭੱਜ ਗਿਆ ਗੱਡੀ ਲੈ ਗਿਆ ਤਾਂ ਫਿਰ ਭੱਜਣ ਦੀ ਕੀ ਲੋੜ ਸੀ ਮੈਨੂੰ ਤਾਂ ਟੈਨਸ਼ਨ ਹੋਣ ਲੱਗ ਪਈ ਹੈ ਬਿੱਲੂ ਉਸਤਾਦ ਟੈਨਸ਼ਨ ਦੀ ਗੱਲ ਤਾਂ ਇਹ ਆ ਹੰਸੀ ਛੱਤ ਤੇ ਚੜ ਗਈ ਉਹ ਤਾਂ ਰੋਜ਼ ਚੜਦੀ ਹੈ ਵਿਚਾਰੀ ਉਹ ਛਾਲ ਮਾਰਨ ਲੱਗੀ ਉਸਤਾਦ ਨਾ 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 ਛੱਤ ਤੋਂ ਤਾਂ ਮੈਂ ਨਹੀਂ ਛਾਲ ਮਾਰ ਸਕਦਾ ਉਹ ਵਿਚਾਰੀ ਕਿਵੇਂ ਮਾਰ ਸਕਦੀ ਹੈ ਉਸਤਾਦ ਉਹ ਮਰਨ ਲੱਗੀ ਹੈ ਹਾਂ ਪਹਿਲਾਂ ਕਿਉਂ ਨਹੀਂ ਦੱਸਿਆ ਚਲੋ ਓਏ ਚਲੋ ਕਿੱਥੇ ਭੱਜੇਗਾ ਪਲੰਦਰਾ ਜੁਗਨੂੰ ਦੀ ਡਰਾਈਵਰੀ ਅੱਗੇ ਤਾਂ ਵੱਡੇ ਵੱਡੇ ਦੀ ਡਰਾਈਵਰੀ ਫੇਲ ਹੈ ਅਜੇ ਤਾਂ ਪਾਇਆ ਨਹੀਂ ਜੁਗਨੂੰ ਨੇ ਇਹ ਉੱਡਣਾ ਗੇਰ ਹੁਣ ਦੇਖੀ ਜਾਊਗੀ ਹਵਾ ਚ ਸ਼ੂਕਰੀ ਸ਼ਾਬਾਸ਼ ਸ਼ਾਬਾਸ਼ ਜਾਗ ਕੇ ਉਹ ਮੋੜ ਸਾੜਿਆ ਉਹ ਮਰਵਾ ਤਾ ਉਹ ਤੂੰ ਮਰਵਾ ਦੇਣਾ ਸਾਰੇ ਤੈਨੂੰ ਵੱਡੀ ਗੱਡੀ ਨਹੀਂ ਦੇਖਦੀ ਕਿਹੜੀ ਗੱਡੀ ਹੈਂ ਉਹ ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ ਉਹ ਤੈਨੂੰ ਦੇਖ ਨਹੀਂ ਰਿਹਾ ਉਹ ਸਭ ਕੁਝ ਕੀਤਾ ਯਾਰ ਤੂੰ ਬੈਠਾ ਰਹਿ ਆਰਾਮ ਨਾਲ ਯਾਰ ਆ ਕਿੰਨੇ ਆ 5 ਸ਼ੁਕਰ ਹੈ ਯਾਰ ਭਾਈ ਹੁਣ ਆਰਾਮ ਨਾਲ ਚਲਾਓ ਲਓ ਮਹਾਰਾਜ ਕਿੱਥੋਂ ਆ ਗਏ ਅੱਗੋਂ ਭਾਈ ਗੱਡੀ ਭਜਾਓ ਵੀਰੇ ਤੇਲ ਹੈ ਨਹੀਂ ਬੱਸ ਅੱਡੇ ਦਾ ਕਹਿ ਕੇ ਸ਼ਹਿਰ ਕਮਾਈ ਜਾਣਾ ਗੱਡੀ ਬੰਦ ਹੋ ਜਾਏਗੀ ਹੰਸੀ ਕੀ ਕਰ ਰਹੀ ਹੈ ਰੁਕ ਜਾਓ ਨਹੀਂ ਤਾਂ ਮੈਂ ਇੱਥੋਂ ਹੀ ਕੁੱਝ ਜਾਣਾ ਨਹੀਂ ਨਹੀਂ ਬੇਟਾ ਮੇਰੇ ਬਾਰੇ ਤਾਂ ਕੁਝ ਸੋਚ ਤੁਸੀਂ ਹਮੇਸ਼ਾ ਆਪਣੇ ਬਾਰੇ ਸੋਚਿਆ ਕਦੇ ਮੇਰੇ ਬਾਰੇ ਸੋਚਿਆ ਨਹੀਂ ਅੱਜ ਮੈਂ ਆਪਣੀ ਮਰਜ਼ੀ ਕਰਨੀ ਹੈ ਮੈਂ ਇੱਥੋਂ ਕੁੱਦ ਕੇ ਇਹ ਪਿਓਤੀ ਵਾਲਾ ਰਿਸ਼ਤਾ ਹੀ ਖਤਮ ਕਰ ਦੇਣਾ ਓਏ ਖੱਬੇ ਮੁੜ ਖੱਬੇ ਅੱਜ ਸੱਜੇ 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 ਅੱਜ ਸਾਲਾ ਕੀ ਖੱਬੇ ਕੀ ਸੱਜੇ ਨੂੰ ਕੀ ਪਤਾ ਲੱਗਦਾ ਕਿਹੜਾ ਖੱਬਾ ਕਿਹੜਾ ਸੱਜਾ ਲੋ ਭਜਾ ਲੋ ਹੋ ਗਈ ਜੇ ਬੰਦ ਰੁਕ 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 ਜੀ ਇਹ ਹੱਥ ਆ ਸਾਰੇ ਅੰਜਰ ਪੱਜਰ ਬਿੱਟੂ ਓ ਬਿੱਟੂ ਓਏ ਓ ਬਿੱਟੂ ਰੁਕ ਜਾ ਯਾਰ ਕਿੱਥੇ ਭੱਜੀ ਜਾਂਦਾ ਬਿੱਟੂ ਕਿੱਥੇ ਬਿੱਟੂ ਬਿੱਟੂ ਇਹ ਕਿੱਥੇ ਭੱਜੀ ਜਾਂਦਾ ਯਾਰ ਹਸੀ ਮਾਰ ਰਹੀ ਆ ਕੀ ਤੇਰੇ ਪਿੱਛੇ ਸੁਸਾਈਡ ਕਰ ਰਹੀ ਬਚਾ ਨੂੰ ਜਾ ਕੇ ਬੇਟਾ ਬੇਵਕੂਫ ਨਾ ਬਣ ਦੇਖ ਮੈਂ ਤੈਨੂੰ ਸਮਝਾ ਰਿਹਾ ਚੁੱਪ ਚਾਪ ਥੱਲੇ ਚੱਲ ਦੇਖ ਤਾਂ ਦੇਖ ਤੂੰ ਮੇਰਾ ਗੁੱਸਾ ਜਾਣਦੀ ਹੈ ਮੈਂ 5 ਤੱਕ ਗਿਣਾਂਗਾ ਤੇ ਤੂੰ ਜਾਣਦੀ ਹੈ ਉਹ ਤੋਂ ਬਾਅਦ ਕੀ ਹੋਏਗਾ ਤੁਸੀਂ ਕੀ ਗਿਣੋਗੇ ਡੈਡੀ ਮੈਂ ਗਿਣਤੀ ਗਿਣਦੀ ਆ ਮੈਂ ਤੇਰੇ ਅੱਗ
ਅੱਗੇ ਹੱਥ ਜੋੜਦਾ। ਖੁਸ਼ ਰਹੂਗਾ ਤੇਰੀ ਮੌਤ ਤੋਂ ਬਾਅਦ? ਮੇਰੇ ਵੱਲ ਵੇਖ, ਪਾਗਲਪਨ ਛੱਡ ਦੇ ਅੰਸੀ, ਪਾਗਲਪਨ ਛੱਡ ਦੇ। ਤੂੰ ਮੇਰੇ ਪਿਆਰ ਨੇ ਆਪਣੇ ਪਿਓ ਨੂੰ ਛੱਡਣ ਲੱਗੀ ਸੀ। ਜੇ ਇਹਨੂੰ ਪਿਆਰ ਕਹਿੰਦੇ ਤਾਂ ਪਿਆਰ ਦੁਨੀਆਂ ਤਾਂ ਹੋਣਾ ਹੀ ਨਹੀਂ ਚਾਹੀਦਾ। ਪਿਆਰ ਹੈ ਹੀ ਬੜੀ ਕੁੱਤੀ ਚੀਜ਼, ਪਤਾ ਨੀ ਕਿਹੜੇ ਭੈਣ ਦੇ। ਮੈਂ ਤੇਰੇ ਕੋਲ ਆਇਆ ਸੀ ਤੈਨੂੰ ਪਿਆਰ ਦੇਣ ਲਈ, ਤੇਰੀ ਜਾਨ ਲੈਣ ਲਈ ਨਹੀਂ ਆਇਆ ਸੀ। ਜੇ ਮੇਰੇ ਕਰਕੇ ਸਭ ਕੁਝ ਹੋ ਰਿਹਾ ਤੇ ਮੈਂ ਜਾਣਾ ਇੱਥੋਂ। ਮੈਂ ਨਹੀਂ ਕਰਨਾ ਪਿਆਰ, ਮੈਂ ਪਿਆਰ ਕਰ ਰਹੀ ਨਹੀਂ। ਮਾਫ ਕਰ ਦਿਓ ਬਿੱਲੂ ਉਸਤਾਦ, ਤੁਸੀਂ ਠੀਕ ਕਹਿ ਰਹੇ ਸੀ, ਆਸ਼ਕੀ ਨੋਟ ਅਲਾਊਡ। ਮਾਫ ਕਰ ਦਿਓ ਬਿੱਲੂ ਉਸਤਾਦ। ਗੱਲ ਸੁਣ, ਕਿੱਥੇ ਚੱਲਿਆ ਤੂੰ? ਹੈਂ, ਕਿਹੋ ਜਿਹਾ ਬੰਦਾ ਤੂੰ? ਰੋਂਦੀ ਛੱਡ ਜਾਏਗਾ? ਚੱਲ ਉੱਥੇ ਚੱਲ। ਨਾਲੇ ਕੰਨ ਖੋਲ ਕੇ ਮੇਰੀ ਗੱਲ ਸੁਣ ਲੈ। ਜਿਸ ਦਿਨ ਮੇਰੀ ਫਿਲਮ ਰਿਲੀਜ਼ ਹੋਏਗੀ ਨਾ, ਉਸ ਦਿਨ ਮੈਂ ਆਪਣੀ ਧੀ ਵੀ ਰਿਲੀਜ਼ ਕਰ ਦਾਂਗਾ ਤੇਰੇ ਨਾਲ। ਵਾਹ ਵਾਹ ਵਾਹ, ਇਹਦਾ ਮਤਲਬ ਬਿੱਲੂ ਉਸਤਾਦ ਦੇ ਰਾਹ ਚ ਆਸ਼ਕੀ ਲਾਊਂਡ। ਅਸੀਂ ਹਾਂ ਬੋਲੀਏ।